अल्हम्दुलिल्लाह अल्हम्दुलिल्लाह रब्बिल आलमीन والصلاه والسلام على سيد المرسلين اما بعد فاعوذ بالله من الشيطان الرجيم بسم الله الرحمن الرحيم ان الله وملائكته يصلون على النبي يا ايها الذين امنوا صلوا عليه وسلموا تسليما درود پاک سارے حضرات محبت نال با آوازے بلند پڑھو والصلاة والسلام عليك يا سيدي يا رسول الله والصلاة والسلام عليك يا سيدي يا حبيب الله والصلاة والسلام عليك يا سيدي يا رسول الله وعلى آلك وصحابك يا سيدي يا حبيب الله آقا دی بارگاہ دے اندر درود اور سلام دا نذرانہ عقیدت پیش کرنے واسطے بندے دا اہل علم ہونا ضروری نہیں آقا دی بارگاہ دے اندر سلام عرض کرن واسطے بندے دا شیخ الحدیث شیخ القرآن علامہ فہامہ ہونا اے شرط نہیں آقا دی بارگاہ دے اندر درود اور سلام پیش کرن واسطے بندے دے اندر ایمان دا ہونا اے ضروری ہے اور جڑا خوش نصیب اپنے عظیم آقا دی رحمتاں اور برکتاں والی با عزت بارگاہ دے اندر درود اور سلام پڑھنے دی سعادت حاصل کردا ہے وہ کسے عمل دے اندر غفلت کرنے دی وجہ نال سستی کرنے دی وجہ نال گناہگار ہو سکتا ہے لیکن بےمان نہیں ہو سکتا مثلا ایک بندہ درود اور سلام پڑھ رہا ہے اُدھی نماز قضا ہو گئی تھی وہ گناہگار ہے ایک بندہ درود اور سلام پڑھ رہا ہے ماہ رمضان المبارک دے روزے فرض سی روزہ رکھن وچ غفلت کر بیٹھا وہ گناہگار ہے ایک بندہ درود اور سلام پڑھ رہا ہے بیت اللہ شریف دا حج دے اُتے فرض سی حج کرنے وچ سستی ہو گئی تے وہ گناہگار ہے درود اور سلام پڑھن والا عمل وچ غفلت کرنے دی وجہ نال سستی کرنے دی وجہ نال
ਗੁਨਾਹਗਾਰ ਹੋ ਸਕਦਾ ਹੈ ਲੇਕਿਨ ਬੇਈਮਾਨ ਨਹੀਂ ਹੋ ਸਕਦਾ। ਉਹਦੇ ਇਮਾਨਦਾਰ ਹੋਣ ਦੀ ਸਭ ਤੋਂ ਉੱਚੀ ਦਲੀਲ ਇਹ ਹੈ, ਉਹ ਆਪਣੇ ਨਬੀ ਤੇ ਦਰੂਦ ਵੀ ਪੜ੍ਹ ਰਿਹਾ, ਸਲਾਮ ਵੀ ਪੜ੍ਹ ਰਿਹਾ। ਬੜਾ ਅਜ਼ੀਮੋ ਸ਼ਾਨ ਇਜਤਮਾ ਹੈ ਆਕਾ ਦੇ ਢੇਰ ਸਾਰੇ ਗੁਲਾਮਾਂ ਦੀ ਜ਼ਿਆਰਤ ਕਰਨ ਦਾ ਮੈਂ ਸ਼ਰਫ ਹਾਸਲ ਕਰ ਰਿਹਾ। ਮੇਰੇ ਘਰ ਦੇ ਅੰਦਰ ਕੀ ਹੈ ਇਸ ਗੱਲ ਨੂੰ ਮੈਂ ਅੱਛੀ ਤਰ੍ਹਾਂ ਜਾਣਦਾ, ਜਨਾਬ ਦੇ ਘਰ ਦੇ ਅੰਦਰ ਕੀ ਹੈ ਇਹਨੂੰ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ। ਏਡੇ ਬਾਇਜ਼ਤ ਮਜਮੇ ਦੇ ਅੰਦਰ ਜਿਹੜਾ ਬੰਦਾ ਹੈ ਸਮਝਦਾ ਹੈ ਕਿ ਮੇਰੇ ਅੰਦਰ ਦੌਲਤ ਏ ਇਮਾਨ ਅਲਹਮਦੁਲਿਲਾ ਮੌਜੂਦ ਹੈ। ਸਿਰਫ ਉਹ ਸਾਥੀ ਦੀ ਖਿਦਮਤ ਵਿੱਚ ਮੈਂ ਅਪੀਲ ਕਰਾਂਗਾ, ਜ਼ੌਕੋ ਸ਼ੌਕ ਨਾਲ, ਅਕੀਦਤ ਔਰ ਮੁਹੱਬਤ ਨਾਲ ਆਪਣੇ ਇਮਾਨ ਦਾ ਇਜ਼ਹਾਰ ਕਰਨੇ ਵਾਸਤੇ ਆਕਾ ਦੀ ਪਾਕ ਬਾਰਗਾਹ ਦੇ ਅੰਦਰ ਦਰੂਦ ਔਰ ਸਲਾਮ ਦਾ ਨਜ਼ਰਾਨਾ ਅਕੀਦਤ ਪੇਸ਼ ਫਰਮਾਓ। ਪੜ੍ਹਿਓ ਜ਼ਰਾ ਸਾਰੇ ਉੱਚੀ ਆਵਾਜ਼ ਨਾਲ, ਵਸਲਾਤੁ ਵਸਲਾਮੁ ਅਲੈਕਾ ਯਾ ਸੈਯਦੀ ਯਾ ਰਸੂਲੱਲਾਹ। ਮੇਰੀ ਇੱਕ ਗੱਲ ਬਈ ਜ਼ਰਾ ਤਵੱਜੋ ਨਾਲ ਸੁਣ ਲਓ, ਇਹ ਕਦੀ ਫਿਰ ਜ਼ਿੰਦਗੀ ਵਿੱਚ ਜਨਾਬ ਨੂੰ ਕੰਮ ਦਿੰਦੀ ਰਹੇਗੀ। ਅਗਰ ਤੁਸੀਂ ਇਸ ਨੀਅਤ ਨਾਲ ਪੜ੍ਹੋਗੇ ਨਾ ਕਿ ਅਸਾਂ ਮੌਲਵੀ ਦੇ ਨਬੀ ਤੇ ਦਰੂਦ ਔਰ ਸਲਾਮ ਪੜ੍ਹਨਾ, ਇੰਨਾ ਸਵਾਦ ਨਹੀਂ ਆਏਗਾ। ਜਦੋਂ ਹਰ ਬੰਦਾ ਇਸ ਨੀਅਤ ਨਾਲ ਪੜ੍ਹੇ ਕਿ ਮੈਂ ਆਪਣੇ ਆਕਾ ਤੇ ਦਰੂਦ ਔਰ ਸਲਾਮ ਪਿਆ ਪੜ੍ਹਦਾ, ਮੈਂ ਕਸਮ ਚੁਕਾਉਣੀ ਨਹੀਂ, ਇਹਦੀ ਤੇ ਵੰਡ ਅੱਲਾ ਕੀਤੀ ਹੈ ਕਿ ਇਮਾਨ ਵਾਲੇ ਪੜ੍ਹਨਾ। ਮੈਂ ਨਹੀਂ ਸਮਝਦਾ ਕਿ ਅਲਹਮਦੁਲਿਲਾ ਸੁਮਾ ਅਲਹਮਦੁਲਿਲਾ ਏਡੇ ਵੱਡੇ ਇਜਤਮਾਹ ਦੇ ਅੰਦਰ ਅੱਲਾ ਨਾ ਕਰੇ ਕਿ ਕੋਈ ਬੰਦਾ ਬੇਈਮਾਨ ਹੋਵੇ, ਗਫਲਤ ਹੋ ਸਕਦੀ ਹੈ, ਇਮਾਨਦਾਰ ਹੋਣ ਸ਼ੱਕ ਨਹੀਂ। ਜ਼ਰਾ ਇੱਕ ਵਾਰੀ ਮਿਹਰਬਾਨੀ ਫਰਮਾ ਦਿਓ ਤਾਂ ਕਿ ਜਿਹੜੇ ਬੰਦੇ ਗੱਲਾਂ ਛੱਲਾਂ ਕਰ ਰਹੇ ਨੇ ਉਹ ਬੈਠ ਜਾਣ, ਫਿਰ ਆਪਾਂ ਨੌਕਰੀ ਦਾ ਆਗਾਜ਼ ਕਰਾਂਗੇ। ਅਤੇ ਦਰੂਦ ਜ਼ਰਾ ਸਵਾਦ ਨਾਲ ਇੱਕ ਵਾਰੀ ਫਿਰ ਪੜ੍ਹ ਲਓ। ਸਲਾਮ ਤੋਂ ਸਲਾਮ ਵਾਲਾ ਲਿਖਾਵਾ ਸੁਭਾਵਿਕ ਦਿਲ ਮੇ ਚਾਹਤ ਹੋ ਆਕਾ ਕੀ ਤੋ ਦੋਜ਼ਖ ਕੈਸੀ, ਦਿਲ ਮੇ ਚਾਹਤ ਹੋ ਆਕਾ ਕੀ ਤੋ ਦੋਜ਼ਖ ਕੈਸੀ, ਫਿਰ ਸਰੇ ਹਾਸ਼ਰ ਯੇ ਰਹਿਮਤ ਕਾ ਲਿਬਾਦਾ ਕਿਆ ਹੈ,
ਐ ਫਰਿਸ਼ਤੋ ਮੇਰੇ ਆਮਾਲ ਨਾ ਤੋਲੋ ਠਹਿਰੋ, ਪਹਿਲੇ ਪੁੱਛੋ ਕਿ ਮੁਹੰਮਦ ਕਾ ਇਰਾਦਾ ਕਿਆ ਹੈ। ਜਿਸ ਦਿਲ ਮੇਂ ਸ਼ਾਖੇ ਉਲਫਤ ਹੈਦਰ ਖਿਲੀ ਨਹੀਂ, ਜਿਸ ਦਿਲ ਮੇਂ ਸ਼ਾਖੇ ਉਲਫਤ ਹੈਦਰ ਖਿਲੀ ਨਹੀਂ, ਉਸ ਸ਼ਖਸ ਕੋ ਸਕੂਨ ਕੀ ਦੌਲਤ ਮਿਲੀ ਨਹੀਂ। ਹਮਕੋ ਤੋ ਜ਼ਿੰਦਗੀ ਨੇ ਬਸ ਇੱਕ ਦਰਸ ਹੈ ਦੀਆ, ਉਸ ਜ਼ਿੰਦਗੀ ਪੇ ਲਾਨਤ ਜਿਸ ਮੇਂ ਅਲੀ ਨਹੀਂ। ਯੇ ਦੁਨੀਆ ਹੈ ਅਕੀਦੇ ਕੇ ਤਸਰਫ ਕਾ ਤਮਾਸ਼ਾ, ਮਾਸ਼ਰ ਜਿਸੇ ਕਹਤੇ ਹੈ ਵੋ ਆਦਿਲ ਕੀ ਗਲੀ ਹੈ, ਜਹੰਨਮ ਹੈ ਮਨ ਕੁਨ ਤੋ ਮੌਲਾ ਕੇ ਮੁਨਕਰ ਕਾ ਮਹੱਲਾ, ਜੰਨਤ ਜਿਸੇ ਕਹਤੇ ਹੈ ਵਹਾਂ ਜ਼ਿਕਰ ਅਲੀ ਹੈ। ਅੱਲਾ ਸੋਹਣਾ ਪ੍ਰੋਗਰਾਮ ਆਪਣੀ ਬਾਰਗਾਹ ਦੇ ਅੰਦਰ ਕਬੂਲ ਫਰਮਾਏ। ਜਿਸ ਅਕੀਦਤ ਨਾਲ, ਮੁਹੱਬਤ ਨਾਲ, ਜ਼ੌਕ ਸ਼ੌਕ ਨਾਲ ਦੋਸਤਾਂ ਨੇ ਇਸ ਮਹਿਫਲ ਪਾਕ ਦਾ ਇੰਤਜ਼ਾਮ ਇਹਤਮਾਮ ਫਰਮਾਇਆ, ਹਰ ਬੰਦੇ ਦੀ ਨੀਅਤ ਨੂੰ ਅੱਲਾ ਦੀ ਜ਼ਾਤ ਪਾਕ ਬਖੂਬੀ ਜਾਣਦੇ ਨੇ। ਅੱਲਾ ਤਾਲਾ ਇਸ ਮਹਿਫਲ ਪਾਕ ਨੂੰ ਦੁਨੀਆ ਵਾਸਤੇ, ਕਬਰ ਔਰ ਹਸ਼ਰ ਵਾਸਤੇ ਇੱਜ਼ਤ ਦਾ ਸਬੱਬ ਬਣਾਏ, ਜ਼ਰੀਆ ਨਿਜਾਤ ਦਾ ਸਬੱਬ ਬਣਾਏ। ਇੱਕ ਦੁਆ ਹੁਣ ਵੀ ਮੰਗ ਲਓ, ਜਦ ਤੱਕ ਜ਼ਿੰਦਗੀ ਦੇ ਸਾਹ ਬਾਕੀ ਨੇ, ਨੂੰ ਮੰਗਦੇ ਰਹੋ ਕਿ ਅੱਲਾ ਸਾਡਾ ਖਾਤਮਾ ਈਮਾਨ ਉੱਤੇ ਕਰ ਦੇਵੇ। ਕਿਆਮਤ ਵਾਲੇ ਦਿਨ ਮਦੀਨੇ ਵਾਲੇ ਮੁਸਤਫਾ ਦੇ ਝੰਡੇ ਥੱਲੇ ਖੜ੍ਹੇ ਹੋਣੇ ਦਾ ਸਾਨੂੰ ਮੌਕਾ ਨਸੀਬ ਹੋ ਜਾਏ। ਦੋਸਤਾਂ ਦਾ ਹੁਕਮ ਸੀ, ਜਨਾਬੇ ਮੁਹਤਰਮ ਇੱਜ਼ਤ ਮਾਪ ਹਜ਼ਰਤ ਅਲਾਮਾ ਮੌਲਾਨਾ ਮੁਫਤੀ ਗੁਲਾਮ ਮੁਸਤਫਾ ਸਾਹਿਬ, ਮੇਰੇ ਪਿਆਰੇ ਭਾਈ ਜਨਾਬੇ ਮੁਹਤਰਮ ਭਾਈ ਮੁਹੰਮਦ ਜਵੇਦ ਸਾਹਿਬ, ਤਮਾਮ ਸਾਥੀ ਇਹ ਚਾਹੁੰਦੇ ਸਨ ਕਿ ਮੈਂ ਗੁਨਾਹਗਾਰ ਵੀ ਇਸ ਮਹਿਫਲ ਪਾਕ ਵਿੱਚ ਹਾਜ਼ਰ ਹੋਵਾਂ। ਉਹਨਾਂ ਵਾਅਦਾ ਕੀਤਾ ਸੀ ਕਿ ਅਸਾਂ ਸੋਹਣੇ ਨਬੀ ਦੇ ਗੁਲਾਮਾਂ ਦੀ ਜ਼ਿਆਰਤ ਕਰਨੇ ਦਾ ਤੈਨੂੰ ਮੌਕਾ ਦੇਵਾਂਗੇ। ਇਹ ਉਹ ਮਰਕਜ਼ੀ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਸ਼ੇਖੁਲ ਕੁਰਾਨ ਹਜ਼ਰਤ ਅਲਾਮਾ ਸਾਹਿਬਜ਼ਾਦਾ ਪੀਰ ਸੈਯਦ ਮੁਹੰਮਦ ਇਰਫਾਨ ਸ਼ਾਹ ਸਾਹਿਬ ਮਸ਼ਦੀ ਖਿਤਾਬ ਫਰਮਾ ਚੁੱਕੇ ਨੇ। ਮੁਨਾਜ਼ਰੇ ਇਸਲਾਮ ਹਜ਼ਰਤ ਅਲਾਮਾ ਪ੍ਰੋਫੈਸਰ ਮੁਹੰਮਦ ਸਈਦ ਅਹਿਮਦ ਅਸਦ ਸਾਹਿਬ ਉਹ ਵੀ ਖਿਤਾਬ ਫਰਮਾ ਚੁੱਕੇ ਨੇ। ਸਾਦੀ ਸਾਦੀ ਗੁਫ਼ਤਗੂ ਹੈ, ਜਿਸ ਤਰ੍ਹਾਂ ਤੁਸੀਂ ਸਕੂਨ ਨਾਲ ਬੈਠੇ ਹੋ ਤਾਂ ਮੈਨੂੰ ਬੜੀ ਖੁਸ਼ੀ ਹੈ, ਅਤੇ ਮੈਂ ਸਾਦੀਆਂ ਸਾਦੀਆਂ ਗੱਲਾਂ ਕਰਨੀਆਂ ਉਹ ਤੁਸੀਂ ਜ਼ਰਾ ਤਵੱਜੋ ਨਾਲ ਸੁਣੋਗੇ।
ਇਸ ਨੀਯਤ ਨਾਲ ਸੁਣੋ ਕਿ ਮਹਿਫਲ ਵਿੱਚ ਅਗਰ ਕਮਲਾ ਬੰਦਾ ਵੀ ਗੱਲ ਕਰੇ ਤਾਂ ਸਿਆਣੇ ਬੰਦੇ ਦਾ ਹੱਕ ਬਣਦਾ ਹੈ ਕਿ ਗੱਲ ਦੀ ਕਿਆਸ ਕਰੇ। ਅਲਹਮਦ ਦੀ ਅਲਫ ਤੋਂ ਲੈ ਕੇ ਵਰਨਾਸ ਦੀ ਸੀਨ ਤੱਕ ਅਗਰ ਸਾਰਾ ਕੁਰਾਨ ਪੜ੍ਹਿਆ ਜਾਏ ਕਿਸੇ ਸੱਯਦ ਫਕੀਰ ਦਰਵੇਸ਼ ਕਿਸੇ ਰੂਹਾਨੀ ਕਿਸੇ ਹਜ਼ੂਰੀ ਵਾਲੇ ਬੰਦੇ ਦੀ ਨਜ਼ਰ ਥੱਲੇ ਬਹਿ ਕੇ ਇਹਨੂੰ ਸਮਝਿਆ ਵੀ ਜਾਏ ਇਨਸਾਨ ਇਸ ਨਤੀਜੇ ਉੱਤੇ ਪਹੁੰਚਦਾ ਹੈ ਕਿ ਸੋਹਣਾ ਅੱਲਾਹ ਕੁਰਾਨ ਵਿੱਚ ਆਪਣੇ ਬੰਦੇ ਕੋਲੋਂ ਇਬਾਦਤ ਆਪਣੀ ਕਰਾਉਂਦਾ ਹੈ। ਇਹ ਮੈਂ ਜਿਹੜਾ ਸਬਕ ਜਨਾਬ ਨੂੰ ਸੁਣਾਇਆ ਤੁਸਾਂ ਵੀ ਜ਼ਰਾ ਇਰਸ਼ਾਦ ਫਰਮਾ ਦਿਓ ਗੱਲ ਯਾਦ ਹੁੰਦੀ ਜਾਏਗੀ। ਕੁਰਾਨ ਵਿੱਚ ਅੱਲਾਹ ਆਪਣੇ ਬੰਦੇ ਤੋਂ ਇਬਾਦਤ ਬੋਲੋ ਉੱਚੀ ਆਖੋ ਆਪਣੀ ਕਰਾਉਂਦਾ। ਅੱਲਾਹ ਫਰਮਾਉਂਦਾ ਹੈ ਕਿ ਨਮਾਜ਼ ਪੜ੍ਹ ਰੋਜ਼ਾ ਰੱਖ ਹੱਜ ਕਰ ਜ਼ਕਾਤ ਦੇ ਇਹਨਾਂ ਸਾਰੀਆਂ ਚੀਜ਼ਾਂ ਦਾ ਮਕਸਦ ਇੱਕੇ ਲੁਬੇ ਲੁਬਾਬ ਇੱਕੇ। ਅੱਲਾਹ ਫਰਮਾਉਂਦਾ ਤੂੰ ਜੋ ਮੇਰਾ ਬੰਦਾ ਹੈ ਤੇ ਫਿਰ ਬੰਦਗੀ ਦਾ ਹੱਕ ਅਦਾ ਕਰ ਮੈਂ ਤੇਰਾ ਰੱਬ ਹੋ ਕੇ ਤੈਨੂੰ ਹੁਕਮ ਪਿਆ ਦਿੰਦਾ ਕਿ ਤੂੰ ਇਬਾਦਤ ਸਿਰਫ ਮੇਰੀ ਕਰ। ਅਸੀਂ ਸੁੰਨੀ ਹੁਸੈਨੀ ਹਨਫੀ ਬਰੇਲਵੀ ਮੁਸਲਮਾਨ ਅਸੀਂ ਬਾਂਹ ਖੜੀ ਕਰਕੇ ਆਉਂਦੇ ਹਾਂ ਕਿ ਅਸਾਂ ਕਿਸੇ ਸੱਯਦ ਦੀ ਇਬਾਦਤ ਨਹੀਂ ਕਰਦੇ ਕਿਸੇ ਪੀਰ ਫਕੀਰ ਦੀ ਇਬਾਦਤ ਨਹੀਂ ਕਰਦੇ ਮੌਲਾ ਅਲੀ ਦੀ ਇਬਾਦਤ ਨਹੀਂ ਕਰਦੇ ਸੁਹਾਬਾ ਪਾਕ ਦੀ ਇਬਾਦਤ ਨਹੀਂ ਕਰਦੇ ਅਸਾਂ ਇਬਾਦਤ ਕਰਦੇ ਹਾਂ ਤੇ ਸਿਰਫ ਆਪਣੇ ਅੱਲਾਹ ਦੀ ਕਰਦੇ ਹਾਂ। ਪੂਰੀ ਕਾਇਨਾਤ ਵਿੱਚੋਂ ਜਿਹੜੀ ਹਸਤੀ ਸਭ ਤੋਂ ਅਫਜ਼ਲ ਹੈ ਸਭ ਤੋਂ ਅਲ ਹੈ ਉਹ ਸਾਡੇ ਆਕਾ ਦੀ ਜ਼ਾਤ ਪਾ ਕੇ ਅਸਾਂ ਆਪਣੇ ਨਬੀ ਦੀ ਇੱਜ਼ਤ ਕਰਦੇ ਹਾਂ ਇਹਤਰਾਮ ਕਰਦੇ ਹਾਂ ਦਰੂਦ ਪੜ੍ਹਦੇ ਹਾਂ ਸਲਾਮ ਪੜ੍ਹਦੇ ਹਾਂ ਸਾਈਆਂ ਦੀ ਨਲੈਨ ਮੁਬਾਰਕ ਦੇ ਨਾਲ ਲੱਗੀ ਹੋਈ ਮਿੱਟੀ ਮਿਲ ਜਾਏ ਉਹਨੂੰ ਖਾ ਕੇ ਸ਼ਿਫਾ ਸਮਝਦੇ ਹਾਂ ਅੱਖ ਦਾ ਸੁਰਮਾ ਪਾਉਂਦੇ ਹਾਂ। ਇਬਾਦਤ ਆਪਣੇ ਨਬੀ ਦੀ ਵੀ ਨਹੀਂ ਕਰਦੇ ਇਬਾਦਤ ਉਸ ਰੱਬ ਦੀ ਕਰਦੇ ਹਾਂ ਜਿਹਦੀ ਬਾਰਗਾਹ ਵਿੱਚ ਸਾਡਾ ਆਕਾ ਵੀ ਸਜਦੇ ਕਰਦਾ। ਇਹ ਮੈਂ ਜਾਣ ਬੁੱਝ ਕੇ ਪੰਜ ਸੱਤ ਮਿੰਟ ਬੋਰ ਤਕਰੀਰ ਸ਼ੁਰੂ ਕੀਤੀ ਹੈ ਵੇਖਾਂ ਲਾਹੌਰੀਏ ਆਪ ਕੀ ਕਰਦੇ ਨੇ ਫਿਰ ਜਦੋਂ ਮੇਰਾ ਤਬੀਅਤ ਬੰਨੇਗੀ ਤੁਹਾਨੂੰ ਮੈਂ ਬੁਲਵਾ ਲੈਣਾ ਆਪ ਇੰਝ ਹੀ ਹੁੰਦਾ ਜਿਵੇਂ ਤਾਂ ਕਰਦੇ ਹੋ। ਇਬਾਦਤ ਅੱਲਾਹ ਆਪਣੀ ਕਰਾਉਂਦਾ ਹੈ ਇਹਤਰਾਮ ਆਪਣੇ ਪਿਆਰੇ ਬੰਦਿਆਂ ਦਾ ਕਰਾਉਂਦਾ ਹੈ। ਅੱਲਾਹ ਆਂਦਾ ਕਿ ਇਬਾਦਤ ਮੇਰੀ ਕਰ ਇਹਤਰਾਮ ਮੇਰੇ ਪਿਆਰੇ ਬੰਦਿਆਂ ਦਾ ਕਰ। ਜਿਹੜੇ ਬੰਦਿਆਂ ਦਾ ਅੱਲਾਹ ਇਹਤਰਾਮ ਕਰਾਉਂਦਾ ਹੈ ਉਹ ਬੰਦੇ ਅੱਲਾਹ ਨੂੰ ਪਿਆਰੇ ਇੰਨੇ ਨੇ ਉਹਨਾਂ ਬੰਦਿਆਂ ਦਾ ਅੱਲਾਹ ਨਾਲ ਰਾਬਤਾ ਐਸਾ ਹੈ ਉਹਨਾਂ ਬੰਦਿਆਂ ਦਾ ਅੱਲਾਹ ਨਾਲ ਤਲਕ ਐਸਾ ਹੈ ਉਹਨਾਂ ਬੰਦਿਆਂ ਦਾ ਅੱਲਾਹ ਨਾਲ ਯਰਾਨਾ ਐਸਾ ਹੈ ਅੱਲਾਹ ਨੂੰ ਉਹਨਾਂ ਬੰਦਿਆਂ ਨਾਲ ਕੋਈ ਮੁਹੱਬਤ ਇਜਦੀ ਏ। ਮਾਲਕ ਆਂਦਾ ਕਿ ਸਾਰੀ ਜ਼ਿੰਦਗੀ ਤੂੰ ਮੇਰੀ ਇਬਾਦਤ ਕਰ ਨਮਾਜ਼ ਪੜ੍ਹ ਰੋਜ਼ਾ ਰੱਖ
ਹਜ ਕਰ, ਜ਼ਕਾਤ ਦੇ, ਦਾੜੀ ਮੁਬਾਰਕ ਰੱਖ, ਤਕਰੀਰ ਕਰ, ਤਬਲੀਗ ਕਰ, ਵਾਜ਼ੋ ਨਸੀਹਤ ਕਰ। ਪੰਜਾਬੀ ਨਾ ਪੜ੍ਹਾਂ ਤੇ ਮੈਨੂੰ ਆਪ ਸਵਾਦ ਨਹੀਂ ਆਉਂਦਾ। ਮਾਲਕ ਕਹਿੰਦਾ ਪੂਰੀ ਜ਼ਿੰਦਗੀ ਵਿੱਚ ਏਡਾ ਪਰਹੇਜ਼ਗਾਰ ਬਣ ਕੇ ਵਕਤ ਗੁਜ਼ਾਰ ਕਿ ਗਿੱਲੇ ਗੋਹੇ ਤੇ ਪੈਰ ਵੀ ਨਾ ਰੱਖ, ਪਰ ਤੇਰੀ ਜ਼ਿੰਦਗੀ ਵਿੱਚ ਇੱਕ ਲੰਮਾ ਆ ਜਾਏ, ਮੈਂ ਕਿਸੇ ਨੂੰ ਪਿਆਰਾ ਬਣਾ ਕੇ ਤੈਨੂੰ ਆਖਾਂ, ਤੂੰ ਇਹਦਾ ਇਹਤਰਾਮ ਕਰ। ਮਾਲਕ ਕਹਿੰਦਾ ਜ਼ਿੰਦਗੀ ਦੇ ਇੱਕ ਲੰਮੇ ਦੇ ਅੰਦਰ ਅਗਰ ਤੂੰ ਮੇਰੇ ਪਿਆਰੇ ਦਾ ਇਹਤਰਾਮ ਨਾ ਕੀਤਾ, ਮੈਂ ਆਪਣੀ ਸਾਰੀ ਜ਼ਿੰਦਗੀ ਦੀ ਕੀਤੀ ਕਰਤੀ ਇਬਾਦਤ ਜੇ ਖੂਹ ਵਿੱਚ ਨਾ ਪਾਈ, ਮੈਂ ਤੇਰੀ ਸਾਰੀ ਜ਼ਿੰਦਗੀ ਦੀ ਕੀਤੀ ਕਰਤੀ ਇਬਾਦਤ, ਮਾਲਕ ਕਹਿੰਦਾ ਜੇ ਖੂਹ ਵਿੱਚ ਨਾ ਪਾਈ ਤੇ ਮੈਨੂੰ ਮੁਹੰਮਦ ਦਾ ਰੱਬ ਕੌਣ ਆਖੇਗਾ। ਲਾਹੌਰ ਆਈ ਦਾ ਕੰਪਨੀ ਦੀ ਮਸ਼ਹੂਰੀ ਵਾਸਤੇ, ਤਾਂ ਕਿ ਲਾਹੌਰ ਆਉਣ ਨਾਲ ਪਤਾ ਲੱਗਦਾ ਵੀ ਕੋਈ ਡੋਗਰ ਵੀ ਹੈ। ਇਹ ਕੰਪਨੀ ਦੀ ਮਸ਼ਹੂਰੀ ਵਾਸਤੇ ਆਈ ਦਾ, ਵਰਨਾ ਜਿੰਨਾ ਤੁਸੀਂ ਜ਼ੋਰ ਲਵਾਉਂਦੇ ਹੋ ਕਿਸੇ ਸ਼ਹਿਰ 'ਚ ਨਹੀਂ ਲੱਗਦਾ। ਟਾਈਮ ਵੀ ਲੇਟ ਅਤੇ ਨਾਲ ਮੌਲਵੀ ਨੂੰ ਚੌਕੀਦਾਰਾ ਕਰਨਾ ਪੈਂਦਾ, ਪਹਿਲੇ ਤੁਹਾਨੂੰ ਜਗਾਉਣਾ ਪੈਂਦਾ, ਮਿੰਨਤ ਕਰਨੀ ਪੈਂਦੀ ਹੈ, ਫਿਰ ਤੁਹਾਨੂੰ ਸੁਣਾਉਣਾ ਪੈਂਦਾ, ਲੇਕਿਨ ਕੰਪਨੀ ਦੀ ਮਸ਼ਹੂਰੀ ਵਾਸਤੇ ਆਉਣਾ ਵੀ ਪੈਂਦਾ। ਬੋਲੋ ਨਾ, ਗੱਲ ਸੁਣੋ ਪੁੱਤਰ, ਬੋਰ ਨਾ ਕਰੋ, ਜ਼ਰਾ ਮਿਹਰਬਾਨੀ ਕਰਕੇ ਮੇਰੀ ਦਰਦ ਦੇ ਦਿਲ ਨਾਲ ਗੱਲ ਸਮਝੋ। ਜਿਹੜੀ ਮੈਂ ਨੁਕਤਾ ਬਿਆਨ ਕਰ ਛੱਡਿਆ ਨਾ, ਇਹ ਮੈਂ ਮੱਝ ਅੱਗੇ ਬਿਆਨ ਕਰਾਂ, ਉਹ ਹਿੱਲ ਪਵੇ, ਸੁਣੀ ਆਉਂਦੀ ਉਹਨੂੰ ਨੇ ਜਿਹੜਾ ਚੰਗੀ ਗੱਲ 'ਤੇ ਨਾ ਬੋਲੋ। ਗੱਲ ਇੱਕ ਵਾਰੀ ਮੈਂ ਦੁਬਾਰਾ ਪਿਆਨਾ ਅਤੇ ਫਿਰ ਤੈਨੂੰ ਮੈਂ ਬੁਲਵਾਵਾਂਗਾ, ਪਹਿਲੇ ਇੱਕ ਵਾਰੀ ਫਿਰ ਸੁਣ ਲੈ। ਇਹਨੂੰ ਆਉਂਦੇ ਨੇ 100 ਹੱਥ ਰੱਸਾ ਅਤੇ ਸਿਰੇ 'ਤੇ ਗੰਢ, ਮੌਲਵੀ ਮੁਕਦੀ ਗੱਲ ਕਰ, ਪਾਣੀ 'ਚ ਮਧਾਣੀ ਨਾ ਪਾ, ਗੁੱਜਰ ਝਗੜਾ ਨਾ ਪਾ, ਗੱਲ ਮੁਕਾ, ਗੱਲ ਮੁਕਦੀ ਪਿਆ ਕਰਨਾ, 20 ਕਿਤਾਬਾਂ ਵੀ ਪੜ੍ਹ ਤੇ ਏਡਾ ਚੰਗਾ ਨਤੀਜਾ ਤੂੰ ਨਹੀਂ ਕੱਢ ਸਕਦਾ, ਜਿਹੜਾ ਸੁੰਨੀ ਹਨਫੀ ਬਰੇਲਵੀ ਮੁਸਲਮਾਨਾਂ ਦਾ ਨਿੱਕਾ ਖਤੀਬ ਤੈਨੂੰ ਨਤੀਜਾ ਕੱਢ ਕੇ ਪਿਆ ਦੱਸਦਾ। ਇਬਾਦਤ ਆਪਣੀ ਕਰਾਉਂਦਾ, ਇਹਤਰਾਮ ਪਿਆਰਿਆਂ ਦਾ ਕਰਾਉਂਦਾ, ਜਿਹੜੇ ਪਿਆਰੇ ਬੰਦਿਆਂ ਦਾ ਅੱਲਾ ਇਹਤਰਾਮ ਕਰਾਉਂਦਾ, ਉਹ ਬੰਦੇ ਏਡੇ ਉੱਚੇ ਨੇ। ਮਾਲਕ ਕਹਿੰਦਾ ਜ਼ਿੰਦਗੀ ਦੇ ਇੱਕ ਲੰਮੇ ਦੇ ਅੰਦਰ ਤੂੰ ਮੇਰੇ ਅਗਰ ਪਿਆਰੇ ਦਾ ਇਹਤਰਾਮ ਨਾ ਕੀਤਾ, ਮੈਂ ਤੇਰੀ ਸਾਰੀ ਜ਼ਿੰਦਗੀ ਦੀ ਕੀਤੀ ਕਰਤੀ ਇਬਾਦਤ ਜ਼ਾਇਆ ਕਰ ਦਿਆਂਗਾ, ਕੀਤੀ ਕਰਤੀ ਇਬਾਦਤ ਖੂਹ ਵਿੱਚ ਪਾ ਛੱਡਾਂਗਾ। ਯਾ ਅੱਲਾ, ਤੇਰੀ ਜੋ ਮੈਂ ਇਬਾਦਤ ਕੀਤੀ ਹੈ, ਫਰਮਾਇਆ ਕੱਖ ਨਹੀਂ ਲੱਭੇਗਾ ਜੇ ਤੂੰ ਮੇਰੇ ਪਿਆਰੇ ਦੀ ਇੱਜ਼ਤ ਨਾ ਕੀਤੀ। ਹੁਣ ਇੱਕ ਗੱਲ ਸੁਣ ਲਓ, ਤਰਲਾ ਮਾਰੀਏ, ਨਬੀ ਦੀ ਇੱਜ਼ਤ ਵਾਸਤੇ ਤੈਨੂੰ ਜਿੱਥੇ ਬੋਲਣਾ ਪਵੇ, ਘਰ 'ਚ ਬੋਲਣਾ ਪਵੇ, ਮਹਿਫਲ 'ਚ ਬੋਲਣਾ ਪਵੇ, ਬਾਜ਼ਾਰ 'ਚ ਬੋਲਣਾ ਪਵੇ, ਜਲਸੇ 'ਚ ਬੋਲਣਾ ਪਵੇ, ਚਾਰ ਬੰਦਿਆਂ 'ਚ ਬੋਲਣਾ ਪਵੇ, ਪਰੋਂ ਪੰਚਾਇਤ 'ਚ ਬੋਲਣਾ ਪਵੇ, ਅਦਾਲਤ 'ਚ ਬੋਲਣਾ ਪਵੇ, ਡੋਗਰ ਹੱਥ ਬੰਨ ਕੇ ਤੇਰੀ ਮਿੰਨਤ ਪਿਆ ਕਰਦਾ, ਜ਼ਰੂਰ ਬੋਲਿਆ ਕਰ, ਫਿਰ ਦੁਬਾਰਾ ਮਿੰਨਤ ਪਿਆ ਕਰਨਾ, ਬੋਲੀ ਜਿੱਥੇ ਵੀ ਬੋਲੀ ਨਬੀ ਦੇ ਹੱਕ ਵਿੱਚ। ਅੱਜ ਤੂੰ ਨਬੀ ਦੇ ਹੱਕ ਵਿੱਚ ਬੋਲੇਗਾ, ਕਿਆਮਤ ਵਾਲੇ ਦਿਨ ਜਦੋਂ ਤੈਨੂੰ ਲੋੜਾਂ ਪੈਣਗੀਆਂ, ਹੁਸੈਨ ਬਾਦਸ਼ਾਹ ਦਾ ਨਾਨਾ ਤੇਰੇ ਹੱਕ ਵਿੱਚ ਵੀ ਬੋਲੇਗਾ, ਮੇਰੇ ਹੱਕ ਵਿੱਚ ਵੀ ਬੋਲੇਗਾ। ਮੈਂ ਕਿਵਲਾ ਜਿਹੜੀ ਪਹਿਲੀ ਗੱਲ ਸਮਝਾਈ ਹੈ ਵੀ ਇਬਾਦਤ ਆਪਣੀ ਕਰਾਉਂਦਾ, ਇਹਤਰਾਮ ਆਪਣੇ ਪਿਆਰੇ ਬੰਦਿਆਂ ਦਾ ਕਰਾਉਂਦਾ। ਪੜ੍ਹਿਆ ਲਿਖਿਆ ਮਜਮੈ ਸ਼ਹਿਰ ਏ, ਹੋ ਸਕਦਾ ਵੀ ਕੋਈ ਬੰਦਾ ਇਹ ਆਖੇ
ਕਿ ਯਾਰ ਦਾਵਾ ਤੇ ਬੜਾ ਕੀਤਾ ਸੀ, ਇਹਦੇ ਉੱਤੇ ਦਲੀਲ ਦੇ। ਮੈਂ ਸਿਰਫ ਇੱਕ ਲਫ਼ਜ਼ ਕਹਿ ਕੇ ਦਰੂਦੋ ਸਲਾਮ ਦਾ ਮੌਜੂ ਪੇਸ਼ ਕਰਨਾ ਚਾਹੁੰਦਾ, ਮੌਜੂ ਮੇਰਾ ਹੋਰ ਹੈ, ਇੱਕ ਲਫ਼ਜ਼ ਆਖਣਾ ਤਾਂ ਕਿ ਤੇਰੀ ਤਵੱਜੋ ਹੋ ਜਾਏ। ਮੈਂ ਅੱਲਾ ਜਿਹੜਾ ਸ਼ੈਤਾਨ ਸ਼ੈਤਾਨ ਬਣਿਆ, ਇਹ ਅੱਲਾਹ ਦੀ ਇਬਾਦਤ ਦਾ ਮੁਨਕਰ ਹੋ ਕੇ ਸ਼ੈਤਾਨ ਨਹੀਂ ਬਣਿਆ। ਬੋਲੋ ਵੀ ਸਹੀ। ਕੋਈ ਪੜ੍ਹਿਆ ਲਿਖਿਆ ਬੰਦਾ ਕੋਈ ਐਸ ਮਜਮੇ ਵਿੱਚੋਂ ਬਾਇਜ਼ਤ ਸਾਥੀ ਖੜਾ ਹੋ ਕੇ ਆਖੇ ਮੁਲਾਜ਼ਮ ਹੁਸੈਨ ਤੂੰ ਕਿਹੜਾ ਐਡਾ ਪੜ੍ਹਿਆ ਲਿਖਿਆ ਬੰਦਾ, ਦਿਹਾਤੀ ਪੇਂਡੂ ਬੰਦਾ, ਮੈਂ ਪੜ੍ਹਿਆ ਕਿਤਾਬ 'ਚ ਵੀ ਸ਼ੈਤਾਨ ਨਮਾਜ਼ ਨਹੀਂ ਸੀ ਪੜ੍ਹਦਾ ਤੇ ਸ਼ੈਤਾਨ ਬਣ ਗਿਆ। ਮੇਰੇ ਵਿੱਚ ਮਾਲਕ ਜ਼ਿੱਦ ਨਹੀਂ ਰੱਖੀ, ਮੈਂ ਹੁਣੇ ਮਾਫ਼ੀ ਮੰਗ ਲਾਂਗਾ। ਮੈਂ 22 ਸਾਲਾਂ 'ਚ ਕਿਸੇ ਆਲਮੇ ਦੀਨ ਕੋਲੋਂ ਨਹੀਂ ਸੁਣਿਆ ਵੀ ਇਹ ਨਮਾਜ਼ ਦਾ ਮੁਨਕਰ ਹੋ ਕੇ ਸ਼ੈਤਾਨ ਬਣਿਆ, ਨਾ ਇਹ ਨਮਾਜ਼ ਦਾ ਮੁਨਕਰ ਹੋ ਕੇ ਸ਼ੈਤਾਨ ਬਣਿਆ, ਨਾ ਇਹਨੇ ਦਾੜੀ ਕਟਾਣੀ ਤੇ ਇੱਕ ਪਾਸੇ ਰਹਿ ਗਈ, ਦਾੜੀ ਨਾਲ ਕੈਂਚੀ ਵੀ ਖੜਕਾਈ ਹੋਵੇ ਮੈਂ ਤਕਰੀਰ ਛੱਡਦਾ, ਇਹਨੇ ਨਾ ਹੀ ਰੱਖਿਆ ਹੀ ਨਹੀਂ। ਆ ਬੋਲੋ ਦੁਸ਼ਮਨੋ, ਨਾ ਨਮਾਜ਼ ਦਾ ਮੁਨਕਰ ਏ, ਨਾ ਦਾੜੀ ਕਟਾਈਏ, ਨਾ ਚਰਸ ਵੇਚੀਏ, ਨਾ ਅਫੀਮ ਵੇਚੀਏ, ਤੇ ਨਾ ਖੁਦ ਕਾ ਜੈਕਟ ਪਾਈਏ, ਨਾ ਟਰਾਲੀ ਚੋਂ ਗੰਨਾ ਖਿੱਚਿਆ, ਜੁਰਮ ਸ਼ੈਤਾਨ ਦਾ ਕਿਹੜਾ? ਬਾਖੜੀ ਕਰਕੇ ਮਸਲੇ ਦੀ ਵੰਡ ਪਿਆ ਕਰਨਾ, ਸ਼ੈਤਾਨ ਦਾ ਇੱਕੋ ਹੀ ਜੁਰਮ ਏ, ਅੱਲਾ ਦੀ ਇਬਾਦਤ ਕਰਦਾ ਮਗਰ ਰੱਬ ਦੇ ਪਿਆਰੇ ਦਾ ਇਹਤਰਾਮ ਨਹੀਂ ਸੂ ਕੀਤਾ। ਉਹ ਬੋਲੋ ਵੀ ਸਹੀ ਹੋ ਯਾਰ। ਯਾਰ ਅੱਲਾ ਜਿਹੜਾ ਉੱਚੀ ਸੁਭਾਨ ਅੱਲਾ ਕਵੇ, ਅੱਜ ਰਾਤ ਹੁਸੈਨ ਬਾਦਸ਼ਾਹ ਦੇ ਨਾਨੇ ਦੀ ਖਾਬ ਵਿੱਚ ਜ਼ਿਆਰਤ ਨਸੀਬ ਹੋ। ਤੇ ਯਾਰ ਅੱਲਾ ਜਿਹੜਾ ਮੇਰੇ ਨਾਲ ਨਹੀਂ ਬੋਲਦਾ, ਅੱਲਾ ਕਰੇ ਘਰ ਜਾਵੇ ਤੇ ਬੱਚਿਆਂ ਦੀ ਅੰਮੀ ਵੀ ਨਾ ਬੋਲੇ, ਆਖੋ ਸੁਭਾਨ ਅੱਲਾ ਆਖੋ। ਮੈਂ ਬਾਲ ਨਹੀਂ ਆ, ਤਕਰੀਰ ਸਿੱਖਣੀ ਨਹੀਂ, ਮੈਨੂੰ ਸਾਰੇ ਗੁਰ ਆਉਂਦੇ ਨੇ। ਮੈਂ ਅੱਲਾ ਜਿਹੜਾ ਸ਼ੈਤਾਨ ਸ਼ੈਤਾਨ ਬਣਿਆ, ਅੱਲਾ ਦੀ ਇਬਾਦਤ ਦਾ ਮੁਨਕਰ ਹੋ ਕੇ ਸ਼ੈਤਾਨ ਨਹੀਂ ਬਣਿਆ। ਅੱਗੇ ਤਕਰੀਰ ਮੈਂ ਕਰਾਂ ਤੇ ਭਾਵੇਂ ਨਾ ਕਰਾਂ, ਐਵੇਂ ਬੰਦੇ ਆਉਂਦੇ ਨੇ 3 ਘੰਟੇ ਮੌਲਵੀ ਬੋਲੇ, ਜ਼ਿੰਦਗੀ 'ਚ ਕੋਈ ਬੰਦਾ ਨਹੀਂ ਲੱਭਿਆ ਜਿਹਨੇ ਆਖਿਆ ਹੋਵੇ ਮੌਲਵੀ ਭਾਵੇਂ 5 ਮਿੰਟ ਬੋਲ, ਕੋਈ ਗੱਲ ਸਮਝਾ, ਮੈਂ ਗੱਲ ਲੱਗਿਆ ਹੀ ਸਮਝਾਉਣ, ਉਵੇਂ ਮੈਨੂੰ 4 ਘੰਟੇ ਵੀ ਆਖੇ ਤੇ ਮੈਂ ਲੱਗਿਆ ਰਹਾਂਗਾ। ਗੱਲ ਮੈਂ ਵੰਡ ਦੀ ਕਰ ਦਿੱਤੀ ਏ ਵੀ ਸ਼ੈਤਾਨ ਜਿਹੜਾ ਸ਼ੈਤਾਨ ਬਣਿਆ, ਇਹ ਰੱਬ ਦੀ ਇਬਾਦਤ ਦਾ ਮੁਨਕਰ ਹੋ ਕੇ ਸ਼ੈਤਾਨ ਨਹੀਂ ਬਣਿਆ। ਇਹਦਾ ਜੁਰਮ ਸਿਰਫ ਇੰਨਾ ਕਿ ਅੱਲਾ ਦੀ ਇਬਾਦਤ ਕਰਦਾ ਮਗਰ ਰੱਬ ਦੇ ਪਿਆਰੇ ਦੀ ਇੱਜ਼ਤ ਨਹੀਂ ਸੁ ਕੀਤੀ। ਸਿਰਫ ਇੱਕ ਲਫ਼ਜ਼ ਦੀ ਇਜਾਜ਼ਤ ਦਿਓ, ਫਿਰ ਮੈਂ ਦਰੂਦ ਦੀ ਵੰਡ ਲੱਗਿਆ ਕਰਨ। ਦਰੂਦ ਦੀ ਵੰਡ ਸਮਝਾ ਕੇ ਤੁਹਾਨੂੰ ਮਿੰਬਰ ਇਨਸ਼ਾਅੱਲਾ ਛੱਡ ਦਿਆਂਗਾ, ਜੇ ਤੁਸੀਂ ਸੋਹਣਾ ਸੁਣੋ ਤੇ ਅੱਲਾ ਕਰੇ ਫਿਰ ਕੰਮ ਠੀਕ ਰਵੇ, ਤੇ ਜੇ ਸੋਹਣਾ ਨਾ ਸੁਣੋ ਤੇ ਫਿਰ ਮੇਰੀ ਦੁਆ, ਯਾ ਅੱਲਾ ਬਾਰਿਸ਼ ਤੇਜ਼ ਕਰ, ਮੈਂ ਵੀ ਗੱਡੀ ਰਾਹ 'ਚ ਪਾਵਾਂ ਤੇ ਇਹਨਾਂ ਦੀ ਵੀ ਜਾਨ ਛੁੱਟੇ। ਲਫ਼ਜ਼ ਇੱਕ ਲੱਗਿਆ ਕਹਿਣ, ਮਾਲਕ ਆਖਿਆ ਮੇਰਾ ਪਿਆਰਾ ਹੀ ਇਹਤਰਾਮ ਕਰ, ਇਹ ਮੇਰਾ ਨਬੀ ਇਹਤਰਾਮ ਕਰ, ਇਹ ਮੇਰਾ ਖਲੀਫਾ ਹੀ ਇਹਤਰਾਮ ਕਰ, ਇਹਦੇ ਸਿਰ ਤੇ ਮੈਂ ਇੱਜ਼ਤ ਦੀ ਪੱਗ ਰੱਖੀ ਇਹਤਰਾਮ ਕਰ, ਇੰਨੀ ਜਾਇਲ ਉਲ ਫਿਲਰ ਦੇ ਖਲੀਫਾ, ਇਹ ਮੇਰਾ ਖਲੀਫਾ ਹੀ, ਇਹਦਾ ਇਹਤਰਾਮ ਕਰ। ਤੇ ਜਿਹੜਾ ਜਵਾਬ ਸ਼ੈਤਾਨ ਦਿੱਤਾ, ਇੱਕ ਬੰਦਾ ਵੀ ਸਮਝ ਲਵੇ ਤੇ ਮੈਂ ਕੰਨਾਂ ਤੱਕ ਰਾਜ਼ੀ ਹਾਂ। ਉਸ ਆਖਿਆ ਯਾ ਅੱਲਾ ਮੈਂ ਤੇਰੀ ਇਬਾਦਤ ਕਰਾਂਗਾ ਲੇਕਿਨ ਮੈਂ ਤੇਰੇ ਪਿਆਰੇ ਦੀ ਇੱਜ਼ਤ ਨਹੀਂ ਕਰਾਂਗਾ, ਮੈਂ ਸਿਰਫ ਤੈਨੂੰ ਮੰਨਾਂਗਾ। ਅੱਛਾ, ਬੰਦੇ ਦੀ ਅਕਲ ਆਉਂਦੀ ਹੈ ਵੀ ਅੱਲਾ ਨੂੰ ਰਾਜ਼ੀ ਹੋ ਜਾਣਾ ਚਾਹੀਦਾ ਸੀ, ਵੀ ਏਡਾ ਪੱਕਾ ਵੋਟਰ ਜਿਹੜਾ ਰੱਬ ਨੂੰ ਪਿਆ ਮੰਨਦਾ ਤੇ ਸਿਰਫ ਰੱਬ ਨੂੰ ਪਿਆ ਮੰਨਦਾ,
ਬਣਦਾ ਸੀ ਅੱਲਾ ਰਾਜ਼ੀ ਹੋ ਜਾਂਦਾ। ਮਾਲਕ ਆਂਦਾ ਮੇਰਾ ਪਿਆਰਾ ਹੀ ਇਤਰਾਮ ਕਰ, ਇਹ ਆਂਦਾ ਮੈਂ ਸਿਰਫ ਤੈਨੂੰ ਮੰਨਾਂਗਾ। ਹੱਕ ਬਣਦਾ ਸੀ ਰੱਬ ਆਂਦਾ ਸ਼ਾਬਾਸ਼ ਜਾਂਦਾ ਰਹੋ, ਹੱਥ ਮੁਕਾ ਛੱਡੀਏ ਮੰਨਣ ਦੀ। ਮਾਲਕ ਰਾਜ਼ੀ ਨਹੀਂ ਹੋਇਆ। ਮਾਲਕ ਕਹਿੰਦਾ ਕੀ ਪਿਆ ਬਕਨਾ? ਹੋ ਸਕਦਾ ਜੀ ਮੈਂ ਸਿਰਫ ਤੈਨੂੰ ਮੰਨਾਂਗਾ, ਅੱਲਾ ਆਖਿਆ ਮੇਰਾ ਪਿਆਰਾ, ਹੋ ਸਕਦਾ ਮੇਰੇ ਕੋਲੋਂ ਨਹੀਂ ਪਿਆਰੇ ਦੀ ਇੱਜ਼ਤ ਹੁੰਦੀ, ਮੈਂ ਸਿਰਫ ਤੈਨੂੰ ਮੰਨਾਂਗਾ। ਅੱਲਾ ਆਂਦਾ ਜੇ ਸਿਰਫ ਮੈਨੂੰ ਮੰਨੇਗਾ ਨਾ ਤੇ ਫਿਰ ਜਾ, ਸਿਰਫ ਤੇਰੇ ਤੇ ਲਾਨਤ। ਹਲੀਮਾ ਸਾਡੀ ਦੀ ਜਾਚੀ ਸੁਣਾਵਾਂ ਚੰਗੀ ਗੱਲ ਤੇ ਬੋਲੋ, ਜੇ ਕੋਈ ਮੌਲਵੀ ਮਿਹਨਤ ਕਰਕੇ ਨਵੀਂ ਗੱਲ ਸੁਣਾਵੇ। ਮਾਲਕ ਆਂਦਾ ਮੇਰਾ ਪਿਆਰਾ ਹੀ ਇਤਰਾਮ ਕਰ, ਆਂਦਾ ਸਿਰਫ ਤੈਨੂੰ ਮੰਨਾਂਗਾ। ਮਾਲਕ ਆਂਦਾ ਅਗਰ ਸਿਰਫ ਮੈਨੂੰ ਮੰਨੇਗਾ ਤੇ ਫਿਰ ਜਾ, ਸਿਰਫ ਤੇਰੇ ਤੇ ਲਾਨਤ। ਹੱਥ ਬੰਨ ਕੇ ਪੁੱਛ, ਯਾ ਅੱਲਾ ਜੇ ਤੈਨੂੰ ਮੰਨੀਏ ਤੇ ਤੂੰ ਬੰਦੇ ਨੂੰ ਲਾਂਤੀ ਬਣਾ ਛੱਡਣਾ? ਫਰਮਾਇਆ ਨਹੀਂ, ਤੇ ਇਹਨੂੰ ਕਿਉਂ ਬਣਾਇਆ ਜੀ? ਅੱਲਾ ਆਂਦਾ ਮੈਂ ਮਸਲੇ ਦੀ ਵੰਡ ਕਰਕੇ ਆਪਣੇ ਬੰਦਿਆਂ ਨੂੰ ਗੱਲ ਸਮਝਾਈ ਏ, ਮੈਨੂੰ ਮੰਨੇ ਮੇਰੇ ਪਿਆਰੇ ਨੂੰ ਨਾ ਮੰਨੇ ਲਾਂਤੀ ਹੁੰਦਾ, ਮੈਨੂੰ ਮੰਨ ਕੇ ਮੇਰੇ ਪਿਆਰੇ ਦੀ ਇੱਜ਼ਤ ਕਰੇ ਉਹ ਮੇਰਾ ਖਾਸ ਬੰਦਾ ਹੋਇਆ ਕਰਦਾ। ਇਬਾਦਤ ਆਪਣੀ ਕਰਾਂਦਾ, ਇਤਰਾਮ ਆਪਣੇ ਪਿਆਰੇ ਬੰਦਿਆਂ ਦਾ ਕਰਾਂਦਾ, ਇਬਾਦਤ ਆਪਣੀ ਕਰਾਂਦਾ, ਇਤਰਾਮ ਆਪਣੇ ਖਾਸ ਬੰਦਿਆਂ ਦਾ ਕਰਾਂਦਾ ਤੇ ਜੀਨਾ ਦਾ ਇਤਰਾਮ ਕਰਾਂਦਾ। ਉਹ ਬੰਦੇ ਅੱਲਾ ਨੂੰ ਇੰਨੇ ਪਿਆਰੇ ਨੇ। ਮਾਲਕ ਕਹਿੰਦਾ ਅਗਰ ਮੇਰੇ ਪਿਆਰੇ ਦਾ ਇਹਤਰਾਮ ਨਹੀਂ ਕਰੇਗਾ, ਮੈਂ ਤੇਰੀ ਸਾਰੀ ਜ਼ਿੰਦਗੀ ਦੀ ਕੀਤੀ ਕਰਤੀ ਇਬਾਦਤ ਜ਼ਾਇ ਕਰ ਛੱਡਾਂਗਾ। ਉੱਕਾ ਨਾ ਬੋਲੋ, ਸਾਰਾ ਮਜਮਾ ਆਖੇ ਵੀ ਡੋਗਰ ਦੇ ਪੱਲੇ ਕੱਖ ਨਹੀਂ, ਮੈਨੂੰ ਕੋਈ ਪਰੇਸ਼ਾਨੀ ਕੋਈ ਨਹੀਂ, ਸਾਰੇ ਆਖੋ ਬੱਲੇ ਬੱਲੇ, ਮੈਨੂੰ ਕੋਈ ਖੁਸ਼ੀ ਨਹੀਂ, ਮੈਂ ਜਿਹੜਾ ਕੁਝ ਬਿਆਨ ਪਿਆ ਕਰਨਾ ਮੇਰਾ ਜ਼ਮੀਰ ਮੁਤਮਿਨ ਹੈ ਕਿ ਵੀ ਮੈਂ ਠੀਕ ਪਿਆ ਬੋਲਣਾ ਤੇ ਸੋਹਣਾ ਪਿਆ ਬੋਲਣਾ ਤੇ ਮਸਲੇ ਦੀ ਵੰਡ ਪਿਆ ਕਰਨਾ। ਢੇਰ ਸਾਰੇ ਖਤੀਬ ਇਕੱਠੇ ਕਰ ਤੇ ਇੰਜ ਕੋਈ ਨਹੀਂ ਬੋਲੇਗਾ ਜਿਵੇਂ ਹੁਸੈਨ ਬਾਦਸ਼ਾਹ ਦਾ ਨੌਕਰ ਪਿਆ ਬੋਲਦਾ। ਉਹ ਤੂੰ ਨਹੀਂ ਬੋਲੇਗਾ, ਮੈਂ ਕਹਾਂਗਾ ਅੱਜ ਮਜਮਾ ਸੁਣਵਈਆ ਕੋਈ ਨਹੀਂ ਸੀ, ਲਫ਼ਜ਼ ਇੱਕ ਹੋਰ ਆਨਾ। ਜਿਹੜੇ ਬੰਦਿਆਂ ਦਾ ਅੱਲਾ ਇਹਤਰਾਮ ਕਰਾਂਦਾ, ਇਬਾਦਤ ਜ਼ਾਇ ਕਰ ਦਿੰਦਾ ਅਗਰ ਉਹਨਾਂ ਦਾ ਇਹਤਰਾਮ ਨਾ ਕਰੀਏ, ਤੇ ਉਹ ਬੰਦੇ ਕਿੱਡੇ ਇਹਤਰਾਮ ਵਾਲੇ ਹੋਣਗੇ ਜਿਨ੍ਹਾਂ ਨੂੰ ਰੱਬ ਨੇ ਦਰੂਦ ਵਿੱਚ ਰੱਖ ਕੇ ਨਮਾਜ਼ ਦਾ ਹਿੱਸਾ ਬਣਾ ਛੱਡਿਆ। ਉਹ ਬੋਲੋ ਵੀ ਸਹੀ, ਉਹ ਕੋਈ ਸਮਝ ਵੀ ਆਈ ਹੈ ਕਿ ਕੋਈ ਨਾ? ਵਾਹ ਮਦੀਨੇ ਵਾਲਿਆ, ਤੇਰੀ ਅਜ਼ਮਤ ਤੋਂ ਸਦਕੇ ਜਾਵਾਂ। ਮੁਸਲਮਾਨੋ, ਦਰੂਦ ਸ਼ਰੀਫ ਦੀ ਵੰਡ ਕਰਨ ਤੇ ਉਹਨਾਂ ਬੰਦਿਆਂ ਦੀ ਮਾਰਫਤ ਤੇ ਉਹਨਾਂ ਦਾ ਤਾਰਫ ਕਰਾਉਣੇ ਤੋਂ ਪਹਿਲੇ ਇੱਕ ਹੋਰ ਲਫ਼ਜ਼ ਸੁਣ ਲਓ। ਕਈ ਵੱਡੇ ਘਰਾਂ ਦੇ ਬੰਦੇ ਜਹੰਮੀ ਹੋ ਕੇ ਮਰ ਗਏ ਰੱਬ ਦੇ ਪਿਆਰੇ ਦਾ ਇਹਤਰਾਮ ਨਾ ਕਰਨੇ ਦੀ ਵਜ੍ਹਾ ਨਾਲ। ਇਹ ਲਫ਼ਜ਼ ਨਾ ਤੁਸੀਂ ਆਖੋ, ਕਈ ਵੱਡੇ ਘਰਾਂ ਦੇ ਬੰਦੇ ਜਹੰਮੀ ਹੋ ਕੇ ਮਰ ਗਏ ਰੱਬ ਦੇ ਪਿਆਰੇ ਦਾ ਇਹਤਰਾਮ ਨਾ ਕਰਨੇ ਦੀ ਵਜ੍ਹਾ ਨਾਲ। ਵਾਹ ਬਈ ਵਾਹ, ਅੱਲਾ ਦੀ ਰਹਿਮਤ ਏ, ਸਬਰ ਕਰੋ ਤੇ ਕੋਈ ਨਹੀਂ, ਆਉਂਦੀ ਰਹਿੰਦੀ ਹੈ ਰਹਿਮਤ, ਉਦੋਂ ਹੀ ਹੁੰਦੀ ਹੈ ਜਦੋਂ ਮੌਲਾ ਕਬੂਲ ਕਰ ਲਵੇ ਗੱਲ। ਹਾਂਜੀ ਮਾਸ਼ਾ, ਬੜੀ ਗੱਲ ਹੈ, ਮੇਰੀ ਦੁਆ ਵੀ ਕਬੂਲ ਹੋ ਗਈ ਫਿਰ ਵੀ ਮੈਨੂੰ ਮੰਨਦੇ ਨਹੀਂ ਪਏ। ਅੱਗੋਂ
ਇਹ ਨਾ ਪਾਓ, ਰੰਗ ਉਹ ਜਿਹਾ ਤੇ ਸਾਰਾ ਕੰਮ ਮਸ਼ਕੂਕ ਹੋ ਜਾਵੇ ਤੇ ਜਗ੍ਹਾ ਉਂਝ ਦੀ ਖਲੋਤੇ ਆ, ਮੌਲਵੀਆਂ ਧਰੂ ਕੱਢ ਦੇਣੀ ਹੈ। ਇਹ ਮੈਂ ਬਾਬੇ ਇਰਫਾਨ ਸ਼ਾਹ ਹੋਰਾਂ ਦਾ ਨਾਂ ਕਿਸੇ ਹਿਕਮਤ ਦੇ ਤਹਿਤ ਲਿਆ। ਆਹ ਬੰਦੇ ਨੇ ਜਿਹੜੇ ਕਸ਼ਮੀਰ ਫਤਿਹ ਕਰਨਗੇ, ਜਿਹੜੇ ਕਣੀਆਂ ਤੋਂ ਡਰ ਕੇ ਭੱਜਦੇ ਨੇ, ਜ਼ਰਾ ਚੈੱਕ ਕਰ ਲਓ ਮਾਵਾਂ ਦੇ ਉਹ ਪੁੱਤਰ ਨੇ। ਸੁਭਾਨ ਅੱਲਾਹ ਆਖੋ, ਗੱਲ ਨੂੰ ਕੋਈ ਨਤੀਜਾ ਹੋਰ ਇੱਕ ਦੇ ਦਈਏ। ਅੱਲਾਹ ਦੀ ਕਾਇਨਾਤ ਵਿੱਚ ਦੋ ਘਰ ਸਭ ਤੋਂ ਵੱਡੇ ਨੇ, ਇੱਕ ਸਜਦਾਂ ਦਾ ਘਰ, ਇੱਕ ਕੁਰੇਸ਼ੀਆਂ ਦਾ ਘਰ। ਅਬੂ ਜਹਿਲ ਛੋਟੇ ਘਰ ਦਾ ਬੰਦਾ ਨਹੀਂ, ਵੱਡੇ ਘਰ ਦਾ ਬੰਦਾ ਹੈ। ਅੱਲਾਹ ਦੀ ਕਾਇਨਾਤ ਵਿੱਚ ਦੋ ਸ਼ਹਿਰ ਸਭ ਤੋਂ ਵੱਡੇ ਨੇ, ਇੱਕ ਮੱਕਾ ਔਰ ਇੱਕ ਮਦੀਨਾ। ਇਹ ਮੱਕੇ ਵਿੱਚ ਪੈਦਾ ਹੋਇਆ ਹੈ, ਮੱਕੇ ਵਿੱਚ ਇਹਦਾ ਬਚਪਨ ਗੁਜ਼ਰੀ ਹੈ, ਮੱਕੇ ਵਿੱਚ ਜਵਾਨੀ ਗੁਜ਼ਰੀ ਹੈ। ਤੇ ਜਿੱਥੇ ਅਬੂ ਜਹਿਲ ਦਾ ਘਰ ਸੀ, ਮੈਂ ਦੋ ਵਾਰੀ ਆਪਣੀ ਗੁਨਾਹਗਾਰ ਅੱਖਾਂ ਨਾਲ ਵੇਖ ਆਇਆ, ਉੱਥੇ ਲੈਟਰੀਨ ਬਣ ਗਈ। ਤੂੰ ਕਿਸੇ ਬਾਇਜ਼ਤ ਆਲਮੇ ਦੀਨ ਕੋਲੋਂ ਪੁੱਛ, ਉਹਦਾ ਕਿਸੇ ਮਸਲਕ ਨਾਲ ਤਲਕ ਹੋਵੇ ਤੇ ਪੜ੍ਹਿਆ ਲਿਖਿਆ ਆਲਮੇ ਦੀਨ ਹੋਵੇ, ਉਹਦੀ ਬਾਰਗਾਹ ਸਵਾਲ ਕਰ ਕਿ ਏਡੇ ਵੱਡੇ ਘਰ ਦਾ ਬੰਦਾ ਏਡਾ ਜ਼ਲੀਲ ਹੋ ਕੇ ਕਿਉਂ ਮਰਿਆ। ਉਹਦਾ ਸਿਰਫ ਇੱਕੋ ਹੀ ਜਵਾਬ ਹੈ, ਘਰ ਵੱਡੇ ਦਾ ਬੰਦਾ ਸੀ ਲੇਕਿਨ ਰੱਬ ਦੇ ਪਿਆਰੇ ਦਾ ਇਤਰਾਮ ਨਹੀਂ ਕਰ ਸਕਿਆ। ਕਈ ਜ਼ਹਿਰੀ ਤੌਰ ਛੋਟੇ ਘਰਾਂ ਦੇ ਬੰਦੇ ਦੁਨੀਆਂ 'ਚ ਬਾਇੱਜ਼ਤ ਹੋ ਗਏ, ਕਬਰ ਵਿੱਚ ਬਾਇੱਜ਼ਤ ਹੋਣਗੇ, ਅਸ਼ਰ ਵਿੱਚ ਬਾਇੱਜ਼ਤ ਹੋਣਗੇ। ਪਿਆਰੇ ਦਾ ਇਹਤਰਾਮ ਕਰਨੇ ਦੀ ਵਜ੍ਹਾ ਨਾਲ ਬਿਲਾਲੇ ਅਬਸ਼ੀ ਨਾ ਸੈਯਦੇ, ਨਾ ਕੁਰੇਸ਼ੀਏ, ਨਾ ਮੱਕੇ 'ਚ ਪੈਦਾ ਹੋਇਆ, ਨਾ ਮਦੀਨੇ 'ਚ ਪੈਦਾ ਹੋਇਆ, ਗੁਲਾਮ ਏ, ਛੋਟੇ ਘਰ ਦਾ ਬੰਦਾ ਹੈ। ਵਿਕਦਾ ਵਿਕਦਾ ਤੇਰੇ ਰਸੂਲ ਉੱਤੇ ਆਇਆ, ਪਰ ਕੋਈ ਏਡਾ ਚੰਗਾ ਕੀਤਾ ਸੀ ਉਸ ਜਣੇ ਦਾ। ਮੇਰਾ ਨਬੀ ਆਪ ਆਉਂਦਾ ਮਿਰਾਜ ਦੀ ਰਾਤੀ, ਜਦੋਂ ਮੈਂ ਰੱਬ ਦੀ ਜੰਨਤ ਵਿੱਚ ਪਹੁੰਚਿਆ, ਬਿਲਾਲ ਦੇ ਪੈਰਾਂ ਦੀ ਜੁੱਤੀ ਦਾ ਖੜਕਾ ਮੈਂ ਰੱਬ ਦੀ ਜੰਨਤ ਵਿੱਚ ਆਪ ਸੁਣ ਕੇ ਆਇਆ। ਤੁਹਾਡਾ ਬਹੁਤ ਮਿਹਰਬਾਨੀ ਹੈ, ਸ਼ੁਕਰੀਆ। ਜਿਹੜੀ ਇਬਾਦਤ ਵਿੱਚ ਤਕਲੀਫ ਬਹੁਤੀ ਹੋਵੇ, ਸਵਾਬ ਉਹਦਾ ਬਹੁਤਾ ਹੁੰਦਾ ਹੈ। ਬਾਰਿਸ਼ ਹੋ ਰਹੀ ਹੈ ਅੱਲਾਹ ਦੀ ਰਹਿਮਤ, ਲਫ਼ਜ਼ ਇੱਕ ਹੋਰ ਸੁਣ ਲਓ। ਅੱਲਾਹ ਪਿਆਰੇ ਦਾ ਇਤਰਾਮ ਵੇਖ ਕੇ ਜੰਨਤ ਦਿੰਦਾ ਹੈ, ਜੰਨਤ ਲੱਭਦੀ ਹੈ ਰੱਬ ਦੇ ਪਿਆਰੇ ਦਾ ਇਤਰਾਮ ਕਰੀਏ, ਜੰਨਤ ਲੱਭਦੀ ਹੈ ਰੱਬ ਦੇ ਪਿਆਰੇ ਦੀ ਇੱਜ਼ਤ ਕਰੀਏ, ਜੰਨਤ ਲੱਭਦੀ ਹੈ ਰੱਬ ਦੇ ਪਿਆਰੇ ਦਾ ਹਯਾ ਕਰ ਜਾਈਏ। ਮੁਲਾਜ਼ਮ ਹੁਸੈਨ ਕਿੱਥੇ ਲਿਖਿਆ? ਮੈਂ ਕਿਹਾ ਜੀ ਅੱਲਾਹ ਦੇ ਕੁਰਾਨ 'ਚ ਲਿਖਿਆ, ਅੰਦਾਜ਼ ਮੇਰਾ ਸਾਦਾ ਹੈ ਅਤੇ ਗੱਲ ਕੁਰਾਨ ਦੀ ਹੈ, ਕਿਉਂਕਿ ਵੱਡੇ ਮੌਲਵੀ ਆ ਮੇਰੀ ਡਿਊਟੀ ਲਾਈ ਹੈ ਵੀ ਤੂੰ ਨਿੱਕਾ ਮੌਲਵੀ ਹੈ, ਤਕਰੀਰ ਇੰਝ ਦੀ ਕਰ ਪਤੀਸੇ ਵੇਚਣ ਵਾਲੇ ਨੂੰ ਗੱਲ ਸਮਝ 'ਚ ਆ ਜਾਏ। ਮੈਂ ਸਾਦੀਆਂ ਤਾਂ ਕਰਨਾ, ਗੱਲ ਤਾਂ ਕੁਰਾਨ ਦੀ ਪਿਆ ਕਰਨਾ, ਪਿਆਰੇ ਦਾ ਇਹਤਰਾਮ ਕਰੀਏ ਅਤੇ ਜੰਨਤ ਲੱਭ ਦਈਏ। ਦਲੀਲ ਦੇ ਮੈਂ ਆਨਾ, ਜਦੋਂ ਜੰਨਤ ਵਿੱਚ ਬੰਦੇ ਜਾਣਗੇ, ਇੱਕ ਕੁੱਤਾ ਜੰਨਤ ਵਿੱਚ ਜਾਏਗਾ, ਇੱਕ ਕੁੱਤਾ ਭਾਵੇਂ ਬੰਦੇ ਦੀ ਸ਼ਕਲ ਵਿੱਚ ਜਾਏਗਾ, ਇੱਕ ਕੁੱਤਾ ਜਾਏਗਾ ਜੰਨਤ ਵਿੱਚ। ਰੱਖ ਮੌਲਵੀ ਦੇ ਸਿਰ ਤੇ ਕੁਰਾਨ, ਭਾਵੇਂ ਤਾਜ ਕੰਪਨੀ ਦਾ ਹੀ ਰੱਖ। ਅਜੇ ਤੈਨੂੰ ਜੋ ਕੰਜ਼ੁਲ ਇਮਾਨ ਬਾਰੇ ਨਹੀਂ ਖਾਂਦੀ, ਮੈਨੂੰ ਤਾਜ ਕੰਪਨੀ ਬਾਰੇ ਖਾਂਦੀ, ਮੈਨੂੰ ਬਾਬਾ ਅਬਦੁਲ ਕਾਦਰ ਬਾਰੇ ਖਾਂਦਾ। ਇੱਕ ਕੁੱਤਾ ਜਾਏਗਾ ਜੰਨਤ ਵਿੱਚ, ਭਾਵੇਂ ਬੰਦੇ ਦੀ ਸ਼ਕਲ ਵਿੱਚ ਜਾਏਗਾ। ਪਾਛਾਲ ਮੈਂ ਦੀਨ ਕੋਲੋਂ ਸਵਾਲ ਕਰ, ਇਹ ਤਰਾਵੀਆਂ ਪੜ੍ਹਦਾ ਸੀ? ਓਏ ਲਪੋ ਸੁਣ ਲਪੋ, ਇਹ ਕੁੱਤਾ ਨਮਾਜ਼ਾਂ ਪਿਆ ਗਿਆ ਅੱਲਾ? ਇਹ ਕੁੱਤਾ ਜਿਹੜਾ ਜੰਨਤ ਜਾਏਗਾ ਬੰਦੇ ਦੀ ਸ਼ਕਲ 'ਚ ਨਮਾਜ਼ਾਂ ਪੜ੍ਹਦਾ ਸੀ ਅੱਲਾ ਦਾ? ਚੁੱਪ ਵੀ ਕਰ, ਕਦੀ ਕੁੱਤੇ ਵੀ ਨਮਾਜ਼ਾਂ ਪੜ੍ਹਦੇ ਨੇ?
ਆਇਓ ਮੇਰਿਆ ਰੱਬਾ ਪੜ੍ਹਦੇ ਨੇ ਬਈ ਮੈਂ ਨਹੀਂ ਵੇਖੇ ਯਾਰ ਨਾ ਕੋਈ ਕਿੱਕਰ ਸੁਹਾਈ ਨਹੀਂ ਉਸ ਵਾਗ ਫਰਮਾਇਆ ਕੋਈ ਨਾ ਯਾਰ ਨਾ ਕੋਈ ਤਕਰੀਰ ਤੇ ਵਾਦੋ ਨਸੀਹਤ ਕੋਈ ਨਾ ਯਾਰ ਲੈ ਕੌਣ ਫਰਮਾਇਆ ਕੁੱਤਾ ਜਾਏਗਾ ਕਿੱਥੇ ਜੰਨਤ ਵਿੱਚ ਭਾਵੇਂ ਬੰਦੇ ਦੀ ਸ਼ਕਲ ਵਿੱਚ ਆਏਗਾ ਮੈਂ ਕਿਹਾ ਯਾਰ ਲਾ ਇਹਦਾ ਅਮਲ ਕਿਹੜਾ ਵੇਖਿਆ ਹੀ ਫਰਮਾਇਆ ਅਮਲ ਚੈੱਕ ਕਰਕੇ ਜੰਨਤ ਨਹੀਂ ਦਿੱਤੀ ਇਤਰਾਮ ਚੈੱਕ ਕਰਕੇ ਜੰਨਤ ਦਿੱਤੀ ਏ ਇਹਨੇ ਮੇਰੇ ਪਿਆਰਿਆਂ ਦਾ ਇਤਰਾਮ ਕੀਤਾ ਮੈਂ ਜਨਤੀ ਬੜਾ ਛੱਡਿਆ ਤਵੱਜੋ ਹੈ ਇੱਕ ਬੰਦਾ ਸਾਹਮਣੇ ਬਹਿ ਕੇ ਨਹੀਂ ਪਿਆ ਬੋਲਦਾ ਮੈਨੂੰ ਉਹਦੀ ਨਾਰਾਜ਼ਗੀ ਨਹੀਂ ਵੱਡਾ ਮੌਲਵੀ ਛੋਟੇ ਦੇ ਬਾਰੇ ਸੁਭਾਨਲਾ ਨਹੀਂ ਆਉਂਦਾ ਆਉਂਦਾ ਕਿਤੇ ਇਲਮ ਡੁੱਲ ਨਾ ਜਾਵੇ ਨਹੀਂ ਡੁੱਲਦਾ ਕਹਿ ਛੱਡੋ ਕੋਈ ਗੱਲ ਨਹੀਂ ਆਖੋ ਸੁਭਾਨਲਾ ਕਹਿ ਲੋ ਇਹ ਵੱਡਿਆਂ ਨੂੰ ਆਦਤ ਹੁੰਦੀ ਹੈ ਵੀ ਜੇ ਮੈਂ ਹਿਲ ਪਿਆ ਕਿਤੇ ਇਲਮ ਚੋ ਹੀ ਨਾ ਜਾਵੇ ਨਹੀਂ ਚੋਂਦਾ ਕਹਿ ਛੱਡ ਸੁਭਾਨਲਾ ਮੈਂ ਨਾ ਪਿਆਰੇ ਦਾ ਇਤਰਾਮ ਨਾ ਕਰੀਏ ਤੇ ਕੱਖ ਨਹੀਂ ਲੱਭਦਾ ਤੇ ਜੇ ਪਿਆਰੇ ਦਾ ਇਹਤਰਾਮ ਕਰ ਲਈਏ ਕੁੱਤੇ ਨੂੰ ਜੰਨਤ ਲੱਭ ਜਾਂਦੀ ਏ ਅਬੂ ਜੈਲ ਬੰਦੇ ਦਾ ਪੁੱਤਰ ਹੋ ਕੇ ਜਨਮੀ ਏ ਅਸਾਬੇ ਕਾਫ ਦਾ ਕੁੱਤਾ ਕੁੱਤੀ ਦਾ ਪੁੱਤਰ ਹੋ ਕੇ ਜਨਤੀ ਏ ਉਲਮਾ ਮੇਰੇ ਸਾਹਮਣੇ ਬੈਠੇ ਲਾਹੌਰੇ ਤੇ ਮੇਰਾ ਇੱਕ ਚੋਟੀ ਦਾ ਮਦਰਸਾ ਮੇਰੇ ਸੱਜੇ ਖੱਬੇ ਤੇ ਹੈ ਬਿਲਕੁਲ ਕਰੀਬ ਅੰਦਾਜ਼ ਮੇਰਾ ਸਾਦਾ ਗੱਲ ਹੋਵੇ ਜਿਹਦੇ ਉੱਤੇ ਕੁਰਾਨ ਹਦੀਸ ਦੀ ਮੋਹਰ ਏ ਅਸਾਬੇ ਕਾਫ ਦੇ ਕੁੱਤੇ ਕਿਹੜਾ ਕੰਮ ਕੀਤਾ ਬਈ ਇਹਤਰਾਮ ਕੁੱਤਾ ਕਰ ਲਵੇ ਉਹ ਜਨਤੀ ਏ ਜੇ ਬੰਦਾ ਰੱਬ ਦੇ ਪਿਆਰੇ ਦਾ ਇਹਤਰਾਮ ਕਰੇ ਉਹਦਾ ਕੀ ਮਕਾਮ ਹੋਵੇਗਾ ਅੱਛਾ ਇੱਕ ਸਾਡੇ ਨਾਲ ਬੜਾ ਧੋਖਾ ਪਿਆ ਹੁੰਦਾ ਮੈਂ ਦੱਸਣਾ ਮੈਂ ਕਿਉਂਕਿ ਮੇਰਾ ਨਾਮ ਮੇਰੀ ਮਾਂ ਮੁਲਾਜ਼ਮ ਹੁਸੈਨ ਰੱਖਿਆ ਮੈਂ ਇੱਕ ਤੁਹਾਨੂੰ ਧੋਖਾ ਦੱਸਣਾ ਪੰਜ ਮਰਲਿਆਂ ਦਾ ਪਲਾਟ ਵੀ ਬੰਦੇ ਲੈਣਾ ਹੋਵੇ ਨਾ ਪੰਜ ਮਰਲਿਆਂ ਦਾ ਪਲਾਟ ਕਿੰਨਾ ਉੱਚੀ ਆਖੋ ਇਹ ਵੀ ਮੈਂ ਜ਼ਰਾ ਜ਼ਿਆਦਾ ਕਹਿ ਬੈਠਾ ਢਾਈ ਮਰਲਿਆਂ ਦੀ ਦੁਕਾਨ ਵੀ ਬੰਦੇ ਲੈਣੀ ਹੋਵੇ ਨਾ ਪਹਿਲੇ ਆਉਂਦਾ ਰਜਿਸਟਰੀ ਚੈੱਕ ਕਰਾ ਤੇਰੇ ਨਾਂ ਵੀ ਹੈ ਕਿ ਨਹੀਂ ਰਜਿਸਟਰੀ ਚੈੱਕ ਕਰਦੇ ਨੇ ਤੇ ਜਿਹੜਾ ਮੌਲਵੀ ਖੱਲ ਦੇ ਬਦਲੇ ਤੈਨੂੰ ਜੰਨਤ ਦਿੰਦਾ ਕਦੀ ਇਹ ਵੀ ਚੈੱਕ ਕੀਤਾ ਵੀ ਜੰਨਤ ਦੇ ਨਾਲ ਇਹਦਾ ਤਲਕ ਵੀ ਹੈ ਅੱਛਾ ਦੇਣ ਤੇ ਆ ਗਿਆ ਤੇ ਬੱਕਰੇ ਦੀ ਖੱਲ ਬਦਲੇ ਜੰਨਤ ਤੇ ਜੇ ਨਹੀਂ ਦੇਣ ਤੇ ਆਇਆ ਤੇ ਅਲੀ ਦੇ ਬਾਬੇ ਨੂੰ ਨਹੀਂ ਪਿਆ ਦਿੰਦਾ ਅੱਛਾ ਦੇਣ ਤੇ ਆ ਗਿਆ ਤੇ ਮਸਜਿਦ ਮੇਂ ਈਟ ਲਗਾਓ ਜੰਨਤ ਤੇ ਜੇ ਨਹੀਂ ਦੇਣ ਤੇ ਆਇਆ ਤੇ ਮੁਹੰਮਦ ਮੁਸਤਫਾ ਦੇ ਬਾਬੇ ਨੂੰ ਪਿਆ ਨਹੀਂ ਪਿਆ ਦਿੰਦਾ ਉਹ ਮੈਂ ਤੇਰੇ ਸਾਹਮਣੇ ਮਿੰਨਤ ਪਿਆ ਕਰਨਾ ਜਿਹਦਾ ਰਜਿਸਟਰੀ ਵਿੱਚ ਨਾ ਹੀ ਕੋਈ ਨਹੀਂ ਉਹਦੇ ਕੋਲੋਂ ਜੰਨਤ ਨਾ ਮੰਗ ਜੰਨਤ ਉਹਦੇ ਕੋਲੋਂ ਮੰਗ ਜਿਹਦੇ ਨਾਨੇ ਆਖਿਆ ਜੰਨਤ ਦੇ ਅੱਧ ਵਿੱਚ ਲਕੀਰ ਖਿੱਚ ਕੇ ਕਿ ਅੱਧੀ ਦਾ ਵਾਰਸ ਹਸਨ ਹੈ ਅੱਧੀ ਦਾ ਵਾਰਸ ਹੁਸੈਨ ਹੈ ਨਾਰਾ ਨੂਰ ਐ ਕੁਮਾਰ ਲਓ ਜ਼ਰਾ ਰੋਬ ਰਾਹ ਮੇਰਾ ਬਣ ਜਾ ਫਿਰ ਚੱਲਦੇ ਹਾਂ ਅੱਗੇ
ਮਾਫ਼ੀ ਹੈ ਵੀ ਲਾਹੌਰੀਆਂ ਤੋਂ ਮਾਫ਼ੀ ਹੈ, ਬੜਾ ਜ਼ੋਰ ਲਵਾਉਂਦੇ ਨੇ ਮੌਲਵੀ ਦਾ, ਬੋਲਦੇ ਨਹੀਂ ਜ਼ੋਰ ਬੜਾ ਲਵਾਉਂਦੇ ਨੇ। ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਬੜੀਆਂ ਚੋਂਦੀਆਂ ਚੋਂਦੀਆਂ, ਖਾਸ ਖਾਸ ਖਬਰਾਂ ਦਾ ਖੁਲਾਸਾ ਪੇਸ਼ ਕੀਤਾ। ਤੈਨੂੰ ਮਰਲੇ ਦਾ ਇੰਤਕਾਲ ਤੇ ਉਹ ਦੇਗਾ ਜਿਹਦਾ ਨਾਂ ਹੈ, ਤੇ ਜਿਹਦਾ ਨਾਂ ਹੀ ਕੋਈ ਨਹੀਂ, ਨਾ ਕਿਸੇ ਹੋਰ ਏ ਵੇਚਦਾ ਫਿਰਦਾ, ਧੋਖਾ ਵੇਖੋ। ਵਾਹ ਅਲਾਮਾ ਇਕਬਾਲ ਤੇਰੀ ਜੁੱਤੀ ਨੂੰ ਚੁੰਮਾ, ਅੱਲਾ ਦੀ ਕਸਮ ਅਲਾਮਾ ਸਾਹਿਬ ਨੇ ਹੱਦ ਮੁਕਾ ਦਿੱਤੀ। ਫਰਮਾਨੇ ਨੇ ਯਹ ਮੁੱਲਾ ਸ਼ੈਤਾਨ ਕੋ ਵੀ ਵਰਗਲਾ ਕੇ ਵੇਚ ਦਿੱਤਾ। ਜਿਹਨੂੰ ਸਮਝ ਨਹੀਂ ਆਉਂਦੀ ਅੱਲਾ ਦੀ ਕਣਕ ਤਬਾਹ ਨਾ ਕਰੇ। ਹੈਲੋ, ਯਹ ਮੁੱਲਾ ਸ਼ੈਤਾਨ ਕੋ ਵੀ ਵਰਗਲਾ ਕੇ ਵੇਚ ਦਿੱਤਾ। ਕਿਸੇ ਪੁੱਛਿਆ ਲਾਮਾ ਵੇਚਿਆ ਕਿਉਂ ਨਹੀਂ ਆਂਦਾ, ਉਸ ਕੀ ਖੁਸ਼ਬਖਤੀ ਹੈ ਵੋ ਸਾਹਮਣੇ ਆਤਾ ਨਹੀਂ। ਤਕਬੀਰ, ਨਾਰਾ ਰਿਸਾਲਾ, ਨਾਰਾ ਹੈਦਰੀ, ਉਲਮਾ ਅਹਲੇ ਸੁਨਨਾ। ਮੈਂ ਜਿਹੜੀ ਗੱਲ ਜਨਾਬ ਨੂੰ ਹੁਣ ਦੱਸਣਾ ਚਾਹੁੰਦਾ ਉਹ ਇਹ ਵੇ ਕਿ ਜਦੋਂ ਅੱਲਾ ਦੇ ਪਿਆਰੇ ਦਾ ਇਹਤਰਾਮ ਕਰੀਏ ਤੇ ਇੰਨਾ ਮੁਕਾਮ ਲੱਭਦਾ ਤੇ ਉਹ ਬੰਦੇ ਕਿੱਡੇ ਕਾਬਲੇ ਇੱਜ਼ਤ ਹੋਣਗੇ, ਕਿੱਡੇ ਕਾਬਲੇ ਇਹਤਰਾਮ ਹੋਣਗੇ, ਜਿਹੜੇ ਬੰਦਿਆਂ ਨੂੰ ਅੱਲਾ ਦਰੂਦ ਦੇ ਵਿੱਚ ਰੱਖਿਆ ਤੇ ਫਿਰ ਦਰੂਦ ਨੂੰ ਨਮਾਜ਼ ਦੇ ਵਿੱਚ ਰੱਖਿਆ। ਬੋਲੋ ਯਾਰ, ਆਖੋ ਸੁਭਾਨ ਅੱਲਾਹ। ਅਸਾਂ ਜਦੋਂ ਨਮਾਜ਼ ਪੜ੍ਹਦੇ ਹਾਂ ਤੇ ਨਮਾਜ਼ ਵਿੱਚ ਅਸਾਂ ਇੱਕ ਦਰੂਦ ਪੜ੍ਹਦੇ ਹਾਂ ਜਿਸ ਦਰੂਦ ਦਾ ਨਾਂ ਹੈ ਦਰੂਦੇ। ਬੋਲੋ ਦਰੂਦੇ, ਇਹ ਸਾਡਾ ਸਾਂਝਾ ਦਰੂਦ ਹੈ। ਕਿਹੜਾ ਦਰੂਦ ਹੈ? ਕਈ ਬੰਦਿਆਂ ਨੂੰ ਬੜਾ ਸ਼ੌਕ ਹੁੰਦਾ ਕਿ ਮੌਲਵੀ ਹੋਵੇ, ਅੱਲਾ ਕਰੇ ਸਾਂਝਾ। ਆ ਸਾਂਝਿਆਂ ਦਾ ਬੜਾ ਬੰਦਿਆਂ ਨੂੰ ਸ਼ੌਕ ਹੈ ਕਿ ਮਾਸ਼ਾ ਅੱਲਾ ਐਸਾ ਮੌਲਵੀ ਹੋਵੇ ਜਿਹੜਾ ਸਾਰਿਆਂ ਦਾ ਸਾਂਝਾ ਹੋਵੇ, ਸਾਂਝਾ। ਮੈਂ ਆਨਾ ਸਾਂਝੀ ਔਲਾਦ ਵਾਰੇ ਨਹੀਂ ਖਾਂਦੀ ਤੇ ਸਾਂਝਾ ਮੌਲਵੀ ਚੰਗਾ ਨਹੀਂ ਜੇ। ਆ ਜਿਹੜੇ ਮੌਲਵੀ ਮਸਲਕ ਬਦਲਾਉਂਦੇ, ਇਹਨਾਂ ਵੀ ਪਹਿਲੇ ਮੈਂ ਹਨਫੀ ਥਾ, ਅਬ ਮੈਂ ਜਾਫਰੀ ਹੂੰ। ਤੇ ਬੰਦੇ ਬੜੇ ਰਾਜ਼ੀ ਹੁੰਦੇ ਨੇ ਵੀ ਤੁਹਾਡਾ ਸਾਡੇ ਵੱਲ ਪਿਆ ਪੜਦਾ। ਰਾਜ਼ੀ ਨਾ ਹੋਵੋ, ਜਿਹੜਾ ਪਿਛਲਿਆਂ ਨੂੰ ਤਾਰ ਕੇ ਨਹੀਂ ਆਇਆ ਤੁਹਾਨੂੰ ਵੀ ਨਹੀਂ ਤਾਰਦਾ। ਇਹਦਾ ਤੇ ਕੰਮ ਨਹੀਂ ਚੱਲਿਆ ਵਿਚਾਰੇ ਦਾ, ਤਾਂ ਇੱਧਰ ਆ ਗਿਆ ਤੇ ਤੁਸੀਂ ਐਵੇਂ ਰਾਜ਼ੀ ਪਏ ਹੁੰਦੇ ਹੋ ਵੀ ਤੁਹਾਡਾ ਸੀ ਤੇ ਸਾਡੇ ਕੋਲ ਆ ਗਿਆ, ਤੇ ਜਾ ਅਸਾਂ ਰਾਜ਼ੀ ਹੋਈਏ ਵੀ ਸੀ ਜਾਫਰੀਆਂ ਦਾ ਤੇ ਆ ਗਿਆ ਹਨਫੀਆਂ ਕੋਲ, ਤੇ ਰਾਜ਼ੀ ਤੁਸੀਂ ਹਨਫੀ ਵੀ ਨਾ ਹੋਵੋ, ਜਿਹੜਾ ਪਿਛਲਿਆਂ ਨੂੰ ਨਹੀਂ ਤਾਰ ਕੇ ਆਇਆ ਤੁਹਾਨੂੰ ਵੀ ਨਹੀਂ ਤਾਰਦਾ, ਸਾਂਝਾ। ਬੋਲੋ ਦੁਸ਼ਮਨੋ, ਬੋਲੋ ਬਿਲਕੁਲ। ਜਦੋਂ ਤੱਕ ਜੇਲ੍ਹ ਨਾ ਜਾਵਾਂ ਐਵੇਂ ਕਹਿੰਦੇ ਰਹੇ ਹੋ, ਚੁੱਕੋ ਹੋਰ ਮੈਨੂੰ। ਇਹ ਤੇ ਅੱਲਾ ਮੈਨੂੰ ਥੋੜ੍ਹੀ ਜਿਹੀ ਸਮਝ ਦਿੱਤੀ ਹੈ, ਮੈਂ ਤੇਰਾ ਚੁੱਕ ਚੁਕਾ ਚ ਆਉਂਦਾ ਨਹੀਂ। ਵਾਹ ਮਦੀਨੇ ਵਾਲਿਆ, ਤੇਰੀ ਅਜ਼ਮਤ ਤੋਂ ਸਦਕੇ ਜਾਵਾਂ। ਅਜ਼ੀਜ਼ਾਂ ਨੇ ਗਿਰਾਮੀ, ਅੱਲਾ ਜੀ ਨੂੰ ਹਦਾਇਤ ਦੇਵੇ, ਅੱਲਾ ਜੀ ਨੂੰ ਤੌਫੀਕ ਅਤਾ ਕਰੇ। ਨਮਾਜ਼ ਪੜ੍ਹਦਾ, ਨਮਾਜ਼ ਦੇ ਅੰਦਰ ਇੱਕ ਦਰੂਦ ਪੜ੍ਹਦਾ ਜਿਸ ਦਰੂਦ ਦਾ ਨਾਂ ਹੈ ਦਰੂਦੇ। ਬੋਲੋ, ਇਹ ਸਾਡਾ ਸਾਂਝਾ ਦਰੂਦ ਹੈ। ਹੱਥ ਪਿਆ ਬੰਨਾ, ਨਿਹਾਇਤ ਅਕੀਦਤ ਨਾਲ ਗੱਲਾਂ ਸਮਝੋ। ਇਹਦੇ ਵਿੱਚ ਇੱਕ ਦੋ ਨੁਕਾਤ ਨੇ ਇਲਮੀ। ਇਹ ਦਰੂਦ 73 ਫਿਰਕਾ ਜਿਹੜਾ ਮਜ਼ਹਬੇ ਇਸਲਾਮ ਨਾਲ ਤਲਕ ਰੱਖਦਾ, ਕਲਮਾ ਸਾਈਆਂ ਦਾ ਪੜ੍ਹਦਾ, ਉਹ ਇਹ ਦਰੂਦ ਇਬਰਾਹੀਮੀ ਨਮਾਜ਼ ਵਿੱਚ ਪੜ੍ਹਦਾ।
ਸਾਰੇ ਮੁਸਲਮਾਨ ਆ, ਹਜ਼ੂਰ ਦਾ ਕਲਮਾ ਪੜ੍ਹਨੇ ਆ। ਜੰਨਤ ਏਡੀ ਛੋਟੀ ਨਹੀਂ ਵੀ ਜਿੱਥੇ ਇਹ ਸਿਰਫ ਅਸੀਂ ਜਾਣਾ ਹੈ। ਬੰਦੇ ਕਹੀ ਜਾਂਦੇ ਨੇ ਜੰਨਤ ਮਾਸ਼ਾਲਾ ਇਹ ਇੰਨੀ ਕਿ ਵੀ ਜਿੱਥੇ ਅਸਾਂ ਜਾਣਾ ਹੈ। ਮੁਲਾਜ਼ਮ ਹੁਸੈਨ ਡੋਗਰ ਆਂਦਾ ਜੰਨਤ ਛੋਟੀ ਨਹੀਂ ਬਹੁਤ ਵੱਡੀ ਏ। ਅੱਲਾ ਕਰੇ ਸਾਰੀ ਹਜ਼ੂਰ ਦੀ ਉਮਤ ਇਕੱਠੀ ਹੋ ਜਾਏ ਜਿਵੇਂ ਇੱਥੇ ਇਕੱਠੇ ਰਹਿੰਦੇ ਹਾਂ, ਕਿਆਮਤ ਵਾਲੇ ਦਿਨ ਮੁਹੰਮਦ ਦੀ ਜੰਨਤ ਵਿੱਚ ਵੀ ਇਕੱਠੇ ਹੋ ਜਾਏ। ਤਵੱਜਾ ਨਾਲ ਸੁਣ, ਦਰੂਦ ਇਬਰਾਹੀਮੀ ਅਸਾਂ ਪੜ੍ਹਨੇ ਆ ਨਮਾਜ਼ ਵਿੱਚ। ਕਿਸੇ ਮੁਸਲਮਾਨ ਦੀ ਨਮਾਜ਼ ਮੁਕੰਮਲ ਨਹੀਂ ਜਦ ਤੱਕ ਨਮਾਜ਼ ਵਿੱਚ ਦਰੂਦ ਇਬਰਾਹੀਮੀ ਨਾ ਪੜ੍ਹੇ। ਭਾਵੇਂ ਕੋਈ ਇੱਥੇ ਹੱਥ ਬੰਨ ਕੇ ਪੜ੍ਹਦਾ ਤੇ ਦਰੂਦ ਇਬਰਾਹੀਮੀ ਪੜ੍ਹਦਾ, ਕੋਈ ਇੱਥੇ ਪੜ੍ਹਦਾ ਤੇ ਪੜ੍ਹਦਾ, ਕੋਈ ਮੁਸਲਮਾਨ ਇੰਜ ਕਰਕੇ ਪੜ੍ਹਦਾ ਤੇ ਪੜ੍ਹਦਾ, ਜਿਹੜਾ ਮੁਸਲਮਾਨ ਹੈ ਕਲਮਾ ਨਬੀ ਦਾ ਪੜ੍ਹਦਾ, ਨਮਾਜ਼ ਪੜ੍ਹਦਾ ਤੇ ਜਿਸ ਹਾਲਤ ਵਿੱਚ ਪੜ੍ਹਦਾ ਉਹ ਨਮਾਜ਼ ਵਿੱਚ ਦਰੂਦ ਪੜ੍ਹਦਾ, ਉਸ ਦਰੂਦ ਦਾ ਨਾਂ ਹੈ ਦਰੂਦ ਇਬਰਾਹੀਮੀ। ਮੇਰਾ ਖਿਆਲ ਹੈ ਇਸ ਮਹਿਫਲ ਵਿੱਚ ਜਿਹੜਾ ਨਿੱਕਾ ਬੱਚਾ ਹੈ ਉਹ ਵੀ ਮੇਰੀ ਗੱਲ 'ਤੇ ਇਤਰਾਜ਼ ਨਹੀਂ ਕਰੇਗਾ, ਗੱਲ ਏਡੀ ਮਜ਼ਬੂਤ ਹੈ। ਹੁਣ ਮੇਰੀ ਉਹ ਗੱਲ ਸਮਝੋ ਜਿਹੜੀ ਵਾਸਤੇ ਮੈਂ ਪਿਛਲਾ ਸਾਰਾ ਇਹ ਬੁਨਿਆਦ ਰੱਖੀ ਹੈ ਕਿ ਆ ਇੱਕ ਗੱਲ ਮੈਂ ਜਨਾਬ ਨੂੰ ਸਮਝਾ ਲਵਾਂ ਅੱਲਾ ਰਸੂਲ ਦੀ ਤੋਫੀਕ ਨਾਲ। ਦਰੂਦ ਇਬਰਾਹੀਮੀ ਦਾ ਮਾਨਾ ਕੀ ਏ, ਇਹਦਾ ਮਕਸਦ ਕੀ ਏ, ਇਹਦਾ ਮਫਹੂਮ ਕੀ ਏ, ਇਹਦਾ ਲੁੱਬੇ ਲੁਬਾਬ ਕੀ ਏ, ਕਿਹੜੀ ਗੱਲ ਏ ਜਿਹੜੀ ਬੰਦਾ ਆਪਣੇ ਰੱਬ ਨਾਲ ਪਿਆ ਕਰਦਾ। ਮੈਂ ਪੰਜਾਬੀ ਜ਼ੁਬਾਨ ਵਿੱਚ ਤੈਨੂੰ ਦਰੂਦ ਇਬਰਾਹੀਮੀ ਦਾ ਮਫਹੂਮ ਲੱਗਿਆ ਸੁਣਾਉਣ। ਦਰੂਦ ਇਬਰਾਹੀਮੀ ਪੜ੍ਹ ਕੇ ਅਸੀਂ ਅੱਲਾ ਦੀ ਬਾਰਗਾਹ 'ਚ ਦੁਆ ਕਰਨੀ ਆ ਕਿ ਐ ਅੱਲਾ ਰਹਿਮਤਾਂ ਤੇ ਬਰਕਤਾਂ ਦੀ ਬਾਰਿਸ਼ ਨਾਜ਼ਲ ਕਰ ਮੁਹੰਮਦ ਉੱਤੇ ਔਰ ਮੁਹੰਮਦ ਦੀ ਆਲ ਉੱਤੇ। ਉੱਚੀ ਬੋਲੋ ਯਾਰ, ਚੰਗੀ ਗੱਲ ਤੇ ਬੋਲਿਆ ਕਰੋ। ਰਹਿਮਤਾਂ ਤੇ ਬਰਕਤਾਂ ਦੀ ਬਾਰਿਸ਼ ਨਾਜ਼ਲ ਕਰ ਮੁਹੰਮਦ ਉੱਤੇ ਔਰ ਮੁਹੰਮਦ ਦੀ ਆਲ ਉੱਤੇ। ਇੰਜ ਰਹਿਮਤਾਂ ਬਰਕਤਾਂ ਦੀ ਬਾਰਿਸ਼ ਨਾਜ਼ਲ ਕਰ ਜਿਵੇਂ ਜਨਾਬ ਇਬਰਾਹੀਮ ਤੇ ਉਹਦੀ ਆਲ ਉੱਤੇ ਕੀਤੀਆਂ। ਬਸ ਤਕਰੀਰ ਜਾਵੇ ਮੁੱਕ, ਦਰੂਦੋ ਸਲਾਮ ਪੜ੍ਹੋ, ਖੈਰ ਖਰੀਅਤ ਨਾਲ ਦਰੂਦ ਪੜ੍ਹਦਿਆਂ ਆ ਗੁਜ਼ਰ ਜਾਓ ਤੇ ਸੁਬਾ ਜਿਹੜਾ ਤੁਹਾਡੇ ਪਸੰਦ ਦਾ ਆਲਮੇ ਦੀਨ ਹੋਵੇ ਉਹਦੀ ਬਾਰਗਾਹ ਜਾ ਕੇ ਸਵਾਲ ਕਰੋ ਵੀ ਰਾਤੀ ਮੁਲਾਜ਼ਮ ਹੁਸੈਨ ਆਇਆ ਸੀ, ਉਹ ਨਿੱਕਾ ਮੌਲਵੀ ਹੈ ਸੁਨੀਆਂ ਦਾ, ਉਸ ਗੱਲ ਕੀਤੀ ਹੈ ਵੀ ਦਰੂਦ ਪੜਿਆ ਜਾਂਦਾ ਦੋ ਘਰਾਂ 'ਤੇ, ਇੱਕ ਮੁਹੰਮਦ 'ਤੇ ਉਹਦੀ ਆਲ 'ਤੇ, ਇੱਕ ਹਜ਼ਰਤ ਇਬਰਾਹੀਮ 'ਤੇ ਉਹਦੀ ਆਲ 'ਤੇ। ਅਤੇ ਕਿਬਲਾ ਸਾਹਿਬ ਅਸੀਂ ਹੁਣ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਆਲੇ ਮੁਹੰਮਦ ਵਿੱਚ ਕਿਹੜੇ ਬੰਦੇ ਨੇ ਜਿਨ੍ਹਾਂ 'ਤੇ ਦਰੂਦ ਪੜਿਆ ਜਾਂਦਾ। ਨਾ ਬੋਲੀ ਚੰਗੀ ਗੱਲ ਤੇ ਨਾ ਬੋਲੀ, ਵੇਖੀ ਕੋਈ ਆਖੇ ਵੀ ਬਰੇਲਵੀ ਵੀ ਅੱਜ ਨੁਕਤੇ ਤੇ ਬੋਲ ਪਿਆ। ਗੱਲ ਵੱਧਦੀ ਹੈ ਕਿ ਨਹੀਂ, ਪਰੋ ਪੰਚਾਇਤ ਦੀ ਹੈ ਕਿ ਨਹੀਂ, ਇਲਮ ਵਾਲਾ ਬੰਦਾ ਲੈ ਇਲਮੀ ਗੱਲ ਪਿਆ ਕਰਨਾ। ਬਈ ਨਮਾਜ਼ ਵਿੱਚ ਜਿਹੜਾ ਮੁਹੰਮਦ ਤੇ ਉਹਦੀ ਆਲ ਤੇ ਦਰੂਦ ਪੜਿਆ ਜਾਂਦਾ, ਆਲੇ ਮੁਹੰਮਦ ਵਿੱਚ ਕਿਹੜੇ ਬੰਦੇ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ, ਕਿਹੜੀਆਂ ਹਸਤੀਆਂ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ, ਕਿਹੜੇ ਬਾਇਜ਼ਤ ਲੋਕ ਨੇ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ, ਕਬਰ ਮਸਜਿਦ ਮੇ ਹੈ, ਉਸਕੇ ਬਾਅਦ ਮੈਂ ਵੀ ਇਸੀ ਕਲੋਨੀ ਕਾ ਇਮਾਮ ਹੂੰ। ਤੂੰ ਅੱਲਾ ਕਰੇ 80 ਸਾਲ ਇਮਾਮ ਰਹਿ, ਪਰ 40 ਸਾਲਾਂ ਵਿੱਚ ਤੂੰ ਜੁਮੇ ਦੇ ਅੰਦਰ ਬੰਦਿਆਂ ਨੂੰ ਕਿੱਕਰ ਦੇ ਸੁਹਾਜਣੇ ਦੀ ਮੁਸਵਾਕ ਦੱਸੀ ਏ, ਕੱਪੜੇ ਪਾਉਣ ਦਾ ਤਰੀਕਾ ਦੱਸਿਆ ਵੀ ਇਹ ਇੱਥੇ ਹੋਵੇ ਕੰਮ, ਜੇ ਥੱਲੇ ਹੋਇਆ ਤੇ ਸਿਗਨਲ ਨਹੀਂ ਆਣੇ। ਅੱਛਾ ਤੂੰ ਦਾੜੀ ਮੁਬਾਰਕ ਦੱਸੀ ਏ, 40 ਸਾਲਾਂ ਦੇ ਅੰਦਰ ਤੂੰ ਕੁਰਬਾਨੀ ਦੇ ਬੱਕਰੇ ਦਾ ਕੱਦ ਦੱਸਿਆ, ਡੋਗਰ ਹੱਥ ਬੰਨ ਕੇ ਮਿੰਨਤ ਪਿਆ ਕਰਦਾ, ਕਿਸੇ ਜੁਮੇ ਤੇ ਬੰਦਿਆਂ ਨੂੰ ਦੱਸ ਕਿ ਆਲੇ ਮੁਹੰਮਦ ਵਿੱਚ ਬੰਦੇ ਕਿਹੜੇ ਨੇ।
ਇਹ ਨਾ ਲਤੀਫਾ ਹੀ ਨਾ ਹਿੱਟ ਹੀ ਉਹਦੀ ਮਾਂ ਤੇ ਲਾਨਤ ਜਿਹੜਾ ਹਿੱਟ ਕਰੇ ਅੱਲਾ ਕਰੇ ਉਹ ਖਨਜ਼ੀਰ ਹੋ ਕੇ ਮਰੇ ਜਿਹੜਾ ਫਿਰਕਾ ਵਾਰੀਅਤ ਫੈਲਾਵੇ ਨਾ ਫਿਰਕਾ ਵਾਰੀਅਤ ਨਾ ਹਿੱਟ ਮਸਲੇ ਦੀ ਗੱਲ ਏ ਦਰੂਦ ਇਬਰਾਹੀਮੀ ਦੇ ਵਿੱਚੋਂ ਪਿਆ ਪੜਨਾ ਪਹਿਲਾ ਦਰੂਦ ਹੈ ਮੁਹੰਮਦ ਦੀ ਉਹਦੀ ਆਲ ਤੇ ਤੇ ਮੌਲਾਨਾ ਪਗੜੀ ਦਾ ਤਰੀਕਾ ਦੱਸਣਾ ਮੁੱਛਾਂ ਕਤਰਾਉਣ ਦਾ ਤਰੀਕਾ ਦੱਸਣਾ ਦਾੜੀ ਮੁਬਾਰਕ ਦੱਸਣਾ ਹੱਥ ਪਿਆ ਬੰਨਣਾ ਕਿਸੇ ਜੁਮੇ ਤੇ ਆ ਕੇ ਹਜ਼ਰਾਤ ਆਜ ਮੇਰੇ ਜੁਮੇ ਕਾ ਮੌਜੂ ਹੈ ਮੈਂ ਆਪਕੋ ਬਤਾਨਾ ਚਾਹਤਾ ਹੂੰ ਕਿ ਆਲੇ ਮੁਹੰਮਦ ਪੇ ਜੋ ਦਰੂਦ ਪੜਾ ਜਾਤਾ ਹੈ ਵੋ ਕੌਣ ਸੇ ਬਾਇੱਜ਼ਤ ਲੋਕ ਹੈ ਜਿਨ ਪੇ ਦਰੂਦ ਪੜਾ ਜਾਤਾ ਹੈ 40 ਸਾਲ ਹੋ ਗਏ ਨੇ ਨਮਾਜ਼ ਵਿੱਚ ਪੜੀ ਵੀ ਜਾਂਦਾ ਤੇ ਦੱਬੀ ਘੁੱਟੀ ਵੀ ਜਾਂਦਾ ਮੇਰਾ ਦਿਲ ਆਉਂਦਾ ਵੀ 33 ਪਿਆਲੀ ਚਾਹ ਦੀ ਹੋਵੇ ਨਾ ਬੰਦਿਆਂ ਦੇ ਉੱਤੇ ਡੋਲਾ ਜਿਹੜੇ ਨਹੀਂ ਬੋਲਦੇ ਬੋਲੋ ਆਖੋ ਸੁਭਾਨ ਅੱਲਾਹ ਸੁਭਾਨ ਬਹੁਤ ਅੱਛੇ ਜੀ ਮਾਸ਼ਾ ਅੱਲਾਹ ਬਹੁਤ ਹੀ ਅੱਛੇ ਅਜ਼ੀਜ਼ਾਂ ਨੇ ਗ੍ਰਾਮੀ ਮੈਂ ਤਮਾਮ ਮੁਸਲਮਾਨਾਂ ਦੀ ਬਾਰਗਾਹ ਦੇ ਅੰਦਰ ਹੱਥ ਬੰਨ ਕੇ ਪਿਆਨਾ ਆਓ ਮੈਂ ਦੱਸਾਂ ਹੁਸੈਨ ਬਾਦਸ਼ਾਹ ਦਾ ਨੌਕਰ ਮੁਲਾਜ਼ਮ ਹੁਸੈਨ ਹੁਸੈਨ ਬਾਦਸ਼ਾਹ ਸਰਕਾਰ ਦਾ ਸਭ ਤੋਂ ਛੋਟਾ ਨੌਕਰ ਜਦੋਂ ਮੈਂ ਹੁਸੈਨ ਬਾਦਸ਼ਾਹ ਦੇ ਔਰ ਦੋਸਤਾਂ ਸਲਤਨਤ ਨੂੰ ਵੇਨਾ ਮਹੀਨੋ ਦੀਨ ਚਿਸ਼ਤੀ ਵੀ ਨੌਕਰਾਂ ਦੀ ਕਤਾਰ ਵਿੱਚ ਖਲੋਤਾ ਹੈ ਦਾਤਾ ਅਲੀ ਹਜਵੇਰੀ ਵੀ ਨੌਕਰਾਂ ਦੀ ਕਤਾਰ ਵਿੱਚ ਖਲੋਤਾ ਹੈ ਹਜ਼ਰਤ ਬਾਬਾ ਫਰੀਦ ਵੀ ਨੌਕਰਾਂ ਦੀ ਕਤਾਰ ਵਿੱਚ ਖਲੋਤਾ ਹੈ ਬੂ ਅਲੀ ਕਲੰਦਰ ਵੀ ਨੌਕਰਾਂ ਦੀ ਕਤਾਰ ਵਿੱਚ ਖਲੋਤਾ ਹੈ ਮੈਂ ਹੁਸੈਨ ਬਾਦਸ਼ਾਹ ਦਾ ਸਭ ਤੋਂ ਨਿੱਕਾ ਨੌਕਰ ਹੋ ਕੇ ਬਾਂਹ ਖੜੀ ਕਰਕੇ ਮਜਮੇ ਦੇ ਸਾਹਮਣੇ ਬਾ ਇੱਜ਼ਤ ਲੋਕਾਂ ਦੇ ਸਾਹਮਣੇ ਇਮਾਮ ਉਲ ਅੰਬੀਆ ਸਰਕਾਰੇ ਮਦੀਨਾ ਸੱਲੱਲਾਹੁ ਅਲੈਹਿ ਵਸੱਲਮ ਦੇ ਸੱਚੇ ਆਸ਼ਕਾਂ ਦੇ ਸਾਹਮਣੇ ਵੰਡ ਪਿਆ ਕਰਨਾ ਕਿ ਪਹਿਲਾ ਦਰੂਦ ਪੜਿਆ ਜਾਂਦਾ ਮੁਹੰਮਦ ਤੇ ਉਹਦੀ ਆਲ ਤੇ ਆਲੇ ਮੁਹੰਮਦ ਵਿੱਚ ਕਿਹੜੇ ਬੰਦੇ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ ਹੈ ਕਿਹੜੀਆਂ ਹਸਤੀਆਂ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ ਹੈ ਕਿਹੜੇ ਬਾਇੱਜ਼ਤ ਲੋਕ ਨੇ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ ਹੈ ਕਿਹੜਾ ਉਹ ਪਾਕ ਖਾਨਦਾਨ ਹੈ ਜਿਨ੍ਹਾਂ ਤੇ ਦਰੂਦ ਪੜਿਆ ਜਾਂਦਾ ਹੈ ਆ ਮੈਂ ਦੱਸਾਂ ਇਹਤਰਾਮਨ ਹੱਥ ਬੰਨ ਕੇ ਦੱਸਾਂ ਤਾਂ ਕਿ ਮੇਰੀ ਅਕੀਦਤ ਤੇ ਇਹਤਰਾਮ ਸਾਈਆਂ ਦੀ ਬਾਰਗਾਹ ਵਿੱਚ ਕਬੂਲ ਹੋ ਜਾਏ ਪਾਕ ਮੁਹੰਮਦ ਦੇ ਮੁਸਤਫਾ ਤੇ ਪੜਿਆ ਜਾਂਦਾ ਹੈ ਅਲੀ ਉਲ ਮੁਰਤਜ਼ਾ ਤੇ ਪੜਿਆ ਜਾਂਦਾ ਹੈ ਜੰਨਤ ਦੀ ਵਾਰਸ ਬੀਬੀ ਜਨਾਬੇ ਫਾਤਿਮਾ ਤੁਜ਼ਹਰਾ ਸਲਾਮੁਲਾ ਅਲੈਹਾ ਤੇ ਦਰੂਦ ਪੜਿਆ ਜਾਂਦਾ ਹੈ ਮੌਲਾ ਹਸਨ ਤੇ ਪੜਿਆ ਜਾਂਦਾ ਹੈ ਮੌਲਾ ਹੁਸੈਨ ਤੇ ਪੜਿਆ ਜਾਂਦਾ ਹੈ ਮੁਕਦੀ ਗੱਲ ਕਰਾਂ 1400 ਸਾਲ ਬਾਅਦ ਜਿਹੜਾ ਸਹੀ ਸੈਯਦ ਅੱਜ ਇਸ ਵੇਲੇ ਸਾਡੇ ਮਜਮੇ ਦੇ ਵਿੱਚ ਬੈਠਾ ਹੈ ਉਦੋਂ ਤੱਕ ਕਿਸੇ ਦੀ ਨਮਾਜ਼ ਮੁਕੰਮਲ ਹੋ ਹੀ ਨਹੀਂ ਸਕਦੀ ਜਦ ਤੱਕ ਉਸ ਸੈਯਦ ਦੀ ਜ਼ਾਤ ਉੱਤੇ ਨਮਾਜ਼ ਵਿੱਚ ਦਰੂਦ ਨਾ ਪੜ ਲਈਏ ਇਹ ਮੈਂ ਬਾਬੇ ਸ਼ਬੀਰ ਸ਼ਾਹ ਹੋਰਾਂ ਨੂੰ ਸਲਾਮ ਤਾਂ ਕੀਤਾ ਵੀ ਅੱਲਾ ਕਰੇ ਉਹਦੀ ਸੁਰਤ ਹੀ ਬੰਦੇ ਬੋਲ ਪੈਣ ਮੇਰੇ ਅਕੀਦੇ ਚੈੱਕ ਕਰਨ ਦੀ ਜ਼ਰੂਰਤ ਨਹੀਂ ਵੀ ਡੋਗਰ ਦਾ ਕੀ ਅਕੀਦਾ ਮੈਂ ਬਾਬੇ ਸ਼ਬੀਰ ਸ਼ਾਹ ਦਾ ਸ਼ਾਗਿਰਦ ਹਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਮੇਰਾ ਕੀ ਅਕੀਦਾ ਆ ਕਈ ਬੰਦੇ ਹੁੰਦੇ ਨੇ ਨਾ ਤਕਰੀਰ ਜਿਹੜੇ ਮੌਲਵੀ ਜੀ ਨਾਲ ਫੱਬੇ ਆਉਂਦਾ ਵਿੱਚੋਂ ਮੌਲਵੀ ਡੋਗਰ ਉੱਧਰ ਹੀ ਮੈਂ ਤੇਰੇ ਵੱਲ ਮੁੰਡਾ ਵਿਆਹਣਾ ਮੈਂ ਜਿੱਦਣਾ ਠੀਕ ਹਾਂ ਵਾਹ ਮਦੀਨੇ ਵਾਲਿਆ ਤੇਰੀ ਅਜ਼ਮਤ ਤੋਂ ਸਦਕੇ ਜਾਵਾਂ 1400 ਸਾਲ ਬਾਅਦ ਜਿਹੜਾ ਸਹੀ ਸੈਯਦ ਇਸ ਵੇਲੇ 12 ਅਪ੍ਰੈਲ ਨੂੰ ਆ ਜਿਹੜੀ ਈਸਾਈਆਂ ਦੇ ਜ਼ਿਕਰ ਦੀ ਮਹਿਫਲੇ ਪਾਕ ਪਈ ਹੁੰਦੀ ਏ ਜਿਹੜਾ ਸੈਯਦ ਇਸ ਮਜਮੇ ਦੇ ਵਿੱਚ ਬੈਠਾ
شرط ہے سید سید اولاد فاطمہ تو زہرا ہے. ਉਦੋਂ ਤੱਕ ਕਿਸੇ ਦੀ ਨਮਾਜ਼ ਮੁਕੰਮਲ ਨਹੀਂ ਹੁੰਦੀ ਜਦ ਤੱਕ ਉਸ ਸੈਯਦ ਉੱਤੇ ਨਮਾਜ਼ ਵਿੱਚ ਦਰੂਦ ਨਾ ਪੜ ਲਵੇ. ਬਹੁਤ ਬੜਾ ਜੁਮਲਾ ਹੈ. ਹੁਣ ਮੇਰੇ ਕੋਲੋਂ ਸਾਰਾ ਮਜਮਾ ਜ਼ਰਾ ਹੁਕਮਨ ਪੁੱਛ ਲਵੇ, ਜੇ ਬੰਦੇ ਹੁਕਮ ਕਰ ਛੱਡਦੇ, ਹੁਕਮਨ ਹੀ ਕਹਿ ਛੱਡੇ ਵੀ ਡੋਗਰਾ ਵੰਡ ਕਰ ਵੀ ਸੈਯਦ ਕੌਣ ਹੈ. ਮੈਂ ਫਿਰ ਦੋਵੇਂ ਹੱਥ ਖੜੇ ਕਰਕੇ ਵੰਡ ਪਿਆ ਕਰਨਾ. ਮੌਲਾ ਅਲੀ ਸ਼ਹਿਨ ਸ਼ਾਹੇ ਵਿਲਾਇਤ, ਹਜ਼ਰਤ ਮੌਲਾ ਅਲੀ ਅਲੈ ਇਸਲਾਮ ਸ਼ਹਿਨ ਸ਼ਾਹੇ ਵਿਲਾਇਤ ਮੁਰਸ਼ਦ ਅਲੀ ਪਾਕ ਦੇ 18 ਪੁੱਤਰ ਨੇ ਜਾਂ 14 ਪੁੱਤਰ ਨੇ? 18 ਦੀ ਔਲਾਦ ਦੁਨੀਆ ਦੇ ਅੰਦਰ ਸੈਯਦ ਨਹੀਂ ਅਖਵਾਉਂਦੀ. ਨਵੀਂ ਗੱਲ ਤੇ ਬੋਲ ਪਿਆ ਕਰੋ, ਤੁਹਾਡੀ ਮਿਹਰਬਾਨੀ ਹੈ, ਬੋਲਿਆ ਕਰੋ. ਐਨੂ ਹਲਾਈਓ ਯਾਰ, ਜੇ ਸੂਰਤ ਯਾਸੀਨ ਪੜ੍ਹੀ ਜੇ ਬਿਲਕੁਲ ਨੇੜੇ ਲੱਗਿਆ ਹੋਵੇ ਕੰਮ ਤੇ. ਇਹ ਤੇ ਘਰੋਂ ਆਇਆ ਸੀ ਨਾ ਅੰਮੀ ਨੂੰ ਕਹਿ ਕੇ ਵੀ ਮੈਂ ਡੋਗਰ ਵੇਖਣਾ ਤੇ ਕੋਲੋਂ ਬਹਿ ਕੇ ਵੇਖਣਾ. ਇਹ ਵਿਚਾਰੇ ਨੇ ਸੁਣਨਾ ਨਹੀਂ, ਇਹਨੇ ਤੇ ਡੋਗਰ ਬੰਦੇ ਵੇਖਣਾ ਨਾ ਚਾਹੁੰਦੇ ਨੇ ਮੈਨੂੰ. ਹਾਂ ਅੱਲਾ ਦੀ ਕਸਮ, ਬੰਦੇ ਵੇਖਦੇ ਡੋਗਰ ਵੇਖਣਾ, ਉਹ ਸਮਝਦੇ ਵੀ ਸ਼ਾਇਦ ਡੋਗਰ ਮੌਲਵੀ ਦੇ ਸਿੰਘ ਹੋਣਗੇ. ਨਵੀਂ ਗੱਲ ਹੈ ਨਾ, ਡੋਗਰ ਮੁਲਾਜ਼ਮ ਹੁਸੈਨ ਡੋਗਰ. ਹਾਲਾਂਕਿ ਮੈਂ ਚਿਸ਼ਤੀ ਨਿਜ਼ਾਮੀ ਹਾਂ ਸਿਲਸਿਲੇ ਦੇ ਹਿਸਾਬ ਨਾਲ. ਮੈਂ ਜੇ ਸੈਯਦ ਬਾਦਸ਼ਾਹ ਦਾ ਨੌਕਰ ਹਾਂ, ਸਾਡਾ ਸਿਲਸਿਲਾ ਚਿਸ਼ਤੀ ਨਿਜ਼ਾਮੀ ਫਰੀਦੀ ਹੈ. ਮੈਂ ਹਮੇਸ਼ਾ ਡੋਗਰ ਲਿਖਾਇਆ ਕੰਪਨੀ ਦੀ ਮਸ਼ਹੂਰੀ ਵਾਸਤੇ, ਵੀ ਤਾਂ ਕਿ ਬੰਦੇ ਆਉਂਦੇ ਨੇ ਵੀ ਡੋਗਰਾਂ ਦਾ ਇੱਧਰ ਕੀ ਕੰਮ ਹੈ. ਅਸੀਂ ਆਨੇ ਅਲਹਮਦੁਲਿਲਾ, ਅਸੀਂ ਮੌਲਵੀ ਵੀ ਹਾਂ. ਕੋਈ ਸਮਝ ਆ ਰਹੀ ਹੈ ਗੱਲ ਦੀ? ਮੌਲਾ ਅਲੀ ਸ਼ਹਿਨ ਸ਼ਾਹ ਵਿਲਾਇਤ ਦੀ 18 ਪੁੱਤਰ ਨੇ, 18 ਦੀ ਔਲਾਦ ਦੁਨੀਆ ਤੇ ਸੈਯਦ ਨਹੀਂ ਅਖਵਾਉਂਦੀ. ਹੁਣ ਮੈਨੂੰ ਕੋਈ ਬੰਦਾ ਆਖੇ ਵੀ ਡੋਗਰਾ ਦਲੀਲ ਦੇ ਇਹਦੀ, ਮੈਂ ਜ਼ਿੰਦਗੀ 'ਚ ਇਹ ਚੱਕਰ ਹੀ ਨਹੀਂ ਦਿੱਤਾ ਵੀ ਕਿਤਾਬ ਫਲਾਣੀ ਜਗ੍ਹਾ ਤੋਂ ਛਪੀ ਏ ਅਤੇ ਸਫ਼ਾ ਨੰਬਰ 35 ਏ ਅਤੇ ਖੱਬਾ ਪਾਸਾ ਅਤੇ 16ਵੀਂ ਸਤਰ ਏ ਅਤੇ ਜੇ ਗੱਲ ਗਲਤ ਹੋਵੇ ਲਾ ਤੌਣ. ਮੈਂ ਨਾ ਬੱਚੇ ਯਤੀਮ ਕਰਾਉਣੇ ਨੇ, ਇਹਨਾਂ ਨੇ ਬੇਬੀ ਬੇਵਾ ਕਰਾ ਲਈ ਏ. ਅੱਲਾ ਕਰੇ ਤੇਰੀ ਧੌਣ ਵੀ ਠੀਕ ਰਹੇ ਅਤੇ ਮੇਰੀ ਵੀ ਠੀਕ ਰਹੇ. ਦਲੀਲ ਐਸੀ ਦੀ ਆ, ਮਾਂ ਨੇ ਲਾਲ ਜੰਮਿਆ ਨਹੀਂ ਜਿਹੜਾ ਦਲੀਲ ਰੱਦ ਕਰੇ. ਬਾਲਾਂ ਨੂੰ ਵੀ ਗੱਲ ਯਾਦ ਹੋ ਜਾਏ ਕੀ ਦਲੀਲ ਆ ਡੋਗਰਾ ਤੇਰੇ ਕੋਲ ਕਿ ਮੌਲਾ ਅਲੀ ਦੀ 18 ਪੁੱਤਰ 18 ਦੀ ਔਲਾਦ ਦੁਨੀਆ ਤੇ ਸੈਯਦ ਨਹੀਂ ਅਖਵਾਉਂਦੀ, ਦਲੀਲ ਦੇ. ਮੇਰੀ ਜਾਨ, ਮੈਂ ਦਲੀਲ ਪਿਆ ਦਿੰਦਾ. ਅੱਲਾ ਦੇਵੇ ਤੌਫੀਕ, ਤੁਸੀਂ ਝੰਗ ਚਲੇ ਜਾਓ. ਹਜ਼ਰਤ ਸੁਲਤਾਨ ਬਾਹੂ, ਉਹ ਸਾਡਾ ਇੱਕ ਬਾਬਾ ਰੂਹਾਨੀ ਝੰਗ ਵਿੱਚ ਰਹਿੰਦਾ ਹੈ, ਅਤੇ ਸੁਲਤਾਨ ਸਾਹਿਬ ਦੀ ਮਜ਼ਾਰ 'ਤੇ ਜਾ ਕੇ ਕੱਟੋ ਚਿੱਲਾ, ਅਤੇ ਕਿਸੇ ਨੌ ਚੰਨੀ ਜੁਮੇ ਰਾਤ ਸੁਲਤਾਨ ਸਾਹਿਬ ਦੀ ਤੁਹਾਨੂੰ ਹੋਵੇ ਖਾਬ ਵਿੱਚ ਜ਼ਿਆਰਤ, ਅਤੇ ਪੈਰ ਚੁੰਮ ਕੇ ਪੁੱਛੋ ਕਿਬਲਾ ਤੂੰ ਪੁੱਤਰ ਕਿਹਦਾ ਹੈ? ਆਂਦਾ ਮੌਲਾ ਅਲੀ ਦਾ. ਅਤੇ ਸੈਯਦ ਹੈ? ਆਂਦਾ ਸੈਯਦ ਨਹੀਂ ਅਵਾਨ ਆ. ਹਲਾਓ ਬੰਦੇ ਜਿਹੜੇ ਨਹੀਂ ਬੋਲੇ, ਦਿਲ ਦਾ ਟੇਕ ਹੋ ਜਾਂਦਾ, ਬੰਦਿਆਂ ਦਾ ਪਤਾ ਹੀ ਨਹੀਂ ਲੱਗਦਾ. ਕੋਈ ਗੱਲ ਸਮਝ ਆ ਰਹੀ ਹੈ ਮੇਰੀ? ਮੈਂ ਕੀ ਪਿਆਨਾ ਕਿ ਅੱਖਾਂ ਮੀਚ ਕੇ ਬੱਲਾ ਪਟਾ ਚਾੜਦੇ ਆ, ਪਟਾ ਪਟਾ ਨਾ ਚੜਾ, ਗੱਲ ਸਮਝ. ਹਜ਼ਰਤ ਸੁਲਤਾਨ ਉਲਾਰੇਫੀਨ ਜਨਾਬੇ ਸੁਲਤਾਨ ਬਾਊ ਮੌਲਾ ਅਲੀ ਦਾ ਪੁੱਤਰ ਸੈਯਦ ਨਹੀਂ ਅਵਾਨ. ਖੱਲਾ ਦਾ ਦਾਵਾ ਸੀ ਅਲੀ ਦੀ ਔਲਾਦ, ਬੇਜਬ ਅਲੀ ਦਾ ਪੁੱਤਰ ਹੈ ਸੈਯਦ ਅਖਵਾ ਅਲਵੀ ਕੁਰੈਸ਼ੀ ਅਲੀ ਦੀ ਵਜ੍ਹਾ ਨਾਲ ਅਲਵੀ, ਜਬ ਅਲੀ ਦਾ ਪੁੱਤਰ ਹੈ ਸੈਯਦ ਅਖਵਾ. ਵੰਡ ਪਿਆ ਕਰਨਾ ਮਸਲੇ ਦੀ, ਓਏ ਜਲਸੇ ਵਿੱਚ ਇੱਕੋ ਹੀ ਗੱਲ ਕਾਫੀ ਹੁੰਦੀ ਜੇ ਸਮਝ 'ਚ ਆ ਜਾਏ. ਸਿਰਫ ਅਲੀ ਦੀ ਔਲਾਦ ਦਾ ਨਾਂ ਸੈਯਦ ਨਹੀਂ, ਅਲੀ ਦੀ ਉਸ ਔਲਾਦ ਦਾ ਨਾਂ ਸੈਯਦ ਏ ਜਿਹੜੀ ਅਲੀ ਦੀ ਔਲਾਦ ਹੋਵੇ, ਸ਼ਰਤ ਔਲਾਦ ਫਾਤਿਮਾ ਵਿੱਚੋਂ ਹੋਵੇ.
نعرہ رسالہ نعرہ حیدری نعرہ تحقیق علماء اہل سنت سیدہ ہے جن اولاد فاطمہ ہوئے اے بول لو اے بول پا خدا دا ناں جے اے ڈاکٹر محمد یوسف صاحب میرے پرا نے پیر پائی بھی نے پیار بھی سارا بڑا ہے میں انہاں دے جلسے دی بھی گل آکھی تہانوں بھی سنا دینا زندگی دا کوئی پتہ نہیں اپار تقریر نو آخری سمجھ کے کردے ہاں تہانوں سنا دیاں مینوں اللہ پتر دتے نے ترے پہلے تیاں دا ساتھ سی پتر کوئی نہیں سی پھر مینوں سجدہ دی دعا نال لبے نے میرا عقیدہ ہے وہ مینوں ترے اللہ دتے نے میرا وڈا جڑا بیٹا وہ 5 سال دا ہے اگلی ترتیب آپ سمجھ لو اچھا ہوں میرے کو پوچھو میں گل کیوں سنائی گل میں تاں سنائی بھی جدھروں تھوڑے جے وڈے ہو گئے نا انہوں نے میں گڈی چ نال لیا کراں گا میں کراں گا تقریر وہ آخیا کرن گے ابا جی سبحان اللہ جیوندا رہو تسی سو کے سنیا کرو بولتے نہیں چنگی گل تے بولو بھی صحیح مولا علی شہنشاہ ولایت دی 18 پتر 18 دی اولاد دنیا تے سید نہیں اقبان دی میں بڑا سوچ کے پیا بولنا میں نہ پکڑنا ہوئے میں اے نہیں آکھیا بھی سید نہیں اخوا سکتی میں پتا نا وہ کئی بیٹھے ہوندے نا چپاتے انہاں پوری تقریر چو گل وہ لبنی ہوندی ہے جتھے بول بھی پھسے میں ہیرا پھیریاں کا پتا 22 سال جو لنگ انداری میری چٹی ہو گئی ہے 42 سال میری عمر ہے 60 تو بول بھی ٹپتا نہیں کام تے میرا نیڑے لگ گیا میں اللہ مولا علی شہنشاہ ولایت دی 18 پتر اولاد سید نہیں اخوان دی علی دی اولاد سید جڑی علی دی اولاد شرط جناب بطول زہرا سلام اللہ علیہا دے جسم وچوں ہوے آ پھر ہوں میں میراسی ہاں سجدہ دا میراسی نو شجرے دا پتا ہوندا ہے میں تینوں شجرا دساں اپنے مالکاں دا کوئی نقوی سید جناب فاطمہ دی اولاد کوئی ذاتی سید جناب فاطمہ دی اولاد کوئی مشدی سید جناب فاطمہ دی اولاد کوئی کاظمی سید جناب فاطمہ دی اولاد کوئی بخاری سید جناب فاطمہ دی اولاد جیڑا سید اولاد فاطمہ ہے جیڑا اولاد فاطمہ ہے او نبی دی آل تے جیڑا نبی دی آل او درود وچ تے جیڑا درود وچ او درود ابراہیمی وچ جیڑا درود ابراہیمی وچ اور تیری نماز وچ مولوی پواں خوش ہو کے من تے پواں ٹنگ ٹنگ کے من ہر سید تیری نماز دے وچ دونوں ہاتھوں کو بلند کر کے نعرہ لگائے نعرہ تکبیر نعرہ رسالہ نعرہ حیدری حضرت علامہ مولانا ملازم حسین ڈاگر سائی سوئی کڈ لو تو پھر سبحان اللہ آکھیو آخر بندہ سپیکر دے کے کھڑا تھک جاندا ہے آکھو اچھی آکھو آکھو سبحان اللہ آکھو یہ تو بابا شبیر شاہ حافظ آباد والا بھی کہہ گیا بھی بریلویاں تو سبحان اللہ کھوانا ایڈا اوکھا جویں انڈیا تو کشمیر لینا اوکھا آکھ لو سبحان اللہ آکھو یا اللہ جڑا اچھی سبحان اللہ کبھی مدینے جاوے میں بھی نال ہوں نعت سنا چلا سید نماز دے
ਸ਼ਰਤ ਸੈਯਦ ਸਹੀ ਹੋਵੇ, ਆਪ ਨਾ ਬਣਿਆ ਹੋਵੇ। ਮੇਰੇ ਰਸੂਲ, ਇਹ ਬੰਦੇ ਨੂੰ ਹੱਕ ਗੱਲ ਕਰਨੀ ਚਾਹੀਦੀ ਹੈ, ਸਿੱਧੀ ਸਿੱਧੀ। ਸੈਯਦ ਹੋਵੇ ਸਹੀ ਤੇ ਉਹਦਾ ਸ਼ਾਨ ਏਡਾ ਉਹ ਨਮਾਜ਼ ਵਿੱਚ, ਲੇਕਿਨ ਸ਼ਰਤ ਇਹ ਆਪ ਹੀ ਤੇ ਬੰਦੇ ਬਣਦੇ ਨੇ ਨਾ, ਤੇ ਜਿਹੜੇ ਬਣਦੇ ਨੇ ਉਹ ਬੜੇ ਤਰੀਕੇ ਨਾਲ ਬਣਦੇ ਨੇ। ਜਿਵੇਂ ਕਿਸ਼ਤਵਾ ਡਰਾਮਾ ਚੱਲਦਾ ਨਾ, ਉਹ ਬੜੇ ਤਰੀਕੇ ਨਾਲ, ਇੱਕ ਵਾਰੀ ਸ਼ੈਦ ਨਹੀਂ ਬਣਦੇ। ਕੌਮ ਦੇ ਮੀਰ ਆਲਮ ਹੋਣਾ ਤੇ ਫਿਰ ਚਾਚਿਆਂ ਦੇ ਮੁੰਡਾ ਹੋਣਾ, ਉਹਦੇ ਚਾਚੇ ਦਾ ਮੁੰਡਾ ਉਹਦੇ ਚਾਚੇ ਦਾ, ਤੇ ਉਹਨੇ ਉਹਨੂੰ ਆਖਣਾ ਸ਼ਾਹ ਜੀ ਕੀ ਹਾਲ ਹੈ, ਉਹਨੇ ਕਿਹਾ ਸ਼ਾਹ ਜੀ ਤੁਸੀਂ ਠੀਕ ਹੋ। ਹੁਣ ਬੰਦਾ ਆਪ ਸ਼ਾਹ ਜੀ ਲੱਗ ਪਿਆ ਕਹਿਣ ਤੇ ਫਿਰ ਹਮਸਾਏ ਵੀ ਤੇ ਕਹਿਣ ਲੱਗ ਹੀ ਪੈਂਦੇ ਨੇ। ਮੈਂ ਉਸ ਜਲਸੇ ਦੇ ਵਿੱਚ ਸਾਂ, ਬਾਬੇ ਸ਼ਬੀਰ ਸ਼ਾਹ ਔਰ ਹਾਫਜ਼ਾਬਾਦ ਵਾਲੇ ਗੱਲ ਸੁਣਾਈ। ਉਹਨਾਂ ਆਖਿਆ ਇੱਕ ਮੌਲਵੀ ਆਪਣੀ ਬੀਵੀ ਨੂੰ ਲੱਗਿਆ ਕਹਿਣ ਹਜ਼ਰਤ ਵਾਸਤੇ ਰੋਟੀ ਲਿਆ। ਉਸ ਆਖਿਆ ਮਰੇ ਕਿਹੜਾ ਹਜ਼ਰਤ, ਉਸ ਆਖਿਆ ਮੈਂ। ਉਸ ਆਖਿਆ ਤੈਨੂੰ ਬੰਦੇ ਹੀ ਆਖਣ, ਤੂੰ ਆਪ ਹੀ ਆਉਣਾ। ਉਹ ਆਖਿਆ ਜੇ ਬੰਦਿਆਂ ਨੂੰ ਸ਼ਰਮ ਨਾ ਆਵੇ ਤੇ ਬੰਦਾ ਆਪ ਹੀ ਨਾ ਆਖੇ। ਬਿਸਮਿਲ੍ਲਾ ਜੀ, ਬਹੁਤ ਸ਼ੁਕਰੀਆ, ਅੱਲਾ ਸਲਾਮਤ ਰੱਖੇ। ਸੈਯਦ ਜਿਹੜਾ ਆਪ ਸੈਯਦ ਨਾ ਬਣੇ, ਸੈਯਦ ਉੱਤੋਂ ਬਣ ਕੇ ਆਉਂਦਾ। ਸੈਯਦ ਬੰਦੇ ਨਹੀਂ ਬਣਾਉਂਦਾ, ਰੱਬ ਬਣਾ ਕੇ ਭੇਜਦਾ। ਤੇ ਪਿਓ ਵਜਵਾਜਾ ਵਜਾਉਂਦਾ ਹੋਵੇ ਤੇ ਮੁੰਡਾ ਆਖੇ ਮੈਂ ਸੈਯਦ ਆ, ਇਹ ਡੰਡੇ ਸ਼ਾਹ ਹੈ, ਇਹਨੂੰ ਧੱਕੇ ਸ਼ਾਹ ਆਖੋ, ਧੱਕੇ ਸ਼ਾਹ। ਇਹ ਧੱਕੇ ਸ਼ਾਹ ਸੈਯਦ ਨਹੀਂ, ਡੰਡੇ ਸ਼ਾਹ ਸੈਯਦ ਨਹੀਂ। ਸੈਯਦ ਹੋਏ ਜਿਹੜਾ ਔਲਾਦ ਫਾਤਿਮਾ ਤੋਂ ਜ਼ਹਰਾ ਹੋਵੇ, ਜਿਹੜਾ ਔਲਾਦ ਫਾਤਿਮਾ ਤੋਂ ਜ਼ਹਰਾ, ਉਹਦਾ ਇਤਨਾ ਮਕਾਮ ਹੈ ਉਹ ਤੇਰੇ ਦਰੂਦ ਵਿੱਚ, ਤੇਰੀ ਨਮਾਜ਼ ਵਿੱਚ। ਆ ਮੈਂ ਇੱਥੇ ਆਪਣੀ ਅਕੀਦਤ ਦਾ ਇਜ਼ਹਾਰ ਕਰਾਂ ਤੇ ਫਿਰ ਅੱਗੇ ਚੱਲਾਂ, ਜਲਦੀ ਨਹੀਂ ਕਰਨੀ। ਇਹ ਅਜੇ ਆਲੇ ਮੁਹੰਮਦ ਦੀ ਵੰਡ ਕਰਨੀ ਹੈ, ਫਿਰ ਆਲੇ ਇਬਰਾਹਿਮ ਦੀ ਵੰਡ ਕਰਨੀ ਹੈ, ਫਿਰ ਜ਼ਰਾ ਤੁਹਾਡੀ ਵੰਡ ਕਰਨੀ ਹੈ, ਤੇ ਫਿਰ ਇਨਸ਼ਾਅੱਲਾ। ਕਿਉਂਕਿ ਬਰੇਲਵੀ ਰਾਜ਼ੀ ਉਦੋਂ ਹੁੰਦੇ ਜਦੋਂ ਤਕਰੀਰ ਕਰ ਕਰਕੇ ਮੌਲਵੀ ਡਿੱਗ ਪਵੇ ਤੇ ਕਬਰ ਬਣ ਜਾਏ ਨਾ, ਆਂਦੇ ਨੇ ਮੌਲਵੀ ਵੱਡਾ ਸੀ ਪਰ ਮਰਿਆ ਸਾਡੇ ਕੋਲ ਆ ਕੇ। ਵਾਹ ਮਦੀਨੇ ਵਾਲਿਆ, ਤੇਰੀ ਅਜ਼ਮਤ ਤੋਂ ਸਦਕੇ ਜਾਵਾਂ, ਬੜਾ ਰੂਹ ਰਾਜ਼ੀ ਹੋ ਗਿਆ, ਮਾਸ਼ਾਅੱਲਾ ਸੋਹਣਾ ਸੁਣਨ ਲੱਗ ਪਏ ਹੋ। ਉਮੀਦ ਤਾਂ ਨਹੀਂ ਸੀ, ਲੇਕਿਨ ਬੜੀ ਗੱਲ ਹੈ, ਅਲਾਮਾ ਸਾਹਿਬ ਫਰਮਾਇਆ ਜ਼ਰਾ ਸਾ ਨਮ ਹੋ ਤੋ ਇਹ ਮੱਟੀ, ਯਾਨੀ ਸਮਝਾਉਣ ਵਾਲਾ ਹੋਵੇ ਤੇ ਬੰਦੇ ਮਿਹਰਬਾਨੀ ਕਰਦੇ ਨੇ। ਇਹਨੂੰ ਆਉਂਦੇ ਨੇ ਵੀ ਮੌਲਵੀ ਕੋਲ ਸੁਰ ਤੇ ਕੋਈ ਨਹੀਂ ਸੀ ਡੋਗਰ ਕੋਲ, ਪਰ ਗੱਲ ਦੀ ਵੰਡ ਬੜੀ ਕੀਤੀ ਉਹਨੇ, ਵੰਡ। ਇਹ ਵਾਲ ਤੋਂ ਖਲ ਲਾਉਣ ਵਾਲੀਆਂ ਗੱਲਾਂ ਜਿਹੜੀਆਂ ਮੈਂ ਪੇਸ਼ ਪਿਆ ਕਰਨਾ, ਇਹਨਾਂ ਨੂੰ ਧਿਆਨ ਨਾਲ ਸੁਣ ਲਓ। ਸੈਯਦ ਹੋਵੇ ਸਹੀ, ਪੁੱਤਰ ਹੋਵੇ ਔਲਾਦ ਫਾਤਿਮਾ ਤੋਂ ਜ਼ਹਰਾ ਸਲਾਮੁੱਲਾ ਅਲੈਹਾ ਦਾ, ਮੈਂ ਤੇਰੇ ਸਾਹਮਣੇ ਹੱਥ ਬੰਨ ਕੇ ਮਿੰਨਤ ਪਿਆ ਕਰਨਾ, ਮੇਰੀ ਧਿਆਨ ਨਾਲ ਸੁਣੀ। ਹੋਵੇ ਸਹੀ, ਹੋਵੇ ਔਲਾਦ ਫਾਤਿਮਾ ਤੋਂ ਜ਼ਹਰਾ, ਅਗਰ ਨੇਕ ਹੋਵੇ ਸੈਯਦ, ਉਹਦਾ ਇਤਰਾਮ ਕਰ ਉਹਦੀ ਨੇਕੀ ਦੀ ਵਜ੍ਹਾ ਨਾਲ, ਤੇ ਅਗਰ ਫਰਜ਼ ਕੀਤਾ ਗੁਨਾਹਗਾਰ ਹੋਵੇ ਨਾ ਤੇ ਹੋਵੇ ਸਹੀ, ਤੇ ਮੈਂ ਤੇਰੀ ਮਿੰਨਤ ਪਿਆ ਕਰਨਾ, ਜ਼ਹਰਾ ਦਾ ਪੁੱਤਰ ਸਮਝ ਕੇ ਹਯਾ ਕਰ ਜਾਈ, ਬੇਅਦਬੀ ਨਾ ਕਰੀ। ਇਸ ਗੱਲ ਉੱਤੇ ਫਿਰ ਜਿਹੜੇ ਮੇਰੇ ਮੌਲਵੀ ਭਰਾ ਨੇ ਉਹ ਬਾਅਦ ਚ ਮੈਨੂੰ ਫਿਰ ਝਿੜਕਾਂ ਮਾਰਦੇ ਨੇ, ਵੱਡੇ ਜੋ ਹੋਏ ਸਾਰੇ ਮੇਰੇ ਕੋਲ ਸੀਨੀਅਰ ਹੋਏ, ਉਹਨਾਂ ਨੇ ਡੋਗਰਾ
ਆ ਜਿਹੜਾ ਤੂੰ ਖੁੱਲਾ ਰਸਾ ਦਿੰਦਾ ਨਾ, ਇਹ ਤੇਰੀ ਜ਼ਿਆਦਤੀ ਹੈ, ਵਾਧਾ ਹੈ ਓਏ, ਵਾਧਾ ਵਾਧਾ। ਮੈਂ ਕਿਹਾ ਕੀ? ਉਹ ਕਹਿੰਦਾ ਚਲੋ ਨੇਕ ਹੋਵੇ ਤੇ ਇਹਤਰਾਮ ਕਰੋ, ਸੈਯਦ ਦਾ ਦਾੜੀ ਵਾਲਾ ਹੋਵੇ ਤੇ ਇਹਤਰਾਮ ਕਰੋ, ਨਮਾਜ਼ੀ ਹੋਵੇ ਤੇ ਇਹਤਰਾਮ ਕਰੋ, ਕੁਰਾਨ ਪੜ੍ਹੇ ਤੇ ਇਹਤਰਾਮ ਕਰੋ, ਜਮਾਤ ਕਰਾਵੇ ਤੇ ਇਹਤਰਾਮ ਕਰੋ, ਗੁਨਾਹਗਾਰ ਦਾ ਕਿਵੇਂ ਕਰੀਏ? ਮੈਂ ਆਪਣੇ ਉਲਾਮਾ ਹੱਕਾਂ ਨੂੰ ਸਲਾਮ ਪੇਸ਼ ਕਰਨਾ, ਅਗਰ ਉਲਾਮਾ ਹੱਕਾਂ ਨਾ ਹੋਣ ਤੇ ਕੋਈ ਟੋਕਣ ਵਾਲਾ ਨਾ ਹੋਵੇ ਤੇ ਮੇਰੇ ਜੈਸੇ ਬੰਦੇ ਪਤਾ ਨਹੀਂ ਕੀ ਕੁਝ ਆਖ ਛੱਡਣ। ਇਹ ਉਲਾਮਾ ਇੰਨਾ ਜਿਹੜੇ ਛਿੱਟੇ ਮਾਰ ਕੇ ਰੋਕਦੇ ਨੇ, ਉਹਨਾਂ ਦੀ ਗੱਲ ਵੀ ਆਕੇ, ਪਰ ਜਿਹੜਾ ਮੈਂ ਆਹਨਾਂ ਨਾ ਵੀ ਸੈਯਦ ਗੁਨਾਹਗਾਰ ਵੀ ਹੋਵੇ ਤੇ ਉਹਦਾ ਇਹਤਰਾਮ ਕਰੋ, ਮੈਂ ਵੀ ਠੀਕ ਆਹਨਾ ਉਹਦੇ ਉੱਤੇ ਮੈਂ ਦਲੀਲ ਦਿੰਦਾ। ਮੈਂ ਆਇਆ ਤਕਰੀਰ ਕਰਨ, ਉੱਥੇ ਜਿੱਥੇ ਮੇਰਾ ਭਰਾ ਖਲੋਤਾ ਹੈ ਨਾ, ਇੱਥੇ ਮੈਂ ਆ ਕੇ ਜੁੱਤੀ ਲਾਈ ਹੈ। ਮੈਂ ਇਰਾਦਾ ਕੀਤਾ ਵੀ ਆਪਦੀ ਜੁੱਤੀ ਚੁੱਕਾਂ, ਕਿਉਂਕਿ ਪੁਰਾਣਾ ਜਿਹੜਾ ਨਮਾਜ਼ੀ ਹੁੰਦਾ ਉਹਦੀ ਜੁੱਤੀ ਜਲਦੀ ਚੋਰੀ ਨਹੀਂ ਹੁੰਦੀ, ਉਹਨੂੰ ਪਤਾ ਹੁੰਦਾ ਵੀ ਕਿੱਥੇ ਰੱਖਣੀ। ਆ ਜਦੋਂ ਚੁੱਕੀ ਜਾਂਦੀ ਹੈ ਨਵੀਂ ਦੀ ਚੁੱਕੀ ਜਾਂਦੀ ਹੈ, ਜਿਹੜਾ ਪੁਰਾਣਾ ਹੋਵੇ ਉਹਦੀ ਕਦੀ ਨਹੀਂ ਚੁੱਕੀ ਗਈ। ਉਹ ਆਉਂਦਾ ਵੀ ਨਮਾਜ਼ ਹੋਵੇ ਭਾਵੇਂ ਨਾ ਹੋਵੇ, ਜੁੱਤੀ ਸਜਦੇ ਦੇ ਅੱਗੇ ਹੋ। ਮੈਂ ਇਰਾਦਾ ਕੀਤਾ ਵੀ ਮੈਂ ਜੁੱਤੀ ਚੁੱਕਾਂ, ਨਾਲ ਮੇਰਾ ਮੁੰਡਾ ਸੀ ਉਸ ਮੇਰੀ ਜੁੱਤੀ ਪਗੜ ਲਈ। ਉਹ ਸਾਹਿਬ ਡੋਗਰ ਸਾਹਿਬ, ਸਾਡੇ ਨਬੀ ਦੀ ਸ਼ਾਨ ਸੁਣਾਣੀ ਹੈ ਤੂੰ, ਤੇਰੀ ਸਾਥੀ ਕੋਈ ਔਕਾਤ ਨਹੀਂ, ਤੂੰ ਦੋ ਟਕਿਆਂ ਦਾ ਬੰਦਾ ਹੈ, ਤੇਰੀ ਜੁੱਤੀ ਮੈਂ ਚੁੱਕਾਂਗਾ। ਤੂੰ ਨਬੀ ਦੀ ਨਾਜ਼ ਪੜ੍ਹਨੀ ਹੈ, ਤੂੰ ਕਸੀਦਾ ਪੜ੍ਹਨਾ ਹੁਸੈਨ ਬਾਦਸ਼ਾਹ ਦਾ, ਤੂੰ ਅਜ਼ਮਤ ਬਿਆਨ ਕਰਨੀ ਹੈ ਸੁਹਾਬਾ ਪਾਕ ਦੀ। ਮੈਂ ਕਸਮ ਉਠਾ ਸਕਦਾ ਕਿ 22 ਸਾਲਾਂ ਵਿੱਚ ਨਾ ਮੈਂ ਜੁੱਤੀ ਚੁੱਕੀ ਹੈ ਤੇ ਨਾ ਮੈਨੂੰ ਕਿਸੇ ਚੁੱਕਣ ਦਿੱਤੀ ਹੈ। ਚੁੱਕਦੇ ਵੀ ਮੇਰੇ ਨੌਜਵਾਨ ਨੇ, ਰੱਖਦੇ ਵੀ ਮੇਰੇ ਨੌਜਵਾਨ ਨੇ। ਬੜੀ ਗੱਲ ਹੈ ਜੀ, ਬੜਾ ਮੇਰੇ ਜ਼ਿਹਨ 'ਚ ਇੱਕ ਕੀੜਾ ਪੈਦਾ ਹੋਇਆ ਤਕੱਬਰ ਦਾ, ਕਿਆ ਬਾਤ ਹੈ ਡੋਗਰ ਸਾਹਿਬ, ਤੇਰੀ ਜੁੱਤੀ ਵੱਲ ਬੰਦੇ ਚਾਹੁੰਦੇ ਨੇ। ਅੱਛਾ, ਇੱਥੇ ਮੇਰੇ ਮਿੱਟੀ ਲੱਗੀ ਹੈ ਤੇ 10 ਮੁੰਡਿਆਂ ਕੱਪੜਾ ਸਾਫ਼ ਕੀਤਾ ਵੀ ਹਜ਼ਰਤ ਦੇ ਮਿੱਟੀ ਲੱਗ ਗਈ ਹੈ। ਬੜੀ ਗੱਲ ਹੈ ਯਾਰ, ਮੇਰੀ ਜੁੱਤੀ ਕੋਈ ਨਹੀਂ ਚੁੱਕਣ ਦਿੰਦਾ, ਮਿੱਟੀ ਕੋਈ ਨਹੀਂ ਲੱਗਣ ਦਿੰਦਾ। ਤਕਰੀਰ ਗਈ ਮੁੱਕ, ਮੈਂ ਮੁਫਤੀ ਸਾਹਿਬ ਕਿਬਲਾ ਤੋਂ ਇਜਾਜ਼ਤ ਲੈ ਕੇ, ਡਾਕਟਰ ਸਾਹਿਬ ਭਾਈ ਯੂਸਫ ਸਾਹਿਬ ਤੋਂ ਇਜਾਜ਼ਤ ਲੈ ਕੇ, ਉਲਾਮਾ ਹੱਕਾ ਤੋਂ ਇਜਾਜ਼ਤ ਲੈ ਕੇ ਮੈਂ ਪਹੁੰਚਿਆ ਘਰ ਤੇ 9 ਦਾ ਟਾਈਮ ਸੀ ਤੇ ਜਦੋਂ ਕੁੰਡੀ ਖੜਕਾਈ ਨਾ, ਐਤਵਾਰ ਦਾ ਦਿਨ ਸੀ, ਬੱਚੇ ਮੇਰੇ ਨੂੰ ਛੁੱਟੀ ਸੀ, ਉਹ ਮੇਰੇ ਅਸਨੈਣ ਲਈ ਦਰਵਾਜ਼ਾ ਖੋਲ੍ਹਿਆ ਤੇ ਮੈਂ ਵੇਖਿਆ ਕੁਲਫੀ ਪਿਆ ਖਾਵੇ, ਪੈਰਾਂ 'ਚ ਜੁੱਤੀ ਕੋਈ ਨਹੀਂ, ਗਲ 'ਚ ਕਮੀਜ਼ ਕੋਈ ਨਹੀਂ, ਹੱਥਾਂ 'ਤੇ ਮਿੱਟੀ ਲੱਗੀ ਏ, ਆਹ ਨੱਕ ਇੱਥੇ ਤੱਕ ਤੇ ਕੁਲਫੀ ਦੀਆਂ ਰਾਲਾਂ ਇੱਥੇ ਪਈਆਂ ਵਗਦੀਆਂ ਨੇ, ਪੂਰੇ ਸ਼ਹਿਰ ਦੀਆਂ ਮੱਖੀਆਂ ਜਿਸਮ 'ਤੇ ਤੇ ਐਵੇਂ ਕਰਹਿਣ ਪਈ ਜਾਂਦੀ ਹੈ ਵੀ ਹੈ ਪਿੱਛੇ ਤਾਂ। ਲੇਕਿਨ ਜਦੋਂ ਮੈਂ ਜਾ ਕੇ ਬੈਠਾ, ਉਹ ਭੱਜ ਕੇ ਮੇਰੇ ਸੀਨੇ ਨਾਲ ਲੱਗਿਆ ਤੇ ਮੈਂ ਵੀ ਘੁੱਟ ਕੇ ਸੀਨੇ ਨਾਲ ਲਾ ਲਿਆ, ਇੱਕ ਬੰਦੇ ਵੀ ਨਹੀਂ ਆਖਿਆ ਪਿੱਛੇ ਹੱਟ ਓਏ, ਸਾਡੇ ਮੌਲਵੀ 'ਤੇ ਮਿੱਟੀ ਲੱਗਦੀ ਏ, ਕਿਉਂਕਿ ਬੰਦਿਆਂ ਨੂੰ ਪਤਾ ਹੈ ਆਪਣਾ ਜੈਸਾ ਵੀ ਹੋਵੇ ਬਹਿੰਦਾ ਇੱਥੇ ਹੀ ਏ। ਆਏ ਹੋਏ ਉਹ ਬੋਲੋ ਵੀ ਸਹੀ, ਉਹ ਜਿਹਨੂੰ ਸਮਝ ਆਈ ਹੈ। ਇੱਕ ਬੰਦਾ ਵੀ ਨਹੀਂ ਆਖਿਆ ਪਿੱਛੇ ਆਟਾ ਮੁੰਡਿਆ, ਸਾਡੇ ਮੌਲਵੀ ਦੇ ਮਿੱਟੀ ਲੱਗ ਗਈ ਹੈ, ਸਾਡੇ ਹਜ਼ਰਤ ਸਾਹਿਬ ਦਾ ਕਾਟਰ ਖਰਾਬ ਹੋ ਗਿਆ। ਹਰ ਬੰਦੇ ਨੂੰ ਪਤਾ ਹੈ ਆਪਣੇ ਜੈਸੇ ਵੀ ਹੋਣ। ਭਾਈ ਬੜੀ ਗੱਲ ਹੈ, ਜਿਹੜੇ ਬੰਦੇ ਬੋਲੇ ਹੋ ਮੇਰੀ ਦੁਆ ਅੱਲਾ ਕਰੇ ਜੀਦੇ ਰਹੋ, ਜਿਹੜੇ ਨਹੀਂ ਬੋਲੇ ਤੇ ਮੇਰੀ ਉਹਨਾਂ ਵਾਸਤੇ ਵੀ ਦੁਆ ਹੈ ਕਿ ਅੱਲਾ ਚੰਗੀਆਂ ਗੱਲਾਂ ਤੇ ਬੋਲਣ ਦੀ ਤੌਫੀਕ ਦੇਵੇ। ਦੋ ਕਿਸਮ ਦੇ ਸੁੰਨੀ ਨੇ, ਦੋ ਕਿਸਮ ਦੇ, ਇੱਕ ਯਜ਼ੀਦੀ ਇੱਕ ਹੁਸੈਨੀ, ਅਸੀਂ ਆ ਹੁਸੈਨੀ ਸੁੰਨੀ। ਸਾਡੇ ਮੁਰਸ਼ਦ ਹੁਸੈਨ ਨੇ ਨੈਜ਼ੇ ਦੀ ਨੋਕ ਉੱਤੇ ਚੜ ਕੇ ਵੀ ਚੁੱਪ ਰਹਿਣ ਦਾ ਹੁਕਮ ਨਹੀਂ ਦਿੱਤਾ, ਬੋਲਣ ਦਾ ਹੁਕਮ ਦਿੱਤਾ ਹੈ। ਆਪਣੇ ਜੈਸੇ ਵੀ ਹੋਣ ਬੰਦੇ ਇੱਥੇ ਹੀ ਨੇ। ਮੈਂ ਤੇਰੇ ਸਾਹਮਣੇ ਹੱਥ ਬੰਨ ਕੇ ਤੇ ਆਪਣੇ ਸਿਰ ਦੀ ਟੋਪੀ ਇੰਜ ਸਮਝ ਲਾ ਮੈਂ ਤੇਰੇ ਪੈਰਾਂ 'ਚ ਰੱਖ ਕੇ ਤੇਰੀ ਮਿੰਨਤ ਪਿਆ ਕਰਨਾ,
ਇਹ ਮੇਰੀ ਗੁਨਾਹਗਾਰ ਦੀ ਗੱਲ ਯਾਦ ਰੱਖੀ, ਕਿਸੇ ਮੁਲਵਾਣੇ ਦੇ ਆਖੇ ਲਾ ਕੇ ਸਰੀਆ ਨਾ ਪਾਵੀ। ਸੱਯਦ ਜਿਸ ਹਾਲ ਵਿੱਚ ਹੋਵੇ ਨਾ ਉਹਨੂੰ ਸਲਾਮ ਕਰੀ, ਕਿਉਂ? ਅਗਰ ਨੇਕ ਏ ਤੇ ਨੇਕ ਸਮਝ ਕੇ ਇਹਤਰਾਮ ਕਰੀ, ਤੇ ਜੇ ਗੁਨਾਹਗਾਰ ਏ ਨਬੀ ਦਾ ਪੁੱਤਰ ਸਮਝ ਕੇ ਅਯਾ ਕਰੀ। ਇਹ ਜਿੱਡਾ ਵੀ ਗੁਨਾਹਗਾਰ ਹੋਵੇ ਕਿਆਮਤ ਵਾਲੇ ਦਿਨ ਮੁਹੰਮਦ ਦੇ ਵੀ ਕਰੀਬ ਹੋਵੇਗਾ, ਅਲੀ ਦੇ ਵੀ ਕਰੀਬ ਹੋਵੇਗਾ। ਖੁਸ਼ ਰਹੋ। ਖੁਸ਼ ਰਹਿ ਬਾਈ। ਪਹਿਲਾ ਦਰੂਦ ਹੈ ਮੁਹੰਮਦ ਤੇ ਉਹਦੀ, ਬੋਲੋ। ਇੱਥੇ ਇੱਕ ਵੰਡ ਹੋਰ ਕਰ ਲਈਏ ਤਾਂ ਕਿ ਦੁਬਾਰਾ ਫਿਰ ਇਸ ਮਸਲੇ ਨੂੰ ਨਾ ਛੇੜਨਾ ਪਵੇ। ਅਸਹਾਬ ਉਹ ਨੇ, ਕੀ ਆਖਿਆ ਮੈਂ? ਉੱਚਾ ਨਹੀਂ ਮੈਨੂੰ ਸੁਣਦਾ ਕੋਈ, ਮੇਰਾ ਮਕਸਦ ਹੈ ਸਾਰੇ ਬੰਦੇ ਏਡਾ ਬੋਲੋ ਤੁਹਾਡੇ ਫਰਿਜ਼ ਤੇ ਲਿਖ ਲੈਣ, ਨਬੀ ਦੇ ਅਸਹਾਬ ਉਹ ਨੇ ਜਿਹੜੇ ਨਬੀ ਦੇ ਨਾਲ ਨੇ। ਆਲ ਉਹ ਏ ਜਿਹੜੀ ਨਬੀ ਦੇ ਵਿੱਚੋਂ ਆਈ ਏ। ਜਿਹੜਾ ਬੰਦਾ ਵਿੱਚੋਂ ਠੀਕ ਹੀ ਉਹ ਆਖੇ ਸੁਭਾ ਲੈ। ਕਈ ਬੰਦੇ ਉੱਤੋਂ ਠੀਕ ਹੁੰਦੇ ਨੇ, ਵਿੱਚੋਂ ਭੈੜੇ ਹੁੰਦੇ ਨੇ। ਬੰਦੇ ਆਲੇ ਡੋਗਰੇ ਕੀ ਦੁਆਲਾ ਵਿੱਚੋਂ ਠੀਕ ਹੋਵੇ। ਮੈਂ ਨਾ ਢੇਰ ਸਾਰੇ ਬੰਦੇ ਉੱਤੋਂ ਹੋਰ ਹੁੰਦੇ ਨੇ, ਵਿੱਚੋਂ ਭੈੜੇ ਹੁੰਦੇ ਨੇ। ਮੈਂ ਉਹਦੀ ਦਲੀਲ ਦਿੰਦਾ। ਇਹ ਸ਼ੈਤਾਨ ਜੰਨਤ ਦੇ ਵਿੱਚ ਰਹਿੰਦਾ ਸੀ, ਜੰਨਤ ਦੇ ਵਿੱਚ ਰਹਿੰਦਾ ਸੀ, ਹੁਣ ਨਹੀਂ ਰਹਿੰਦਾ। ਰਹਿਤਾ ਥਾ, ਸਾਡੇ ਮੁਲਤਾਨ ਵਾਲਿਆਂ ਦਾ ਰਹਿੰਦਾ ਹਾਈ। ਇੰਗਲਿਸ਼ ਮੈਨੂੰ ਆਉਂਦੀ ਨਹੀਂ, ਵਰਨਾ ਮੂੰਹ ਉਹਨੂੰ ਵੀ ਮਾਰਾਂ। ਜੰਨਤ ਮੇਂ ਰਹਿਤਾ ਥਾ, ਜੰਨਤ ਵਿੱਚ ਰਹਿੰਦਾ ਸੀ ਇਹ ਸ਼ੈਤਾਨ। ਬਾਂਹ ਖੜੀ ਕਰਕੇ ਮੁਲਾਜ਼ਮ ਹੁਸੈਨ ਡੋਗਰ ਪਿਆ ਆਉਂਦਾ, ਪਰੋਂ ਖੁਦਾ ਦੀ ਬੈਠੀ ਏ, ਮੈਂ ਬਾਂਹ ਖੜੀ ਕਰਕੇ ਪਿਆ ਆਉਂਦਾ, ਜੰਨਤ ਦੇ ਵਿੱਚ ਰਹਿੰਦਾ ਸੀ, ਨਮਾਜ਼ ਪੜ੍ਹਦਾ ਸੀ, ਅੱਲਾ ਅੱਲਾ ਕਰਦਾ ਸੀ। ਸਭ ਤੋਂ ਵੱਡੀ ਗੱਲ ਇਹ ਵੀ ਇਹ ਤਕਰੀਰ ਕਰਦਾ ਸੀ, ਫਰਿਸ਼ਤੇ ਅੱਗੇ ਬਹਿ ਕੇ ਸੁਣਦੇ ਸੀ। ਇਹ ਥੋੜ੍ਹੀ ਦੇਰ ਤੋਂ ਬਾਅਦ ਆਉਂਦਾ ਸੀ, ਆਓ ਅੱਲਾ ਕੇ ਦੀਨ ਕੀ ਬਾਤੇ ਸੁਣੋ। ਠੀਕ, ਇੰਨਾ ਠੀਕ ਹੈ ਜਿੰਨਾ ਕਿ ਸਮਝੇ ਹੋ। ਉਹ ਫਰਿਸ਼ਤੇ ਅੱਗੇ ਬਹਿ ਕੇ ਸਿਹਰਾ ਲਾਉਂਦੇ ਸੀ, ਨੂਰੀ ਇਹ ਅੱਲਾ ਦੇ ਦੀਨ ਦੀਆਂ ਗੱਲਾਂ ਕਰਦਾ ਸੀ ਸ਼ੈਤਾਨ। ਮੈਂ ਕੋਈ 50 ਮੌਲਵੀਆਂ ਕੋਲੋਂ ਗੱਲ ਪੁੱਛੀ ਆਪਣੀ ਜ਼ਿੰਦਗੀ ਵਿੱਚ। ਮੈਂ ਕਿਹਾ ਮੈਂ ਮੋਟੀ ਅਕਲ ਦਾ ਬੰਦਾ ਐਵੇਂ ਮੌਲਵੀ ਬਣ ਗਿਆ ਕਿਸੇ ਸੈਯਦ ਫਕੀਰ ਦੀ ਦੁਆ ਨਾਲ? ਡੋਗਰ ਬੰਦਾ ਤੇ ਮੋਟੀ ਅਕਲ ਦਾ, ਆਹ ਗੱਲ ਮੈਨੂੰ ਸਮਝ ਨਹੀਂ ਆਈ ਵੀ ਸ਼ੈਤਾਨ ਜੋ ਤਕਰੀਰ ਕਰਦਾ ਰਿਹਾ ਤੇ ਫਰਿਸ਼ਤੇ ਅੱਗੇ ਬਹਿ ਕੇ ਸੁਣਦੇ ਰਹਿ, ਇਹ ਫਰਿਸ਼ਤਿਆਂ ਨੂੰ ਪਤਾ ਹੀ ਨਾ ਲੱਗਿਆ ਕਿ ਇਹ ਸ਼ੈਤਾਨ ਹੈ। ਹਾਏ ਓ ਮੇਰਿਆ ਰੱਬਾ, ਨੂਰੀ ਨੇ ਆਖਿਆ ਸੀ ਮੈਂ ਪਾਸੇ ਦੇ ਸੋਨੇ ਵਰਗੀ ਤੇ ਸੱਜਣ ਨਹੀਂ ਸੁਣਿਆਰਾ। ਹਾਲ ਓਏ ਰੱਬਾ, ਕਿੱਡਾ ਵੱਡਾ ਨੁਕਤਾ ਤੇ ਹਿੱਲੇ ਹੀ ਨਹੀਂ ਬੰਦੇ, ਇੰਜ ਵੇਖੀ ਜਾਂਦੇ ਨੇ ਜਿਵੇਂ ਮੈਂ ਸ਼ਾਦੀ ਦਾ ਨੇਂਦਰ ਦੇਣਾ ਹੋਵੇ ਵੀ ਜਾਂ ਤਕਰੀਰ ਮੁਕਾਈ ਕਹੋਗੇ ਸਾਡਾ 250 ਕੱਢ। ਮੈਂ ਕਿਸੇ ਦੀ ਦੁਆਨੀ ਕੋਈ ਨਹੀਂ ਦੇਣੀ। ਮੈਂ ਨਾ ਸ਼ੈਤਾਨ ਤਕਰੀਰ ਕਰਦਾ ਸੀ, ਫਰਿਸ਼ਤੇ ਅੱਗੇ ਬਹਿ ਕੇ ਸੁਣਦੇ ਸੀ। ਮੈਂ 50 ਆਲਮਾਂ ਕੋਲੋਂ ਪੁੱਛਿਆ, ਮੈਂ ਕਿਹਾ ਕਿਬਲਾ ਪਤਾ ਹੀ ਨਾ ਲੱਗਿਆ ਇਹ ਸ਼ੈਤਾਨ ਹੈ। ਉਹ ਮੈਨੂੰ ਕਿਸੇ ਨਾ ਦੱਸਿਆ। ਫਿਰ ਇੱਕ ਸੈਯਦ ਨਾਲ ਮੇਰਾ ਪਿਆਰ ਹੈ, ਜਿਹੜੇ ਮਸਲੇ ਮੇਰੇ ਅੜ ਜਾਣ ਨਾ ਉਹ ਮੈਂ ਸੈਯਦਾਂ ਤੋਂ ਪੁੱਛਣਾ, ਕਿਉਂਕਿ ਮੇਰਾ ਆਪਣਾ ਅਕੀਦਾ ਹੈ ਕਿ ਘਰ ਵਾਲੇ ਨੂੰ ਘਰ ਦੀ ਗੱਲ ਦਾ ਬਹੁਤਾ ਖੋਜ ਹੁੰਦਾ ਹੈ।
ਉਹ ਮੈਂ ਐਵੇਂ ਪਿਆ ਦਬਾਉਂਦਾ ਸਾਂ ਸ਼ਾਹ ਹੋਰਾਂ ਨੂੰ ਤੇ ਮੈਂ ਪੁੱਛਿਆ ਮੈਂ ਕਿਬਲਾ ਇਹ ਸ਼ੈਤਾਨ ਜੋ ਤਕਰੀਰ ਕਰਦਾ ਤੇ ਫਰਿਸ਼ਤੇ ਅੱਗੇ ਬਹਿ ਕੇ ਸੁਣਦੇ ਰਹੇ ਪਤਾ ਹੀ ਨਹੀਂ ਲੱਗਿਆ ਸ਼ੈਤਾਨ ਨੇ। ਮੈਨੂੰ ਮੁਸਕਰਾ ਕੇ ਆਉਂਦੇ ਨੇ ਮੁਲਾਜ਼ਮ ਹੁਸੈਨ ਇਬਾਦਤ ਦਾ ਪਰਦਾ ਹੀ ਐਡਾ ਵੱਡਾ ਹੁੰਦਾ, ਵੱਡੇ ਵੱਡੇ ਸ਼ੈਤਾਨ ਛੁੱਪ ਜਾਂਦੇ ਨੇ ਪਤਾ ਲੱਗਣੀ ਨਹੀਂ ਦਿੰਦੇ। ਇਬਾਦਤ ਕਰਦਾ ਰਿਹਾ ਤੇ ਛੁਪਿਆ ਰਿਹਾ, ਅੱਲਾ ਅੱਲਾ ਕਰਦਾ ਰਿਹਾ ਛੁਪਿਆ ਰਿਹਾ, ਤਕਰੀਰ ਦੀ ਔੜ ਵਿੱਚ ਛੁਪਿਆ ਰਿਹਾ। ਮੈਂ ਕਿਹਾ ਕਿਬਲਾ ਫਿਰ ਇਹਦਾ ਪੋਲ ਕਿਵੇਂ ਖੁੱਲਿਆ? ਆਦਰ ਪੋਲ ਤੇ ਉਧਰ ਖੁੱਲਿਆ ਜਦੋਂ ਅੱਲਾ ਆਦਮ ਸਾਹਮਣੇ ਕਰਕੇ ਆਖਿਆ ਕਰ ਸਜਦਾ, ਮਲੂਮ ਹੋਇਆ ਸ਼ੈਤਾਨ ਇਬਾਦਤ ਨਾਲ ਨਹੀਂ ਪਛਾੜਿਆ ਜਾਂਦਾ, ਨਬੀ ਦੀ ਇੱਜ਼ਤ ਨਾਲ ਪਛਾੜਿਆ ਜਾਂਦਾ। ਨਾਰੇ ਤਕਬੀਰ, ਨਾਰੇ ਰਿਸਾਲਤ, ਨਾਰੇ ਹੈਦਰੀ, ਅੱਲਾਮਾ ਮੁਲਾਜ਼ਮ ਹੁਸੈਨ ਡੋਗਰ ਸਾਹਿਬ। ਇੱਥੇ ਇੱਕ ਲਫ਼ਜ਼ ਹੋਰ, ਮੈਂ ਆਲਮੇ ਦੀਨ ਗਵਾਹ ਹੈ, ਸ਼ੀਡੀ ਬਾਜ਼ਾਰ 'ਚ ਆ ਚੁੱਕੀ ਹੈ। ਇੱਥੇ ਮੈਂ ਕਸੂਰ ਤਕਰੀਰ ਕੀਤੀ ਕਿ 20-25 ਦਿਨ ਹੋ ਗਿਆ, ਬਾਬਾ ਸੈਯਦ ਇਰਫਾਨ ਸ਼ਾਹ ਸਾਹਿਬ ਮਸ਼ਦੀ ਬਰਸਰ ਮੈਂਬਰ ਬੈਠੇ ਸਨ, ਕੋਈ ਸਵਾ ਘੰਟਾ ਮੈਂ ਉਹਨਾਂ ਦੀ ਮੌਜੂਦਗੀ 'ਚ ਤਕਰੀਰ ਕੀਤੀ ਹੈ। ਅਤੇ ਮੈਂ ਸ਼ਾਹ ਹੋਰਾਂ ਕੋਲ ਗੱਲ ਪੁੱਛੀ, ਮੈਂ ਕਿਹਾ ਤੁਸੀਂ ਵੱਡੇ ਹੋ, ਅਸੀਂ ਤਾਂ ਬਾਬੇ ਇਰਫਾਨ ਸ਼ਾਹ ਦੀਆਂ ਜੁੱਤੀਆਂ ਵਰਗੇ ਨਹੀਂ ਹੋ ਸਕਦੇ। ਮੈਂ ਕਿਹਾ ਸ਼ਾਹ ਜੀ ਇੱਕ ਪ੍ਰੋਬਲਮ ਹੈ ਸਨ, ਮੈਨੂੰ ਉਹਨਾਂ ਨੇ ਬੇਟੇ ਦੱਸ। ਮੈਂ ਆਖਿਆ ਕਿਸੇ ਸ਼ਹਿਰ 'ਚ ਜਾ ਕੇ ਸ਼ੈਤਾਨ ਦੇ ਖਿਲਾਫ਼ ਤਕਰੀਰ ਕਰੀਏ ਨਾ, ਕਿਹਦੇ ਖਿਲਾਫ਼? ਕਈ ਬੰਦੇ ਆਉਂਦੇ ਨੇ ਤੁਹਾਡਾ ਮੌਲਵੀ ਸਾਡੇ ਖਿਲਾਫ਼ ਬੋਲਿਆ, ਪਤਾ ਨਹੀਂ ਸ਼ੈਤਾਨ ਨਾਲ ਕੀ ਹਿਜਰਾ ਰਲਦਾ। ਅੱਛਾ ਤਕਰੀਰ ਕਰੋ ਯਜ਼ੀਦ ਦੇ ਖਿਲਾਫ਼, ਆਉਂਦੇ ਨੇ ਸਾਡੇ ਖਿਲਾਫ਼ ਬੋਲਿਓ। ਤਕਰੀਰ ਕਰੋ ਸ਼ੈਤਾਨ ਦੇ ਖਿਲਾਫ਼, ਆਉਂਦਾ ਸਾਡੇ ਖਿਲਾਫ਼ ਬੋਲਿਓ। ਤੇਰਾ ਜਦੋਂ ਖੁਰਾ ਕੱਢਿਆ ਜਾਂ ਯਜ਼ੀਦ ਤੇ ਪਹੁੰਚਿਆ ਜਾਂ ਸ਼ੈਤਾਨ ਤੇ, ਸਾਡਾ ਖੁਰਾ ਕੱਢ ਜਾਂ ਕਰਬਲਾ ਪਹੁੰਚੇਗਾ ਜਾਂ ਨਜਬ ਅਜਰਾ ਪਹੁੰਚੇਗਾ ਜਾਂ ਬਗਦਾਦ ਪਹੁੰਚੇਗਾ ਜਾਂ ਮਦੀਨੇ ਪਹੁੰਚੇਗਾ। ਨਾਰਾਏ ਤਕਬੀਰ, ਨਾਰਾਏ ਤਕਬੀਰ, ਨਾਰਾਏ ਰਿਸਾਲਤ, ਨਾਰਾਏ ਰਿਸਾਲਤ, ਨਾਰਾਏ ਤਹਕੀਕ, ਨਾਰਾਏ ਗੌਸੀਆ, ਨਾਰਾਏ ਹੈਦਰੀ, ਉਲਮਾ ਅਹਲੇ ਸੁਨਨਤ, ਮੁਲਾਜ਼ਮ ਹੁਸੈਨ ਡੋਗਰ। ਅਸਹਾਬ ਉਹ ਨੇ ਸਹੀ ਹੈ, ਮੈਂ ਨੇੜੇ ਆ ਬਾਈ। ਅਸਹਾਬ ਉਹ ਨੇ ਜਿਹੜੇ ਨਬੀ ਦੇ ਬੋਲੋ ਉੱਚੀ ਆਖੋ। ਭਾਈ ਜੀ ਮੇਰੇ ਵੱਲ ਜ਼ਰਾ ਤਵੱਜੋ ਕਰੋ, ਮਿਹਰਬਾਨੀ ਕਰੋ ਪੁੱਤਰੋ, ਮੇਰੇ ਵੱਲ ਵੇਖੋ, ਕੋਈ ਨਹੀਂ ਪਹੁੰਚਦੀ ਆਵਾਜ਼, ਖੈਰ ਹੈ ਸਰ, ਜਦੋਂ ਉਹਨਾਂ ਦੀ ਆਵਾਜ਼ ਮੇਰੇ ਤੱਕ ਪਹੁੰਚਦੀ ਹੈ ਮੇਰੀ ਵੀ ਪਹੁੰਚਦੀ ਹੈ, ਮੇਰੇ 'ਤੇ ਕਰਮ ਕਰ ਛੱਡੋ। ਅਸਹਾਬ ਉਹ ਨੇ ਜਿਹੜੇ ਨਬੀ ਦੇ ਨਾਲ ਨੇ, ਆਲ ਉਹ ਏ ਜਿਹੜੀ ਨਬੀ ਦੇ ਵਿੱਚੋਂ ਆਈ ਹੈ। ਮਰਨਾ ਮੂੰਹ 'ਤੇ ਮਿੱਟੀ ਪੈਣੀ ਹੈ, ਕੋਈ ਅੱਗੇ ਜਵਾਬ ਵੀ ਦੇਣਾ ਹੈ, ਓਏ ਖੱਲਾਂ ਦੇਣ ਵਾਲਿਆਂ ਨਾਲ ਨਹੀਂ ਜਾਣਾ, ਓਏ ਤੈਨੂੰ ਨਬੀ ਦਾ ਵਾਸਤਾ ਹੀ, ਓਏ ਸਿੱਧੀ ਸਿੱਧੀ ਗੱਲ ਬੰਦਿਆਂ ਨੂੰ ਦੱਸ ਦੇ। ਮੁੱਕ ਗਈ ਗੱਲ, ਝਗੜਾ ਮੁੱਕ ਗਿਆ, ਰੌਲਾ ਮੁੱਕ ਗਿਆ, ਇਹ ਵੰਡ ਹੋ ਗਈ ਸੋਹਣੀ। ਅਸਹਾਬ ਨਾਲ ਨੇ, ਆਲ ਨਬੀ ਦੇ ਵਿੱਚੋਂ ਏ। ਅੱਛਾ ਜਿਹੜੇ ਨਬੀ ਦੇ ਨਾਲ ਨੇ ਉਹਨਾਂ ਦਾ ਕੀ ਮੁਕਾਮ ਹੈ? ਅਸਹਾਬ ਨਬੀ ਦੇ ਨਾਲ, ਮੈਂ ਨਾਲ ਲੈ ਲਵਾਂ ਤਾਂ ਕਿ ਕਲੇਜੇ ਠੰਡ ਪੈ ਜਾਏ ਸੁਨੀਆਂ ਦੇ। ਸਿੱਦੀਕ ਅਕਬਰ ਨਬੀ ਦੇ ਨਾਲ, ਫਾਰੂਕ ਆਜ਼ਮ ਨਬੀ ਦੇ ਨਾਲ, ਉਸਮਾਨ ਗਨੀ ਨਬੀ ਦੇ ਨਾਲ, ਨਬੀ ਦੇ ਬਾਇੱਜ਼ਤ ਤੇ ਵਫਾਦਾਰ ਅਸਹਾਬ ਨਬੀ ਦੇ ਨਾਲ। ਠਹਿਰ ਕੇ ਸੁਣੀਓ ਹੁਣ,
ਅਸਹਾਬਾ ਨਬੀ ਦੇ ਨਾਲ ਅਤੇ ਸੁਹਾਬਾ ਜਿਹੜੇ ਘੋੜਿਆਂ 'ਤੇ ਬਹਿ ਗਏ ਉਹ ਘੋੜੇ ਸਿਹਾਬਾ ਦੇ ਨਾਲ, ਉਹਨਾਂ ਘੋੜਿਆਂ ਦੀਆਂ ਲੱਤਾਂ ਉਹਨਾਂ ਘੋੜਿਆਂ ਦੇ ਨਾਲ, ਉਹਨਾਂ ਘੋੜਿਆਂ ਦੇ ਪੈਰ ਉਹਨਾਂ ਲੱਤਾਂ ਦੇ ਨਾਲ, ਉਹਨਾਂ ਪੈਰਾਂ ਵਿੱਚੋਂ ਜਿਹੜੇ ਰੇਤ ਦੇ ਜ਼ਰੇ ਨਿਕਲੇ ਨਾ, ਕੁਰਾਨ ਨੇ ਉਹਨਾਂ ਜ਼ਰਿਆਂ ਦੀ ਕਸਮ ਚੁੱਕੀ ਏ, ਯਾ ਅੱਲਾ ਤੂੰ ਸੁਹਾਬਾ ਦੇ ਘੋੜਿਆਂ ਦੇ ਪੈਰਾਂ ਦੀ ਮਿੱਟੀ ਦੀ ਕਸਮ ਚੋਂ ਖਾਨਾ। ਅੱਲਾ ਆਂਦਾ ਤੈਨੂੰ ਮੈਂ ਮਸਲੇ ਦੀ ਵੰਡ ਕਰਕੇ ਪਿਆ ਸਮਝਾਉਣਾ, ਜਿਹੜੇ ਨਬੀ ਦੇ ਨਾਲ ਨੇ ਜਦ ਉਹਨਾਂ ਦੇ ਘੋੜਿਆਂ ਦੇ ਪੈਰਾਂ ਦੀ ਮਿੱਟੀ ਏਡੀ ਸ਼ਾਨ ਆ ਲਈ ਏ, ਉਸ ਹੁਸੈਨ ਦਾ ਕੀ ਮਕਾਮ ਹੋਵੇਗਾ ਜਿਹੜਾ ਨਾਨੇ ਦੇ ਨਾਲ ਵੀ ਏ ਤੇ ਵਿੱਚੋਂ ਵੀ ਆਇਆ। ਹਜੇ ਵੀ ਮਸਲਾ ਮਿਧਿਆ ਨਹੀਂ ਗਿਆ, ਫਿਰ ਸੁਣੋ, ਜਿੰਨੀ ਦੇਰ ਮਦੀਨੇ ਵਾਲਾ ਚਾਹੇਗਾ ਗੱਲ ਹੋਏਗੀ, ਤਵੱਜੋ ਫਰਮਾਣਾ। ਅੱਲਾ ਸੁਹਾਬਾ ਦੇ ਘੋੜਿਆਂ ਦੇ ਪੈਰਾਂ ਦੀ ਮਿੱਟੀ ਦੀ ਕਸਮ ਚੁੱਕੀ ਏ। ਕਿਹਦੀ ਚੁੱਕੀ ਏ? ਸਾਰੀ ਗੱਲ ਆਖੋ, ਸੁਹਾਬਾ ਦੇ ਘੋੜਿਆਂ ਦੇ ਪੈਰਾਂ ਦੀ ਮਿੱਟੀ ਦੀ ਕਸਮ ਚੁੱਕੀ ਏ। ਇਹ ਘੋੜਿਆਂ ਦੇ ਪੈਰਾਂ ਦੀ ਮਿੱਟੀ ਦੀ ਨਿਸਬਤ ਨਬੀ ਨਾਲ ਪੰਜਵੀਂ ਜਗ੍ਹਾ ਤੇ। ਇਹਨੂੰ ਆਂਦੇ ਮਸਲੇ ਨੂੰ ਮਿਧਣਾ। ਇਹ ਸੁਹਾਬਾ ਦੇ ਘੋੜਿਆਂ ਦੇ ਪੈਰਾਂ ਦੀ ਮਿੱਟੀ ਦੀ ਨਿਸਬਤ ਨਬੀ ਨਾਲ ਪੰਜਵੀਂ ਜਗ੍ਹਾ ਤੇ, ਯਾਨੀ ਸੁਹਾਬੀ ਨੂੰ ਨਿਸਬਤ ਹੈ ਨਬੀ ਨਾਲ ਇੱਕ, ਘੋੜੇ ਨੂੰ ਨਿਸਬਤ ਹੈ ਸਿਹਾਬੀ ਨਾਲ ਦੋ, ਘੋੜੇ ਦੀ ਲੱਤ ਨੂੰ ਨਿਸਬਤ ਹੈ ਘੋੜੇ ਨਾਲ ਤ੍ਰੈ, ਘੋੜੇ ਦੇ ਪੈਰ ਨੂੰ ਨਿਸਬਤ ਹੈ ਲੱਤ ਨਾਲ ਚਾਰ, ਤੇ ਮਿੱਟੀ ਨੂੰ ਨਿਸਬਤ ਹੈ ਪੈਰ ਨਾਲ ਪੰਜ। ਜਿਹੜੀ ਸ਼ੈ ਨੂੰ ਪੰਜਵੀਂ ਜਗ੍ਹਾ ਤੇ ਨਿਸਬਤ ਹੈ ਉਹਦੀ ਅੱਲਾ ਕਸਮ ਪਿਆ ਖਾਂਦਾ, ਜਿਹੜਾ ਹੁਸੈਨ ਹੈ ਖੂਨ ਰਸੂਲ ਉਹਦਾ ਕੀ ਮਕਾਮ ਹੋਵੇਗਾ? ਸ਼ੁਕਰੀਆ ਜੀ, ਬਹਿ ਜਾਓ ਬਸ, ਮਿਹਰਬਾਨੀ। ਇਹ ਐਵੇਂ ਸਾਡੇ ਬੰਦਿਆਂ ਨੂੰ ਆਦਤ ਹੈ, ਇਹ ਇੰਨੇ ਜੋਗੀ ਨੇ ਸਾਡੇ ਬੰਦੇ। ਹਾਂ, ਇਹ ਤੇ ਅੱਲਾ ਕਰੇ ਕੋਈ ਇੱਥੇ ਕੋਈ ਐਵੇਂ ਖੜਕਾ ਛੜਕਾ ਨਾ ਹੋਵੇ, ਇੱਥੇ ਤੇ ਲੱਭਣਾ ਕੋਈ ਨਹੀਂ। ਇਹ ਇੰਜ ਦੇ ਇਹਨਾਂ ਬੰਦਿਆਂ ਦੇ ਪਿੱਛੇ ਲੱਗ ਕੇ ਜੋ ਬੰਦਾ ਆਪ ਤੋਂ ਬਾਹਰ ਹੋ ਜਾਏ, ਮੇਰਾ ਖਿਆਲ ਹੈ ਉਹ ਬੰਦਾ ਸਮਝਦਾਰ ਨਹੀਂ। ਇਹ ਆਂਦੇ ਨੇ ਫਿਰ ਕੱਪੜੇ ਭੇਜਾਂਗੇ ਤੇ ਬੇਬੇ ਕੀ ਆਖੇਗੀ। ਹਾਲਾਂਕਿ ਮੈਂ ਢਿੱਡੋਂ ਰਾਜ਼ੀ ਪਿਆ ਹੁੰਦਾ ਕਿ ਆਖਰ ਪਾਕਾਂ ਦਾ ਜ਼ਿਕਰ ਹੈ ਤੇ ਅੱਲਾ ਦੀ ਰਹਿਮਤ ਕੋਈ ਵਸਦੀ ਹੈ, ਰਾਜ਼ੀ ਹੈ ਤੇ ਪੈ ਵਸਦੀ ਹੈ। ਇੱਥੇ ਬੰਦੇ ਤੀਰਾਂ ਦੀਆਂ ਕੜੀਆਂ ਆਈਆਂ ਤੇ ਬੰਦੇ ਭੱਜ ਪਏ ਨੇ, ਤੇ ਹੁਸੈਨ ਦੇ ਸਾਥੀਆਂ ਦੀਆਂ ਜੁੱਤੀਆਂ ਤੋਂ ਕਾਇਨਾਤ ਕੁਰਬਾਨ ਕਰਦੇ ਆ, ਜਿਹੜੇ ਤੀਰਾਂ ਦੇ ਮੀਂਹ ਵਿੱਚ ਵੀ ਸਾਥ ਹੁਸੈਨ ਦਾ ਛੱਡ ਕੇ ਭੱਜੇ ਨਹੀਂ। ਅਸਾਬ ਉਹਨੇ ਜਿਹੜੇ ਨਬੀ ਦੇ ਨਾਲ ਨੇ, ਆਲੋ ਜਿਹੜੀ ਨਬੀ ਦੇ ਵਿੱਚੋਂ ਆਈਏ। ਲਵੋ ਦੇ ਕੋਰਾਂ ਨਾ, ਇਹ ਪੰਜੇ ਹਸਤੀਆਂ ਇਕੱਠੀਆਂ ਬੈਠੀਆਂ ਹੋਣ ਨਾ, ਪੰਜੇ ਹਸਤੀਆਂ ਇਕੱਠੀਆਂ ਬੈਠੀਆਂ ਹੋਣ, ਪੰਜੇ ਹਸਤੀਆਂ ਜਿਹਨੂੰ ਆਉਂਦੇ ਨੇ ਪੰਜ ਤਨ। ਆਖੋ, ਉੱਚੀ ਆਖੋ, ਜਿਹੜਾ ਮੌਲਾਨਾ ਅਹਿਮਦ ਰਜ਼ਾ ਬਰੇਲਵੀ ਨੂੰ ਮੰਨਦਾ ਹੈ ਤੇ ਪੱਕਾ ਸੁਣੀਏ ਤੇ ਇੱਕ ਨੰਬਰ ਸੁਣੀਏ, ਉਹਦਾ ਅਕੀਦਾ, ਮੈਂ ਅਕੀਦੇ ਉੱਤੇ ਗੱਲ ਪਿਆ ਕਰਨਾ। ਮੇਰੇ ਕੋਲੋਂ ਇਹ ਜ਼ਿੰਦਗੀ ਵਿੱਚ ਨਾ ਸੋਚੀ ਕਿ ਵੀ ਡੋਗਰ ਕੋਈ ਹਿੱਲ ਚੁੱਲ ਕਰੇਗਾ, ਉਹਦੇ ਮੈਂ ਜਨਮੀ ਹੋ ਕੇ ਮਰ ਜਾਂ ਜਿਹਦੇ ਮੈਂ ਹਿੱਲ ਚੁੱਲ ਕਰਾਂ। ਮੈਂ ਉਹੀ ਕੁਝ ਬਿਆਨ ਪਿਆ ਕਰਨਾ ਜੋ ਮੇਰਾ ਮਸਲਕ ਹੈ। ਪੰਜ ਤਨ ਪਾਕ ਅਗਰ ਇਕੱਠੇ ਬੈਠੇ ਹੋਣ, ਪੰਜ ਤਨ ਪਾਕ, ਇਹਨਾਂ ਪੰਜਾਂ ਵਿੱਚੋਂ ਜਿਹੜੀ ਹਸਤੀ ਸਭ ਤੋਂ ਜ਼ਿਆਦਾ ਵੱਡੀ ਏ, ਉਹਦਾ ਨਾਂ ਹੈ ਪਾਕ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹੀ ਵਅਲਿਹੀ ਵਸੱਲਮ। ਦਰੂਦ ਇੰਜ ਪੜਿਆ ਕਰੋ, ਇਹ ਗੱਲ ਨੂੰ ਪਕਾ ਲਓ, ਜ਼ਿਹਨ ਚ ਬਿਠਾ ਲਓ, ਸੱਲੱਲਾਹੁ ਅਲੈਹੀ ਵਸੱਲਮ, ਇਹ ਨਹੀਂ ਸੱਲੱਲਾਹੁ ਅਲੈਹੀ ਵਅਲਿਹੀ ਵਸੱਲਮ।
ਇਹ ਪੰਜੇ ਹਸਤੀਆਂ ਇਕੱਠੀਆਂ ਬੈਠੀਆਂ ਹੋਣ, ਪੰਜਾਂ ਵਿੱਚੋਂ ਜਿਹੜੀ ਹਸਤੀ ਸਭ ਤੋਂ ਵੱਡੀ ਏ ਉਹਦਾ ਨਾਂ ਹੈ ਪਾਕ ਮੁਹੰਮਦ ਮੁਸਤਫਾ, ਤੇ ਪੰਜਾਂ ਵਿੱਚੋਂ ਜਿਹੜੀ ਸਭ ਤੋਂ ਛੋਟੀ ਹਸਤੀ ਏ ਉਹਦਾ ਨਾਂ ਹੈ ਜਨਾਬ ਮੌਲਾ ਹੁਸੈਨ ਅਲੈ ਸਲਾਮ। ਮੈਂ ਸਮਝ ਗਿਆ ਜਿੱਥੇ ਕਈ ਬੰਦਿਆਂ ਇਹ ਜਿਹੜਾ ਭੈੜੇ ਪੈਣ, ਮੈਂ ਤੁਹਾਨੂੰ ਆਹਨਾ ਅਸਲਾਮੁ ਅਲੈਕੁਮ, ਅਤੇ ਤੁਸੀਂ ਕੀ ਆਖਦੇ ਹੋ? ਮੈਂ ਤੁਹਾਨੂੰ ਕੀ ਆਖਿਆ ਤੁਹਾਡੇ 'ਤੇ, ਅਤੇ ਤੁਸੀਂ ਮੈਨੂੰ ਕੀ ਆਖਿਆ? ਅੱਛਾ, ਜਿਹਨੇ ਈਸ਼ਾ ਦੀ ਨਮਾਜ਼ ਨਹੀਂ ਪੜ੍ਹੀ ਉਹਦੇ ਉੱਤੇ ਸਲਾਮ ਠੀਕ ਏ, ਅਤੇ ਜਿਹੜਾ ਦਰੂਦ ਵਿੱਚ ਏ ਜੇ ਉਹਨੂੰ ਮੈਂ ਅਲੈ ਸਲਾਮ ਆਖਿਆ ਅਤੇ ਦਰਦੇ ਜੇ ਕਿਉਂ ਸ਼ੁਰੂ ਹੋਏ? ਹਜ਼ੂਰ ਗਜ਼ਾਲੀਏ ਜ਼ਮਾਨ ਦਾ ਨਾਂ ਤੇਰੇ ਮਸਲਕ ਵਿੱਚ ਕਿੱਡਾ ਵੱਡਾ ਹੈ। ਅਲਾਮਾ ਅਹਿਮਦ ਸਈਦ ਸ਼ਾਹ ਸਾਹਿਬ ਕਾਜ਼ਮੀ ਗਜ਼ਾਲੀਏ ਜ਼ਮਾਨ, ਉਹਨਾਂ ਨੇ ਮਕਾਲਾ ਤੇ ਕਾਜ਼ਮੀ ਦੇ ਅੰਦਰ ਹੁਸੈਨ ਨੂੰ ਰਜ਼ੀ ਅੱਲਾਹੁ ਤਾਲਾ ਅਨਹੋ ਵੀ ਲਿਖਿਆ, ਅਲੈ ਸਲਾਮ ਵੀ ਲਿਖਿਆ। ਭੈਣਾ ਨਾ ਪਿਆ ਕਰ, ਜਿਹਨਾਂ ਦੇ ਉੱਤੇ ਦਰੂਦ ਹੈ ਤੇ ਜੇ ਸਲਾਮ ਕਹਿ ਲਵੇ ਤੇ ਫਤਵਾ ਨਾ ਲਾਇਆ ਕਰ। ਉਹਦੇ ਬੰਦੇ ਨਿੱਕੇ ਨਿੱਕੇ ਕੀ ਹੋਇਆ ਮਰੇ ਤੈਨੂੰ ਹੈ ਕੀ ਭੂਤਨੀ ਦਿਆ ਰੌਲਾ ਕੀ ਪੈ ਗਿਆ ਤੈਨੂੰ? ਮੈਂ ਜਿਹੜੀ ਹਸਤੀ ਸਭ ਤੋਂ ਵੱਡੀ ਏ ਉਹ ਮੇਰੇ ਆਕਾ ਦੀ ਜ਼ਾਤ ਏ, ਪੰਜਾਬ ਵਿੱਚੋਂ ਜਿਹੜੀ ਹਸਤੀ ਸਭ ਤੋਂ ਛੋਟੀ ਏ ਉਹਦਾ ਨਾਮ ਮੌਲਾ ਹੁਸੈਨ ਅਲੈ ਸਲਾਮ ਏ। ਹਜੇ ਵੀ ਮੇਰੇ ਅੰਦਰ ਦਾ ਮੁਲਾਜ਼ਮ ਹੁਸੈਨ ਮੁਤਮਿਨ ਨਹੀਂ ਹੋਇਆ ਹੋਰ ਵੰਡ ਕਰਨਾ। ਇੱਕ ਹੁਸੈਨ ਦਾ ਪਾਕ ਨਾਨਾ, ਨਾਨਾ ਵੱਡਾ, ਨਵਾਸਾ ਛੋਟਾ, ਹੁਸੈਨ ਫਿਰ ਛੋਟਾ। ਇੱਕ ਹੁਸੈਨ ਦਾ ਬਾਬਾ, ਬਾਬਾ ਵੱਡਾ, ਪੁੱਤਰ ਛੋਟਾ, ਹੁਸੈਨ ਛੋਟਾ। ਇੱਕ ਹੁਸੈਨ ਦੀ ਮਾਂ ਏ, ਮਾਂ ਦਾ ਮਕਾਮ ਜ਼ਿਆਦਾ, ਹੁਸੈਨ ਫਿਰ ਛੋਟਾ। ਇੱਕ ਹੁਸੈਨ ਦਾ ਵੱਡਾ ਭਰਾ ਏ, ਹੁਸੈਨ ਫਿਰ ਛੋਟਾ। ਯਾਨੀ ਪੰਜਾਂ ਵਿੱਚੋਂ ਵੱਡਾ ਮੇਰਾ ਆਕਾ ਤੇ ਛੋਟਾ ਆਕਾ ਹੁਸੈਨ, ਲੇਕਿਨ ਇਹਨਾਂ ਦਾ ਪਿਆਰ ਐਸਾ, ਇਹਨਾਂ ਦਾ ਤਲਕ ਐਸਾ, ਇਹਨਾਂ ਦਾ ਰਾਬਤਾ ਐਸਾ, ਇਹਨਾਂ ਪੰਜਾਂ ਦਾ ਨੂਰ ਇੰਜੇ। ਮੇਰਾ ਨਬੀ ਆਂਦਾ ਤਕੜੀ ਚੁੱਕ ਕੇ ਸਾਨੂੰ ਤੋਲੀ ਨਾ, ਮੈਂ ਵੱਡਾ ਤੇ ਹੁਸੈਨ ਛੋਟਾ, ਮਗਰ ਸਾਡਾ ਸ਼ਾਨ ਇੰਜੇ, ਮੈਂ ਵੱਡਾ ਹੋ ਕੇ ਛੋਟੇ ਨੂੰ ਪਿਆਨਾ, ਤੂੰ ਮੇਰੇ ਵਿੱਚੋਂ ਹੈ, ਮੈਂ ਤੇਰੇ ਵਿੱਚੋਂ ਆਇਆ। ਪਹਿਲਾ ਦਰੂਦ ਏ ਮੁਹੰਮਦ ਤੇ ਉਹਦੀ। ਆਹ ਬੰਦਾ ਬੜਾ ਸਿਆਣਾ, ਮੈਂ ਜਦੋਂ ਢਿੱਲਾ ਪੈਂਦਾ ਰੁਪਇਆ ਹਜ਼ਾਰ ਦੇ ਦਿੰਦਾ, ਮੈਨੂੰ ਫਿਰ ਪੰਜ ਮਿੰਟ ਵਧਾਉਣਾ ਪੈ ਗਿਆ। ਬੜਾ ਸਿਆਣਾ, ਇਹਨੇ ਮੌਲਵੀ ਦਾ ਕੋਈ ਦਾਲ ਲੱਭੇ ਹੈ, ਇਹਨੂੰ ਪਤਾ ਵੀ ਮੌਲਵੀ ਪਹਾੜੇ ਦੇ ਲੱਗੇ ਨੇ, ਉਹ ਜਾਂ ਵਹਿੰਦਾ ਵੀ ਡੋਗਰ ਢਿੱਲਾ ਪੈ ਗਿਆ ਜੀ ਵਿਸ਼ਵ, ਉਹ ਮੈਨੂੰ ਫਿਰ ਕੋਈ ਥੋੜ੍ਹਾ ਜਿਹਾ ਪੰਜ ਮਿੰਟ ਵਧਾਉਣੇ ਪੈ ਗਏ। ਉੱਚੀ ਸੁਭਾਨ ਅੱਲਾਹ। ਆਪਣਾ ਵੀ ਇੱਕੋ ਹੀ ਸ਼ੌਕ ਹੈ, ਜਿਹੜੇ ਆਚਾਰਾਂ ਨੇ ਮੈਨੂੰ ਲੱਭਦੇ ਨਾ, ਮੈਂ 14 ਨੂੰ ਜਲਸਾ ਰੱਖਿਆ ਅਤੇ 14 ਨੂੰ ਹੀ ਮੇਰਾ ਜਲਸਾ ਹੋਣਾ ਚਾਹੀਦਾ ਸੀ, 14 ਨੂੰ ਰੱਖਿਆ ਮੈਂ। ਬਾਬੇ ਫਿਦਾ ਸ਼ਾਹ ਹੋਰੀ ਤਸ਼ਰੀਫ ਲਿਆਉਣਗੇ, ਜਾਫਰ ਕੁਰੇਸ਼ੀ ਸਾਹਿਬ ਆਉਣਗੇ, ਅਤੇ ਫਿਰ ਉਹ ਸਾਂ ਲੰਗਰ ਸਾਈਆਂ ਦਾ ਅਤੇ ਸਾਈਆਂ ਨੂੰ ਦੇ ਛੱਡਣਾ ਕਿ, ਅਤੇ ਤੁਸੀਂ ਤਵੱਜੋ ਫਰਮਾਓ। ਮੈਂ ਕਹਿੰਦਾ ਅਸਹਾਬ ਉਹ ਨੇ ਜਿਹੜੇ ਨਾਲ ਨੇ, ਅਤੇ ਆਲ ਉਹ ਏ ਜਿਹੜੀ ਨਬੀ ਦੇ ਵਿੱਚੋਂ ਆਈ ਏ, ਵਾਸਤੇ ਹੀ ਤੈਨੂੰ ਨਬੀ ਦੀ ਇੱਜ਼ਤ ਦਾ ਰੌਲਾ ਮੁਕਾ ਲੈ। ਅਸਹਾਬਾ ਨਾਲ ਨੇ, ਅਸਹਾਬਾ ਦੇ ਪੈਰਾਂ ਦੀ ਜੁੱਤੀ ਦੀ ਮਿੱਟੀ ਦੀ ਤੁਹੀਨ ਕਰਨ ਵਾਲਾ ਬੰਦਾ ਦਾਇਰਾ ਇਸਲਾਮ ਤੋਂ ਖਾਰਜ ਹੋ ਜਾਂਦਾ ਹੈ, ਲੇਕਿਨ ਸਹਾਬਾ ਉਹ ਨੇ ਜਿਹੜੇ ਨਾਲ ਨੇ, ਆਲ ਉਹ ਏ ਜਿਹੜੀ ਵਿੱਚੋਂ ਆਈ ਏ, ਅਤੇ ਜਦੋਂ ਨਾਲ ਵਾਲੇ ਦਾ ਐਡਾ ਸ਼ਾਨ ਏ ਤਾਂ ਉਹਦਾ ਕੀ ਮੁਕਾਮ ਹੋਵੇਗਾ ਜਿਹੜਾ ਹੋਵੇ ਹੀ ਖੂਨ ਏ ਰਸੂਲ।
ਮੈਨੂੰ ਜਨਾਬ ਖਾਲਦ ਬਿਨ ਵਲੀਦ ਦੀ ਉਹ ਗੱਲ ਯਾਦ ਆ ਜਾਂਦੀ ਹੈ, ਜਿਹੜੇ ਜੰਗ ਵਿੱਚ ਜਾਂਦੇ ਸੀ ਨਾ ਜੰਗ ਵਿੱਚ ਫਤਿਹ, ਇਹ ਸਾਡੀਆਂ ਕਿਤਾਬਾਂ 'ਚ ਲਿਖਿਆ। ਇੱਕ ਜੰਗ ਵਿੱਚ ਜੋ ਖਾਲਦ ਬਿਨ ਵਲੀਦ ਗਿਆ ਤੇ ਫਤਿਹ ਨਾ ਪਈ ਹੋਵੇ, ਕਿਹਦੇ ਪੁੱਛਿਆ ਵਜ੍ਹਾ ਕੀ ਹੋ ਸਕਿਆ? ਟੋਪੀ ਘਰ ਛੱਡ ਆਇਆ, ਗਲਾ ਤੇ ਟੋਪੀ ਲੈ ਕੇ ਆਏ ਤੇ ਜੰਗ ਫਤਿਹ। ਉਹਨਾਂ ਆਖਿਆ ਟੋਪੀ ਵਿੱਚ ਕੀ ਕਰਾਮਤ ਹੈ? ਕਹਿਣ ਲੱਗਿਆ ਇਸ ਟੋਪੀ ਦੇ ਵਿੱਚ ਮਦੀਨੇ ਵਾਲੇ ਨਬੀ ਦੇ ਜ਼ੁਲਫ ਦੇ ਵਾਲ ਸੀਤੇ ਨੇ। ਸੋਚਣ ਵਾਲੀ ਗੱਲ ਏ, ਪਰ ਜਬ ਨਬੀ ਦੇ ਵਾਲ ਦਾ ਏਡਾ ਸ਼ਾਨ ਏ, ਮੁਹੰਮਦ ਦੀ ਯਾਦ ਦਾ ਕਿੰਨਾ ਸ਼ਾਨ ਹੋਵੇਗਾ? ਓਏ ਬੱਚੇ ਛੋਟੇ ਨੂੰ ਰਹਿਣ ਦਿਓ, ਨਾ ਪਹੁੰਚਾਓ ਜੇਲ ਵਾਸਤੇ ਖੁਦਾ ਦਾ। ਓਏ ਬੱਚੇ ਛੋਟੇ ਨੂੰ ਜਾਣ ਦਿਓ। ਇਹ ਬੰਦੇ ਚੁੱਕਦੇ ਨੇ ਮੌਲਵੀ ਨੂੰ ਦਿੰਦੇ ਨੇ, ਮੌਲਵੀ ਖੁੱਲੇ ਤੇ ਵਗ ਗਿਆ। ਪਹਿਲਾ ਦਰੂਦ ਪੜਿਆ ਜਾਂਦਾ ਮੁਹੰਮਦ ਤੇ ਉਹਦੀ ਆਲ ਤੇ। ਇਹ ਗੱਲ ਜ਼ਿਹਨ ਚ ਰੱਖੀ। ਹੁਣ ਇੱਕ ਮੈਂ ਬਰੀਕ ਲਫ਼ਜ਼ ਆਖਣਾ, ਬਿਲਕੁਲ ਬਰੀਕ ਤਸ਼ਰੀਹ ਨਹੀਂ ਕਰਨੀ। ਆ ਜਿਹੜੇ ਬੰਦਿਆਂ ਨੂੰ ਨਮਾਜ਼ ਮੇਂ ਗੈਰੁੱਲਾ ਕਾ ਖਿਆਲ ਆ ਜਾਏ, ਨਮਾਜ਼ ਟੂਟ ਜਾਤੀ ਹੈ। ਤੂੰ ਇੱਕ ਗੈਰ ਦੀ ਗੱਲ ਪਿਆ ਕਰਨਾ ਹੈ, ਅੱਲਾ ਆਲੇ ਮੁਹੰਮਦ ਦਾ ਸਾਰਾ ਟੱਬਰ ਨਮਾਜ਼ ਦੇ ਵਿੱਚ ਰੱਖਿਆ। ਮੈਂ ਪਹਿਲੇ ਨੱਕ ਨਾਲ ਲਕੀਰਾਂ ਕਢਾ ਕੇ ਤੋਬਾ ਕਰਾਵਾਂਗਾ, ਤੋਬਾ ਹੁਣ ਕਾਬਲ ਹੋਇਆ, ਹੁਣ ਪਰ ਮੁਹੰਮਦ ਦੀ ਵੀ ਕਿਹੜੀ ਹਾਲਤ ਹੈ? ਪਹਿਲਾ ਦਰੂਦ ਪੜਿਆ ਜਾਂਦਾ ਮੁਹੰਮਦ ਦੀ ਹਾਲਤ ਤੇ ਫਿਰ ਪੜਿਆ ਜਾਂਦਾ ਹਜ਼ਰਤ ਇਬਰਾਹੀਮ ਤੇ ਉਹਦੀ। ਉੱਚੀ ਆਖੋ, ਮੈਂ ਸੂਤਰ ਬਰਾਬਰ ਜਿੱਥੇ ਵਾਧਾ ਘਾਟਾ ਕਰਾਂ, ਮੈਨੂੰ ਟੋਕ ਦਿਓ, ਮਸਲੇ ਦੀ ਗੱਲ ਹੈ, ਜਿੱਦ ਨਹੀਂ। ਦੂਸਰਾ ਦਰੂਦ ਆਲੇ ਇਬਰਾਹੀਮ ਤੇ ਪੜਿਆ ਜਾਂਦਾ ਹੈ। ਪੁੱਛ ਮੌਲਵੀ ਕੋਲੋਂ ਆਲੇ ਇਬਰਾਹੀਮ ਵਿੱਚ ਕਿਹੜੇ ਬੰਦੇ ਨੇ? ਐਂਜਨ ਕਰੇਗਾ, ਐਵੇਂ ਫੁਕੇਗਾ, ਕਰੇਗਾ, ਬੰਦੇ ਨਹੀਂ ਦੱਸੇਗਾ, ਢਿੱਡ ਚ ਨੇ ਬੰਦੇ ਉਹਦੇ ਦੱਸਦਾ ਤਾਲੀ ਨੂੰ ਪਤਾ ਹੈ, ਉਹਦੇ ਵਿੱਚ ਬਹਿ ਕੇ ਬਿਆਨ ਕਰਾਂਗਾ ਤੇ ਕਹੀਦਾ ਯਾਰ ਸੁਣਦਾ ਕਹਿਣ ਵਾਲਿਆਂ ਦਾ ਸੱਚਾ ਹੋ ਜਾਏ। ਮੈਂ ਤੈਨੂੰ ਬਾਤ ਖੜੀ ਕਰਕੇ ਦੱਸਣਾ, ਆਲੇ ਇਬਰਾਹੀਮ ਵਿੱਚ ਜਿਹੜਾ ਸਭ ਤੋਂ ਪਹਿਲਾ ਬੰਦਾ ਹੈ, ਉਹ ਤੇਰੇ ਤੇ ਮੇਰੇ ਨਬੀ ਦਾ ਪਾਕ ਬਾਲ ਦੇ ਮੋਹਤਰਮ ਹਜ਼ਰਤ ਅਬਦੁੱਲਾ ਪਾਕ। ਤੇਰੇ ਨਬੀ ਦਾ ਦਾਦਾ ਅਬਦੁਲ ਮੁਤਲਬ ਪਾਕ, ਤੇਰੇ ਨਬੀ ਦਾ ਪਰਦਾਦਾ ਜਨਾਬੇ ਹਾਸ਼ਮ ਪਾਕ, ਤੇਰੇ ਨਬੀ ਦੇ ਪਰਦਾਦੇ ਦਾ ਵਾਲਿਦ ਜਨਾਬੇ ਅਬਦੁਲ ਮੁਨਾਬ ਪਾਕ। ਯਾਲਾ ਨਮਾਜ਼ ਕਿਹਦੀ ਪੜ੍ਹਨੀ ਹੈ? ਮੇਰੀ ਦਰੂਦ ਕਿਤੇ ਪੜ੍ਹਨਾ? ਫਰਮਾਇਆ ਕਦੀ ਆਲੇ ਮੁਹੰਮਦ ਤੇ ਪੜ੍ਹ, ਕਦੀ ਨਬੀ ਦੇ ਮਾਂ ਬਾਪ ਤੇ ਪੜ੍ਹ। ਯਾਲਾ ਦਰੂਦ ਇਹਨਾਂ ਤੇ ਫਰਮਾਇਆ, ਮੈਨੂੰ ਮੌਲਵੀਆਂ ਦੀ ਅੰਦਰ ਦੀ ਨੀਅਤ ਦਾ ਪਤਾ ਸੀ, ਨਮਾਜ਼ਾਂ ਤੇ ਜ਼ੋਰ ਦੇਣਗੇ ਹੁਸੈਨ ਨੂੰ ਬਾਕੀ ਆਖਣਗੇ, ਨਮਾਜ਼ਾਂ ਤੇ ਜ਼ੋਰ ਦੇਣਗੇ ਨਬੀ ਦੇ ਬਾਬੇ ਤੇ ਅਲੀ ਦੇ ਬਾਬੇ ਦੇ ਇਮਾਨ ਨੂੰ ਤਕੜੀ ਤੇ ਤੋਲਣਗੇ। ਮੈਂ ਦੋਵਾਂ ਘਰਾਂ ਨੂੰ ਨਮਾਜ਼ ਦੇ ਵਿੱਚ ਰੱਖਿਆ, ਦਿਲ ਮੰਨਿਆ ਤੇ ਭਵੇਂ ਨਾ ਮੰਨੇ, ਉਹਦਾ ਤੱਕ ਨਮਾਜ਼ ਕਬੂਲ ਹੀ ਨਹੀਂ ਕਰਾਂਗਾ। ਜਬ ਤੱਕ ਮੁਹੰਮਦ ਦੀ ਉਹਦੀ ਯਾਦ ਤੇ ਵੀ ਨਹੀਂ ਪੜੇਗਾ ਤੇ ਨਬੀ ਦੇ ਮਾਪਿਆਂ ਉੱਤੇ ਵੀ ਦਰੂਦ ਪਾਕ ਨਹੀਂ ਪੜੇਗਾ। ਆ ਗਈ ਇਹ ਗੱਲ ਦੀ ਕੋਈ ਸਮਝ? ਥੋੜੀ ਗੱਲ ਇਹ
ਦੋ ਘਰਾਂ ਦੇ ਦਰੂਦੇ ਤੇ ਨਮਾਜ਼ ਦੇ ਵਿੱਚ ਆਲੇ ਮੁਹੰਮਦ ਵਿੱਚ ਸਾਰੀਆਂ ਹਸੀਆਂ ਆ ਗਈਆਂ। ਆਲੇ ਇਬਰਾਹਿਮ ਵਿੱਚ ਮੇਰੇ ਨਬੀ ਦਾ ਤੇ ਪਾਕ ਮੌਲਾ ਜੀ ਸ਼ਹਿਨਸ਼ਾਹ ਵਿਲਾਇਤ ਦਾ ਸਾਰਾ ਖਾਨਦਾਨ ਭਾਵੇਂ ਖੁਸ਼ ਹੋ ਕੇ ਪੜ੍ਹ ਲੈ ਤੇ ਭਾਵੇਂ ਫਿਰ ਕੇ ਰਾਜ਼ੀ ਹੋਣਾ ਚਾਹੀਦਾ ਨਾ। ਅਗਰ ਛਤਰੀ ਲੈ ਕੇ ਖੜਾ ਤੈਨੂੰ ਵੀ ਰਾਜ਼ੀ ਕਰਾਂ, ਖੁਸ਼ ਹੋ ਮੈਂ ਦਿੱਤੀ ਹੈ ਨਾ। ਮੈਂ ਅਗਲਾ ਵੀ ਮੌਲਵੀ ਹੁਣ ਇਹ ਮੇਰੀਆਂ ਸਾਡੀਆਂ ਗੱਲਾਂ ਨੇ ਮਾਲਕਾਂ ਦੀਆਂ ਤੇ ਬੋਲਾਂ ਲੱਗੀਆਂ ਨੇ ਤੇ ਇਹ ਇਹਨਾਂ ਨੂੰ ਜ਼ਿਹਨ ਵਿੱਚ ਬਿਠਾ ਲਓ। ਪਹਿਲਾ ਮੁਹੰਮਦ ਤੇ ਉਹਦੀ ਯਾਦ ਤੇ, ਦੂਸਰਾ ਹਜ਼ਰਤ ਇਬਰਾਹੀਮ ਤੇ ਉਹਦੀ ਯਾਦ ਤੇ, ਇਹਦੇ ਵਿੱਚ ਹਜ਼ੂਰ ਦੀ ਤਮਾਮ ਨਸਲੇ ਪਾ ਕੇ, ਉਹਦੇ ਵਿੱਚ ਹਜ਼ੂਰ ਦੇ ਤਮਾਮ ਵਾਲਦੈਨ ਨੇ, ਸਰਕਾਰ ਦੇ ਦਾਦਾ ਪੜਦਾਦਾ ਤੇ ਹਜ਼ੂਰ ਦਾ ਪਾਕ ਖਾਨਦਾਨ ਹੈ ਕਿ ਜੋ ਪੜਿਆ ਜਾਏ। ਆਖਰੀ ਇਹ ਗੱਲ ਕਰਨਾ ਚਾਹੁੰਦਾ, ਮੇਰੇ ਆਕਾ ਫਰਮਾਇਆ ਕਿ ਫਾਤਿਮਾ ਤੋਂ ਜ਼ਹਰਾ ਮੇਰੇ ਦਿਲ ਦਾ ਟੁਕੜਾ ਹੈ। ਇੱਕ ਵਾਰੀ ਸਾਰਾ ਬਾਇਜ਼ਤ ਮਜਮਾ ਸ਼ਰੀਫ ਬੰਦੇ ਐ ਗਰਦਨ ਚੁਕਾ ਕੇ ਇਹਤਰਾਮ ਪਾਕ ਬੀਬੀ ਦਾ ਨਾਂ ਲਓ ਕੀ ਸਾਈਂ ਆਖਿਆ ਕਿ ਜ਼ਹਰਾ ਸਲਾਮੁੱਲਾ ਅਲੈਹਾ ਮੇਰੇ ਦਿਲ ਦਾ ਇਹ ਚੀਚਾ ਵਤਨੀ ਵਿੱਚ ਜਲਸਾ ਸੀ। ਮੈਨੂੰ ਗੱਲਾਂ ਨਹੀਂ ਭੁੱਲਦੀਆਂ ਤੇ ਨਾ ਮੈਂ ਭੁੱਲ ਰਹੀ ਹਾਂ ਜਦ ਤੱਕ ਮੇਰੀ ਜ਼ਿੰਦਗੀ ਹੈ ਤੇ ਮੇਰਾ ਹਾਫਜ਼ਾ ਮੇਰੇ ਨਾਲ ਹੈ। ਬਾਬੇ ਸ਼ਬੀਰ ਸ਼ਾਹ ਹੋਰਾਂ ਦੇ ਮੈਂ ਪੈਰ ਕਰ ਦਬਾਉਂਦਾ ਸਾਂ ਤੇ ਗੱਲ ਮੈਂ ਸ਼ਾਹ ਹੋਰਾਂ ਕੋਲੋਂ ਪੁੱਛੀ, ਮੈਂ ਕਿਹਾ ਉਸਤਾਦ ਜੀ ਇਹ ਜ਼ਰੂਰੀ ਕਿਉਂ ਆਖਿਆ ਕਿ ਜ਼ਹਰਾ ਮੇਰੇ ਦਿਲ ਦਾ ਟੁਕੜਾ ਹੈ? ਇਹ ਨਹੀਂ ਆਖਿਆ ਕਿ ਹੱਥ ਦਾ ਟੁਕੜਾ ਹੈ, ਇਹ ਨਹੀਂ ਆਖਿਆ ਅੱਖ ਦਾ ਟੁਕੜਾ ਹੈ, ਇਹ ਨਹੀਂ ਆਖਿਆ ਮੱਥੇ ਦਾ ਟੁਕੜਾ ਹੈ। ਹੱਥ ਦਾ ਟੁਕੜਾ ਦੇ ਬੜੀ ਸ਼ਾਨ ਹੈ, ਅੱਖ ਦਾ ਟੁਕੜਾ ਦਾ ਤੇ ਬੜੀ ਸ਼ਾਨ ਹੈ, ਮੱਥੇ ਦਾ ਟੁਕੜਾ ਦੇ ਤੇ ਬੜੀ ਸ਼ਾਨ ਹੈ, ਇਹ ਕਿਉਂ ਆਖਿਆ ਕਿ ਦਿਲ ਦਾ ਟੁਕੜਾ ਹੈ? ਬਾਬੇ ਹੋਰਾਂ ਜਿਹੜਾ ਜਵਾਬ ਦਿੱਤਾ ਸੁਣ ਲਓ ਤੇ ਇਹਨੂੰ ਤਵੱਜੋ ਨਾਲ ਜ਼ਿਹਨਾਂ 'ਚ ਮਹਿਫੂਜ਼ ਕਰੋ। ਸ਼ਾਹ ਹੋਰਾਂ ਫਰਮਾਇਆ ਬੇਟਾ ਪੂਰੇ ਵਜੂਦ ਵਿੱਚ ਜਿਹੜੀ ਸ਼ੈ ਬਾਦਸ਼ਾਹ ਹੈ ਨਾ ਬੰਦੇ ਦੀ, ਉਹ ਹੈ ਬੰਦੇ ਦਾ ਦਿਲ। ਬਾਕੀ ਸਾਰੇ ਵਜੂਦ ਵਿੱਚ ਜਿੰਨੇ ਵੀ ਹੈ ਨਾ ਇਹ ਅਜ਼ਾ ਇਹ ਇਹ ਰਿਆਇਆ ਨਹੀਂ। ਮਸਲਨ ਦਿਲ ਆ ਕੇ ਇਸ ਬੰਦੇ ਨੂੰ ਸਲਾਮ ਕਰ ਤੇ ਮੈਂ ਸਲਾਮ ਕਿਬਲਾ ਨਕਸ਼ਬੰਦੀ ਸਾਹਿਬ ਨੂੰ ਕਰਾਂਗਾ ਤੇ ਦਿਲ ਆ ਕੇ ਇੱਧਰ ਸਲਾਮ ਨਾ ਕਰ ਮੈਂ ਇੱਧਰ ਹੱਥ ਵੀ ਨਹੀਂ ਕਰਾਂਗਾ, ਦਿਲ ਆ ਕੇ ਇੱਧਰ ਚੱਲ ਤੇ ਮੇਰਾ ਪੈਰ ਉੱਠ ਕੇ ਜਾਏਗਾ, ਦਿਲ ਆ ਕੇ ਇੱਧਰ ਨਹੀਂ ਚੱਲਣਾ ਮੈਂ ਉਸ ਗਲੀ 'ਚ ਨਹੀਂ ਜਾਵਾਂਗਾ, ਦਿਲ ਆ ਕੇ ਇੱਧਰ ਵੇਖ ਕੇ ਮੈਂ ਬੰਦਾ ਵੇਖਾਂਗਾ, ਦਿਲ ਆ ਕੇ ਇੱਧਰ ਨਾ ਵੇਖ ਮੈਂ ਆਖ ਉੱਧਰ ਕਰਾਂਗਾ ਹੀ ਨਹੀਂ, ਦਿਲ ਆ ਕੇ ਇਸ ਬੰਦੇ ਦੀ ਤਾਰੀਫ ਕਰ ਜ਼ੁਬਾਨ ਕਰੇਗੀ, ਦਿਲ ਆ ਕੇ ਨਾ ਕਰ ਜ਼ੁਬਾਨ ਨਹੀਂ ਕਰੇਗੀ ਜਿਹੜੀ ਜਿਹੜਾ ਦਿਲ ਆਖੇਗਾ ਵਜੂਦ ਉਹ 'ਚ ਕਰੇਗਾ। ਸ਼ਾਹ ਹੋਰਾਂ ਫਰਮਾਇਆ ਮੈਂ ਸ਼ਹੀਦ ਹੋਣ ਦੀ ਵਜ੍ਹਾ ਨਾਲ ਤੈਨੂੰ ਗੱਲ ਪਿਆ ਸਮਝਾਉਣਾ ਤੇ ਯਾਦ ਰੱਖੀ, ਪੂਰੇ ਵਜੂਦ ਵਿੱਚ ਜਿਹੜੀ ਸ਼ਾਹ ਬਾਦਸ਼ਾਹ ਉਹ ਦਿਲ ਪੂਰੀ ਦੁਨੀਆ ਚਾਹੁੰਦੀ ਹੈ ਖੁਦਾ ਰਾਜ਼ੀ ਹੋ ਜਾਏ, ਖੁਦਾ ਚਾਹੁੰਦਾ ਮੁਸਤਫਾ ਰਾਜ਼ੀ ਹੋ ਜਾਏ, ਨਬੀ ਆਂਦਾ ਮੈਂ ਉਹ ਤੇ ਰਾਜ਼ੀ ਹੋਵਾਂਗਾ ਜਿਹਤੇ ਮੇਰੀ ਜ਼ਹਰਾ ਰਾਜ਼ੀ ਹੋਵੇ। ਅਸੀਂ ਜਿਹੜੀਆਂ ਪਾਕ ਹਸੀਆਂ ਦੀ ਅਜ਼ਮਤ ਬਿਆਨ ਕਰਦੇ ਹਾਂ, ਮੈਨੂੰ ਮਿੰਬਰੇ ਰਸੂਲ ਦੀ ਕਸਮ ਹੈ ਸਾਨੂੰ ਸੁਹਾਵਾ ਪਾਕਾ ਦੱਸੀ। ਅਸੀਂ ਜਿਹੜੀ ਨਬੀ ਦੀ ਸ਼ਾਨ ਬਿਆਨ ਕਰਦੇ ਹਾਂ, ਰਸੂਲ ਦੀ ਸ਼ਾਨ ਬਿਆਨ ਕਰਦੇ ਹਾਂ, ਸਾਨੂੰ ਇਹ ਨਬੀ ਪਾਕ ਦੇ ਸੁਹਾਵਾ ਦੱਸੀ। ਮੈਂ ਇੱਕ ਬਹੁਤ ਕਹਿ ਜਾਂਦਾ, ਹਜ਼ਰਤ ਫਾਰੂਕ ਰਜ਼ੀ ਅੱਲਾਹ ਤਾਲਾ ਨੂੰ ਘਰੋਂ ਤਲਵਾਰ ਲੈ ਕੇ ਨਿਕਲੇ, ਬਾਲਾ ਨੂੰ ਯਾਦ ਸਕੂਲ ਚ ਗੱਲ ਪੜ੍ਹਾਈ ਜਾਂਦੀ ਹੈ, ਫਾਰੂਕ ਆਜ਼ਮ ਸਾਡਾ ਮੁਸਲਮਾਨਾਂ ਦਾ ਦੂਜਾ ਖਲੀਫਾ, ਬੜਾ ਕਾਬਲੇ ਇੱਜ਼ਤ ਕਾਬਲੇ ਇਕਰਾਮ ਸ਼ਖਸੀਅਤ ਹੈ, ਸਾਈਂ ਨਿਕਲੇ ਤਲਵਾਰ ਲੈ ਕੇ, ਮੈਂ ਮੁਹੰਮਦ ਬਿਨ ਅਬਦੁੱਲਾ ਨੂੰ ਹਮੇਸ਼ਾ ਵਾਸਤੇ ਸ਼ਹੀਦ ਕਰ ਦੇਣਾ। ਉਹ ਕਿਸੇ ਆਖਿਆ ਤੇਰਾ ਬਹਿਨੋਈ ਕਲਮਾ ਪੜ ਗਿਆ ਤੇ ਤੇਰੀ ਭੈਣ ਵੀ ਕਲਮਾ ਪੜ ਗਈ, ਹਜ਼ਰਤ ਉਮਰ ਸਿੱਧੇ ਆ ਗਿਆ ਤੇ ਬੜਾ ਮਾਰਿਆ ਬਹਿਨੋਈ ਨੂੰ ਤੇ ਬੜਾ ਹੀ ਮਾਰਿਆ ਭੈਣ ਨੂੰ, ਇਹ ਤੁਹਾਨੂੰ ਪਤਾ ਗੱਲ ਸਾਰੀ ਯਾਦ ਹੈ। ਜਦੋਂ ਹਜ਼ਰਤ ਉਮਰ ਭੈਣ ਨੂੰ ਮਾਰ ਰਿਹਾ ਸਨ ਤੇ ਭੈਣ ਆਉਂਦੀ ਸੀ, ਮੈਂ ਮੁਹੰਮਦ ਦੇ ਰੱਬ ਤੇ ਇਮਾਨ ਲੈ ਆਈ ਹਾਂ,
ਮੈਂ ਮੁਹੰਮਦ ਰੱਬ ਤੇ ਇਮਾਨ ਲੈ ਆਈ ਹਾਂ, ਮੈਂ ਮੁਹੰਮਦ ਰੱਬ ਤੇ ਇਮਾਨ ਲੈ ਆਈ ਹਾਂ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਹਜ਼ਰਤ ਉਮਰ ਦੀ ਭੈਣ ਇਹ ਕਿਉਂ ਆਉਂਦੀ ਸੀ ਮੈਂ ਮੁਹੰਮਦ ਦੇ ਰੱਬ ਤੇ ਇਮਾਨ ਲੈ ਆਈ ਹਾਂ? ਦਰਅਸਲ ਉਹ ਸਮਝਦਾਰ ਤੇ ਅਕਲਮੰਦ ਸੀ, ਉਹਨੂੰ ਪਤਾ ਸੀ ਕਿ ਨੌਜਵਾਨ ਭਰਾ ਅਗਰ ਨੌਜਵਾਨ ਭੈਣ ਨੂੰ ਮਾਰੇ ਤੇ ਮਹੱਲੇ 'ਚ ਬੰਦੇ ਸ਼ੱਕ ਕਰਦੇ ਕਿ ਭੈਣ ਦਾ ਕਿਰਦਾਰ ਚੰਗਾ ਨਹੀਂ। ਉੱਚੀ ਬੋਲ ਕੇ ਦੱਸਦੀ ਸੀ ਮੈਂ ਭੈਣੇ ਕਿਰਦਾਰ ਦੀ ਵਜ੍ਹਾ ਨਾਲ ਮਾਰ ਨਹੀਂ ਖਾ ਰਹੀ, ਨਬੀ ਦੀ ਮੁਹੱਬਤ ਦੀ ਵਜ੍ਹਾ ਨਾਲ ਮਾਰ ਰਹੀ। ਕਹਿਣ ਲੱਗੇ ਮੈਨੂੰ ਉਹ ਲੋਹਲ ਬੁਖਾਰ ਜਿਹੜੇ ਤੂੰ ਕੋਈ ਪਾਣੀ ਉਹ ਪੱਤੇ ਤੇ ਜਾਂ ਚਮੜੇ ਤੇ ਕੋਈ ਕੁਰਾਨ ਦੇ ਚੰਦ ਲਫ਼ਜ਼ ਲਿਖੇ ਸੀ, ਇਹ ਕਿਤਾਬੀ ਸ਼ਕਲ ਤੇ ਕੁਰਾਨ ਨਹੀਂ ਸੀ। ਆ ਚੁੱਕੇ ਤੇ ਭੈਣ ਨੇ ਸੀਨੇ ਤੇ ਰੱਖ ਕੇ ਨਾ ਇਮਾਨੀ ਤਾਕਤ ਨਾਲ ਧੱਕਾ ਦਿੱਤਾ ਹਜ਼ਰਤ ਉਮਰ ਨੂੰ, ਫਰਮਾਇਆ ਪਿੱਛੇ ਹਟ ਜਾ ਤੂੰ ਪਲੀ ਤੇ ਰੱਬ ਦਾ ਕੁਰਾਨ ਪਾ। ਕਿਹਨੇ ਦੱਸਿਆ ਵੀ ਕੁਰਾਨ ਦੀ ਏਡੀ ਸ਼ਾਨ ਹੈ, ਨਬੀ ਦੀ ਸੁਹਾਵੀ ਆ? ਬੋਲੋ, ਜੇ ਸੁਹਾਵਾ ਨੂੰ ਕਰ ਦੇਈਏ ਤੇ ਫਿਰ ਇਹ ਸ਼ਾਨ ਹੈ ਕੁਰਾਨ ਦੇ ਸੱਚੇ। ਇਹ ਅੱਲਾਹ ਦੀ ਉਮਰ ਦੀ ਪੈਰ ਕੀ ਹੈ, ਨਬੀ ਦੀ ਸਿਆਪੀ ਹੈ। ਆ ਮੈਂ ਹੋਰ ਗੱਲ ਕਰਦਾ, ਜਦੋਂ ਸਰਕਾਰ ਮਦੀਨੇ ਤਸ਼ਰੀਫ ਲੈ ਗਿਆ ਤੇ ਮੱਕੇ ਵਿੱਚ ਕਹਿਰ ਪੈ ਗਿਆ ਤੇ ਬੰਦੇ ਬੜੇ ਪਰੇਸ਼ਾਨ ਹੋ ਗਏ, ਬਾਰਿਸ਼ ਨਹੀਂ ਪਈ ਆਉਂਦੀ। ਉਹ ਫਿਰ ਸਾਰੇ ਇਕੱਠੇ ਹੋ ਗਏ, ਅਬੂ ਜਹਿਲ, ਅਬੂ ਲਹਬ, ਉਤਬਾ, ਉਤੈਬਾ ਤੇ ਬਾਬਾ ਕਰਮ ਸ਼ਾਹ ਸਾਹਿਬ ਭੇੜੇ ਵਾਲਾ ਲਿਖਦਾ ਆਪਣੀ ਸੀਰਤ ਦੀ ਕਿਤਾਬ 'ਚ। ਮੈਂ ਕਿਸੇ ਦੀ ਸੀਰਤ ਦੀ ਲਿਖੀ ਹੋਈ ਕਿਤਾਬ ਨੂੰ ਇਹ ਨਹੀਂ ਆਉਂਦਾ ਵੀ, ਕਿਉਂਕਿ ਮੈਂ ਇਲਮ ਵਾਲਾ ਬੰਦਾ ਨਹੀਂ, ਲੇਕਿਨ ਬਾਬੇ ਕਰਮ ਸ਼ਾਹ ਜਿਵੇਂ ਉਰਦੂ 'ਚ ਲਿਖੀ ਹੈ ਇੰਝ ਬੜਾ ਮਜ਼ਾ ਆ ਗਿਆ। ਉਹ ਮੇਰੇ ਵਿੱਚ ਐਸੇ ਥੋੜ੍ਹੇ ਪੜ੍ਹੇ ਬੰਦੇ ਵਾਸਤੇ ਬੜਾ ਉਹਦਾ ਸਵਾਦੀ ਉਹਦੇ ਵਿੱਚ ਲਿਖਿਆ। ਉਹ ਹਜ਼ਰਤ ਅਬੂ ਸੁਫਿਆਨ ਉਹਦੇ ਕਲਮਾ ਨਹੀਂ ਸੀ ਪੜ੍ਹਿਆ, ਉਹ ਵੀ ਵਿੱਚ ਬੈਠੇ ਸੀ ਉਸ ਮਹਿਫਲ ਦੇ। ਉਹਦਾ ਕਿਹਾ ਵੀ ਬਾਰਿਸ਼ ਨਹੀਂ ਆਉਂਦੀ, ਅਬੂ ਜਹਿਲ ਤੂੰ ਜਾ। ਉਹ ਸੱਚਾ ਮੈਂ ਕਿਹੜੇ ਮੂੰਹ ਨਾਲ ਜਾਵਾਂ, ਮੈਂ ਕੋਈ ਚੰਗੀ ਕੀਤੀ ਹੈ? ਮੁਹੰਮਦ ਬਿਨ ਅਬਦੁੱਲਾ ਨਾਲ ਬੰਦਾ ਚੰਗਾ ਸੀ, ਸਾਡੇ ਕੋਲ ਕਦਰ ਨਹੀਂ ਹੋ ਸਕਦੀ। ਖੂਬੀ ਉਹ ਹੁੰਦੀ ਹੈ ਜਿਹੜਾ ਦੁਸ਼ਮਣ ਵੀ ਮੰਨੇ। ਅਬੂ ਸੁਫਿਆਨ ਆਖਿਆ ਮੈਂ ਜਾਵਾਂਗਾ, ਉਹਦਾ ਕਿਹਾ ਤੂੰ ਕਿਸੇ ਮੂੰਹ ਨਾਲ ਜਾਏਗਾ? ਉਹਦਾ ਕਿਹਾ ਉਹਦਾ ਤੇ ਮੇਰਾ ਇੱਕ ਐਸਾ ਰਿਸ਼ਤਾ ਜਿਹੜਾ ਤੁਹਾਡਾ ਨਹੀਂ। ਉਹ ਸੱਚਾ ਉਹ ਕੀ? ਉਹ ਸੱਚਾ ਮੇਰੀ ਬੇਟੀ ਹਜ਼ਰਤ ਉਮੇ ਹਬੀਬਾ ਉਹਦੇ ਘਰ ਹੈ, ਮੈਂ ਧੀ ਨੂੰ ਮਿਲਣ ਦੇ ਬਹਾਨੇ ਜਾਵਾਂਗਾ। ਜਦੋਂ ਸਾਈਆਂ ਦਾ ਦਰਿਆਏ ਰਹਿਮਤ ਜੋਸ਼ ਵਿੱਚ ਹੋਇਆ ਨਾ, ਮੈਂ ਦੁਆ ਵਾਸਤੇ ਆਖਾਂਗਾ ਮੈਨੂੰ ਯਕੀਨ ਹੈ ਦੁਸ਼ਮਣ ਵੀ ਬੂਹੇ ਤੇ ਜਾਵੇ, ਜ਼ਹਰਾ ਦਾ ਬਾਬਾ ਖਾਲੀ ਨਹੀਂ ਮੋੜ। ਮੈਂ ਹੁਣ ਤਫਸੀਲ 'ਚ ਜਾਵਾਂ ਤੇ ਖਤੀਬ ਆਦਮੀ ਆ, ਲੱਸੀ ਵਧਾਉਣਾ ਔਖੀ ਨਹੀਂ, ਤਕਰੀਰ ਵਧਾਉਣਾ ਔਖੀ ਨਹੀਂ, ਲੜਾਈ ਵਧਾਉਣਾ ਔਖੀ ਨਹੀਂ, ਬੰਦੇ ਨੂੰ ਜਾਂਚ ਹੋਵੇ। ਮੈਂ ਗੱਲ ਨਤੀਜੇ ਵੀ ਦਿੰਦਾ, ਜਦੋਂ ਹਜ਼ਰਤ ਅਬੂ ਸੁਫਿਆਨ ਪਹੁੰਚੇ ਹਜ਼ੂਰ ਨਮਾਜ਼ ਪੜ੍ਹਾਉਣ ਵਾਸਤੇ ਮਸਜਿਦ ਵਿੱਚ ਸਨ, ਅਬੂ ਸੁਫਿਆਨ ਖੁੱਲੀ ਕਰਕਾਈ, ਉਮੇ ਹਬੀਬਾ ਤੇਰੀ ਤੇ ਮੇਰੀ ਮਾਂ, ਇਹਨਾਂ ਖੋਲਿਆ ਦਰਵਾਜ਼ਾ, ਵੇਖਿਆ ਬਾਬਾ ਖਲੋਤਾ ਔਰ ਸਰਕਾਰ ਦਾ ਬਿਸਤਰ ਵਿਛਿਆ ਹੋਇਆ। ਅਬੂ ਸੁਫਿਆਨ ਨੇ ਕਦਮ ਤੇਜ਼ੀ ਨਾਲ ਚੁੱਕੇ ਕਿ ਬਿਸਤਰ ਤੇ ਪਵਾਂ, ਸਰਕਾਰ ਦੀ ਘਰਵਾਲੀ ਤੇਰੀ ਤੇ ਮੇਰੀ ਮਾਂ ਨੇ ਬਿਸਤਰਾ ਥੱਲੋਂ ਐਵੇਂ ਆਪਣੇ ਹੱਥਾਂ ਨਾਲ ਜਲਦੀ ਜਲਦੀ ਚੁੱਕ ਲਿਆ। ਫਰਮਾ ਬਾਬਾ ਪਿੱਛੇ ਹਟ ਜਾ ਤੂੰ ਪਲੀ ਤੇ ਮੁਹੰਮਦ ਦਾ ਬਿਸਤਰ ਪਾ ਕੇ। ਹੁਣ ਜੇ ਕੋਈ ਆਖੇ ਕਿ ਨਬੀ ਦੀਆਂ ਘਰ ਵਾਲੀਆਂ ਚੰਗੀਆਂ ਨਹੀਂ ਸੀ, ਮੈਂ ਨਾ ਨਬੀ ਦੀਆਂ ਬੀਬੀਆਂ ਤੇ ਦੱਸਿਆ ਕਿ ਮੁਹੰਮਦ ਦਾ ਮਕਾਮ ਕੀ ਹੈ। ਸਰਦਾ ਬਾਬਾ ਵੀ ਜੇ ਪਲੀਤ ਹੋਵੇ ਮੁਹੰਮਦ ਦੇ ਬਿਸਤਰ ਤੇ ਜਾ। ਜਦੋਂ ਕਲਮਾ ਪੜ੍ਹਿਆ ਅਬੂ ਸੁਫਿਆਨ, ਫਿਰ ਤੇ ਸਾਰੀਆਂ ਗੱਲਾਂ ਠੀਕ ਹੋ ਗਈਆਂ। ਮੈਂ ਉਹਨਾਂ ਦੀ ਗੱਲ ਪਿਆ ਕਰਨਾ ਜਦੋਂ ਕਲਮਾ ਨਹੀਂ ਸੀ ਪੜ੍ਹਿਆ। ਇਹ ਤੇ ਗੱਲ ਹੋ ਗਈ ਇੱਕ, ਹੁਣ ਇੱਕ ਆਖਰੀ ਬਣਦੇ ਵੇ। ਇੱਕ ਗੱਲ ਦੀ ਮੈਨੂੰ ਅੱਜ ਤੱਕ ਸਮਝ ਨਹੀਂ ਆਈ ਬਾਬਾ ਜੀ, ਸਰਕਾਰ ਬਾਬਾ ਬੋਲੋ ਨਾ, ਬੋਲਣ ਨਾਲ ਤਾਰ ਟੁੱਟ ਜਾਂਦੀ ਹੈ। ਬਾਰਿਸ਼ ਬੰਦ ਹੋ ਗਈ, ਮੈਂ ਇੱਥੇ ਮਰਨਾ ਤੇ ਨਹੀਂ, ਤਕਰੀਬ ਮੇਰੀ ਮੁਕੰਮਲ ਹੋ ਗਈ। ਅਲਹਮਦੁਲਿਲਾ ਗੱਲ ਇੱਕ ਆਖਰੀ ਹੈ।
ਇਹਨਾਂ ਨੂੰ ਇਹ ਵੀ ਇੱਕੋ ਸਾਲ ਮੌਲਵੀ ਤੋਂ ਸਾਰਾ ਕੁਝ ਸੁਣ ਲਓ, ਫਿਰ ਤਿੰਨ ਤਲਾਕਾਂ ਮੌਲਵੀ ਨੂੰ ਪੁੱਛਣ ਗੱਲ ਇੱਕ ਆਖਰੀ ਸੁਣਾਉਣਾ ਚਾਹੁੰਦਾ, ਸੁਣ ਲਓ ਤਰਾ। ਜੁਮੇ ਦਾ ਦਿਨ ਹੋਵੇ, ਮੌਲਵੀ ਸ਼ਮਸੀ ਸੁਰਮਾ ਪਾ ਕੇ ਟੋਪੀ ਲੈ ਕੇ ਲਾਲ ਰੁਮਾਲ ਦੀ ਕੁੱਪਲ ਮਾਰ ਕੇ ਮਿੰਬਰ ਤੇ ਬੈਠਾ ਹੋਵੇ, ਪੱਤੀ ਚੇਤੀ ਕੁਰਾਨ ਇੱਧਰ ਪਏ ਹੋਣ ਅਲਮਾਰੀ, ਪੱਤੀ ਚੇਤੀ ਇੱਧਰ ਐਨਕ ਲੱਗੀ ਹੋਵੇ ਮੋਟੇ ਸ਼ੀਸ਼ਿਆਂ ਵਾਲੀ, ਤੇ ਐਨਕ ਦੇ ਵਿੱਚੋਂ ਆਨੇ ਮੌਲਵੀ ਤੋਂ ਬੈਠੇ ਸਨ ਤੇ ਆਖੇ ਕਿ ਹਜ਼ਰਾਤ, ਆਜ ਮੈਂ ਜਿਸ ਮੌਜੂ ਪੇ ਆਪਕੇ ਸਾਹਮਣੇ ਜੁਮੇ ਮੈਂ ਖਿਤਾਬ ਕਰੂੰਗਾ, ਵੋ ਹੈ ਹਜ਼ਰਤ ਉਮਰ ਮੋਮਿਨੀਨ ਬੀਬੀ ਆਇਸ਼ਾ ਤੋਂ ਸਦੀਕਾ। ਮੈਂ ਨਾ ਕਲੇਜਸ ਠੰਡ ਪੈਂਦੀ ਹੈ, ਇੱਕ ਜੁਮਾ ਬੀਬੀ ਦੀ ਸ਼ਾਨ ਤੇ ਬਿਆਨ ਨਾ ਕਰ, ਪੂਰਾ ਸਾਲ ਜਿੰਨੇ ਜੁਮੇ ਨੇ ਨਾ ਹਜ਼ਰਤ ਅੰਮੀ ਆਇਸ਼ਾ ਦੀ ਅਜ਼ਮਤ ਬਿਆਨ ਕਰ, ਮੇਰੇ ਤੇ ਕਲੇਜਸ ਠੰਡ ਪੈਂਦੀ ਹੈ, ਮੇਰੀ ਮਾਂ ਹੈ ਸ਼ਾਨ ਬਿਆਨ ਕਰ। ਲੇਕਿਨ ਹੱਥ ਬੰਨ ਕੇ ਇੱਕ ਗੱਲ ਪੁੱਛਣਾ ਚਾਹੁੰਦਾ ਹੈ, ਕੀ ਵਜ੍ਹਾ ਹੈ ਕਿ ਬੀਬੀ ਐਸ਼ਾ ਦੀ ਸ਼ਾਨ ਬਿਆਨ ਕਰਦਿਆਂ ਕਰਦਿਆਂ ਤੇਰੀ ਜ਼ੁਬਾਨ ਥੱਕਦੀ ਨਹੀਂ ਤੇ ਬੀਬੀ ਖਤੀਜਾ ਤੋਂ ਸੁਭਾਨ ਦਾ ਨਾਂ ਤੇਰੀ ਜ਼ੁਬਾਨ ਤੇ ਆਉਂਦਾ ਨਹੀਂ? ਕੋਈ ਸਮਝ ਆ ਰਹੀ ਹੈ ਗੱਲ ਦੀ? ਬੱਚੀ ਪੜ੍ਹਦੀ ਆ ਰਹੀ ਹੈ ਸਮਝ? ਇੱਕ ਮਾਂ ਦੀ ਅਜ਼ਮਤ ਬਿਆਨ ਕਰੇ, ਫਜ਼ਾਇਲ ਬਿਆਨ ਕਰੇ ਤੇ ਤੇਰੀ ਜ਼ੁਬਾਨ ਥੱਕੇ ਨਾ, ਤੇ ਦੂਜੀ ਮਾਂ ਦਾ ਜ਼ਿਕਰ ਕਰ ਤੇਰੀ ਜ਼ੁਬਾਨ ਤੇ ਆਵੇ ਨਾ। ਓਏ ਚਾਰ ਦਿਨ ਦੀ ਜ਼ਿੰਦਗੀ ਹੱਥ ਬੰਨ ਕੇ ਪਿਆਨਾ ਪਤਿਆੰਤੀ ਨਾ ਕਰ। ਕੋਈ ਆਲਮੀ ਦੀਨ ਆਖੇ ਨਵੀ ਪਾਕ ਦੀਆਂ 13 ਸ਼ਾਦੀਆਂ, ਮੈਂ ਕਹਾਂ ਜੀ ਅਲਹਮਦੁਲਿਲਾ, ਅੱਲਾ ਤੇਰਾ ਸ਼ੁਕਰ ਹੈ ਮੇਰੀਆਂ 13 ਮਾਵਾਂ। ਕੋਈ ਬੰਦਾ ਆਖੇ ਜਨਾਬ ਨਵੀ ਦੀਆਂ 11 ਸ਼ਾਦੀਆਂ, ਮੈਂ ਕਹਾਂ ਜੀ ਅਲਹਮਦੁਲਿਲਾ, ਮੈਂ ਸੁੰਨੀ ਬਰੇਲਵੀ ਹਨਫੀ ਆ, ਮੇਰੀਆਂ 11 ਮਾਵਾਂ। ਕੋਈ ਆਖੇ 9 ਸ਼ਾਦੀਆਂ, ਮੇਰੀਆਂ 9 ਮਾਵਾਂ। ਲੇਕਿਨ ਡੋਗਰੇ ਗੱਲ ਕਰਨਾ ਚਾਹੁੰਦਾ, ਸੁਣਿਓ ਕਿ ਮਿੰਬਰ ਛੱਡ ਰਿਹਾ। ਜਦ ਤੱਕ ਜਨਾਬੇ ਖਤੀਜਤੁਲ ਕੁਬਰਾ ਸਲਾਮੁਲਲਾਹ ਅਲੈਹਾ ਜ਼ਿੰਦਾ ਰਹੀ, ਸੁਭਾਨ ਅੱਲਾਹ, ਮੇਰੇ ਨਬੀ ਦੀ ਸ਼ਾਦੀ ਨਹੀਂ। ਜੁਮੇ ਤੇ ਆਨਾ ਮਾਸ਼ਾਅੱਲਾ, ਮੁਸਵਾਕ ਕਰੋ, ਆ ਵੀ ਤੇ ਦੱਸ ਦੇ ਕਿਸੇ ਜੁਮੇ ਤੇ ਬਿਆਨ ਕਰ ਕਿ ਜਦ ਤੱਕ ਜਨਾਬੇ ਖਤੀਜਤੁਲ ਕੁਬਰਾ ਸਲਾਮੁਲਲਾਹ ਜ਼ਿੰਦਾ ਰਹੀ, ਨਬੀ ਦੂਜੀ ਸ਼ਾਦੀ ਨਹੀਂ ਕੀਤੀ। ਇਲਾਨੇ ਨਬੂਵਤ ਫਰਮਾਨੇ ਤੋਂ ਬਾਅਦ ਨਬੀ ਜ਼ਹਿਰੀ ਤੌਰ ਵੈ 23 ਸਾਲ, ਉਸ ਤੇ ਅੱਜ ਵੀ ਨਬੀ ਮੌਜੂਦ ਹੈ। ਰੂਹਾਨੀ ਤੌਰ ਆ ਸਾਰਾ ਕੁਝ ਪਿਆ ਵਹਿੰਦਾ ਹੈ, ਜਿਸਮ ਨਾਲ ਜਿੱਥੇ ਚਾਹੇ ਆ ਸਕਦਾ ਹੈ, ਪਾਬੰਦੀ ਕੋਈ ਨਹੀਂ। ਸਹੀ ਤੌਰ ਇਲਾਨੇ ਨਬੂਵਤ ਤੋਂ ਬਾਅਦ ਮੇਰਾ ਨਬੀ ਰਿਹਾ 23 ਸਾਲ। ਮੇਰੇ ਵੱਲ ਵੇਖੋ ਜੀ, ਮੇਰੇ ਵੱਲ ਵੇਖੋ, ਮੌਲਾਨਾ ਕਿਬਲਾ ਵੇਖਿਓ, 23 ਸਾਲ ਤੇ ਹਜ਼ਰਤ ਖਤੀਜਤੁਲ ਕੁਬਰਾ ਇਲਾਨੇ ਨਬੂਵਤ ਤੋਂ ਬਾਅਦ ਜ਼ਿੰਦਾ ਰਹੀਆਂ 13 ਸਾਲ। ਸੁਭਾਨ ਅੱਲਾਹ, ਅਗਰ 11 ਸ਼ਾਦੀਆਂ ਦੀ ਰਵਾਇਤ ਵੀ ਲਈ ਜਾਵੇ ਤੇ ਬੀਬੀ ਜ਼ਿੰਦਾ ਰਹੀ 23 ਚੋਂ 13 ਕੱਢੋ ਤੇ ਕਿੰਨੇ ਬਚ ਗਏ? ਸਾਲ ਵੀ ਬਚੇ 10, ਨਵੀਂ ਸ਼ਾਦੀਆਂ ਵੀ ਕੀਤੀਆਂ 10, ਤੇ ਹਰ ਸਾਡੀ ਮਾਂ ਦੇ ਹਿੱਸੇ ਵਿੱਚ ਆਇਆ 1 ਸਾਲ, ਤੇ ਕੱਲੀ ਖਤੀਜਤੁਲ ਕੁਬਰਾ ਦੇ ਹਿੱਸੇ ਵਿੱਚ ਆਏ 13 ਸਾਲ। ਮੈਂ ਤਾਂ ਮਿੰਨਤ ਹੀ ਕਰ ਸਕਣਾ, ਮੇਰੇ ਕੋਲ ਨਾ ਡੰਡਾ ਨਾ ਸੋਟਾ ਨਾ ਤੇ ਨਾਮ ਹੈ, ਕਿਹੜੀ ਮਾਂ ਦੇ ਹਿੱਸੇ ਵਿੱਚ 1 ਸਾਲ ਆਇਆ ਉਹਦੀ ਸ਼ਾਨ ਬਿਆਨ ਕਰਨਾ, ਤੇ ਜਿਹਦੇ ਹਿੱਸੇ ਵਿੱਚ 13 ਸਾਲ ਆਏ ਉਹਦੇ ਪਰਦਾ ਕਿਉਂ ਪਿਆ ਪਾਨਾ? ਸਿਰਫ ਜਿਤਨਾ ਪਰਦਾ ਪਾਣਾ ਹੀ ਪਾ ਲੈ,
ਖਤੀਜਾਤੁਲ ਕੁਬਰਾ ਤੇ ਖਤੀਜਾਤੁਲ ਕੁਬਰਾ ਹੈ ਉਹਦੀ ਕਲੀਜ਼ ਦਾਈ ਫਿਜ਼ਾ ਦੀ ਜੁੱਤੀ ਦਾ ਸ਼ਾਨ ਕੱਲ ਵੀ ਉੱਚਾ ਸੀ ਅੱਜ ਵੀ ਉੱਚਾ। ਇਹ ਤਰੀਕਾ ਅਖਤਿਆਰ ਨਾ ਕਰੇ, ਤੇਰਾ ਤਰੀਕਾ ਅੱਛਾ ਨਹੀਂ। ਮਾਵਾਂ ਨੂੰ ਮੰਨਣਾ ਤੇ ਸਾਰਿਆਂ ਨੂੰ ਮੰਨ। ਮੇਰੀ ਮਾਂ ਜ਼ੁਬਾਨੀ ਮਾਂ ਹੈ, ਜ਼ੁਬਾਨੀ ਹੈ ਨਾ ਮੇਰੀ ਮਾਂ, ਜਿਹੜੀ ਮੈਂ ਨਾ ਮੇਰੀ ਮਾਂ ਹੈ, ਉਹ ਆਉਂਦਾ ਮੇਰਾ ਪੁੱਤਰ ਹੈ, ਲਿਖਿਆ ਪੜ੍ਹਿਆ ਤੇ ਕਿਤੇ ਨਹੀਂ। ਤੁਹਾਡੀ ਮਾਂ ਜ਼ੁਬਾਨੀ ਮਾਂ ਹੈ, ਲੇਕਿਨ ਜਿਹੜੀ ਨਬੀ ਦੀ ਘਰਵਾਲੀ ਹੈ ਉਹ ਸਾਡੀ ਉਹ ਮਾਂ ਹੈ ਜਿਹੜੀ ਜ਼ੁਬਾਨੀ ਵੀ ਮਾਂ ਹੈ ਤੇ ਕੁਰਾਨ ਦੇ ਹਵਾਲੇ ਨਾਲ ਵੀ। ਇਸ ਵਾਸਤੇ ਅੱਲਾ ਮਦੀਨੇ ਵਾਲੇ ਮੁਸਤਫਾ ਦਾ ਸਦਕਾ ਆਕਾ ਔਰ ਆਕਾ ਦੀ ਖਾਨਦਾਨ ਦੀ ਮਾਰਫਤ ਨਸੀਬ ਫਰਮਾਏ, ਸਾਡੇ ਸਭ ਦੋਸਤਾਂ ਦੀ ਹਾਜ਼ਰੀ ਕਬੂਲ ਫਰਮਾਏ। ਮੈਨੂੰ ਇਸ ਬਾਤ ਦੀ ਖੁਸ਼ੀ ਹੈ ਕਿ ਇੱਥੇ ਕਿਸੇ ਕਿਸਮ ਦੀ ਕੋਈ ਫਿਰਕਾ ਵਾਰੀਅਤ ਨਹੀਂ, ਹਰ ਮਸਲਕ ਦਾ ਮੁਸਲਮਾਨ ਬੈਠ ਕੇ ਇਸ ਮਹਿਫਲ ਪਾਕ ਨੂੰ ਸੁਣਦਾ ਵੀ ਹੈ ਔਰ ਇਹਦੇ ਅੰਦਰ ਸ਼ਾਮਿਲ ਵੀ ਹੈ। ਅੱਲਾ ਇਸੇ ਮੁਹੱਬਤ ਨੂੰ ਸਲਾਮਤ ਰੱਖੇ, ਤੁਹਾਡੀ ਸਭ ਦੀ ਆਮਦ ਕਬੂਲ ਹੋਵੇ। ਅੱਲਾ ਸਾਡੇ ਗੁਨਾਹਾਂ ਨੂੰ ਮਾਫ਼ ਫਰਮਾਏ। ਅਬ ਜਿਸਕੇ ਜੀ ਮੇਂ ਆਏ ਵੋ ਪਾਏ ਰੋਸ਼ਨੀ, ਹਮਨੇ ਕੋ ਦਿਲ ਜਲਾ ਕੇ ਸ਼ਰਿਆਮ ਰੱਖ ਦਿਆ। ਅਸਲਾਮ ਅਲੈਕੁਮ। Yeah।
और उम्र कटिकट जो है वो है उसका इंतजाम हो रहा है जी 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 ਹਾਂਜੀ